जानवर को बचा के उस मरण को बचा के उसको खुले वातावरण के छड़ देना, ये मेरा शौक है। इन कई लोग पुण्य कह देंगे ने, कुछ लोग सेवा कह देंगे है, मेरा पैशन है। तो सब तो पहला मैम जसमीन मैम का सैशन को बहुत धन्यवाद, इन्होंने मैं मौका दिता, मैं ठुलना रूबरू मैं किसी भी तरह की कोई प्रॉब्लम होगी पता भी इन्होंने ट्रेनिंग है या नहीं सप फड़न की, अगर है तो ये थोड़ी हेल्प कर सकते हैं, नहीं है तो मैं कह दूँगा। बाकी रामपुरा जिन्ना मैं सुनने के आएगा कि रामपुरा के कोई भी नहीं है जो स्नेक कैप्चर करता, ज़्यादातर की होता है मैं मेरे काफ़ी फ्रेंड्स इतने है, मैं टीचर हाँ तो मेरे टीचर्स काफ़ी फ्रेंड है, तो उन्होंने दस भी जिन्ने भी सप्प आते असं ज़्यादातर मार देते हैं। तो सप्पा मारन पिछे कुछ साइंटिफिक रीजनस ने, वो मैं थोड़ा बाद दसूँगा। सब तो पहले आप शुरू करते हैं जी, ये मैं थोड़ा दिखाने लिए कुछ स्नेक्स लेके आए हैं, उन्होंने बाद चो देखा आप इधर ध्यान ना रखियो, मेरे वाल ध्यान दे प्लीज। सब तो पहला आप कुछ सप्पा के बारे गल करा कि जहर वाले होंगे और कि बिना देते हैं। सब तो पहला अवेयरनैस, सप्पा की पहचान होनी बहुत जरूरी है। तो सब तो पहला सप्प है जी स्पैक्टेकल कोबरा, कोबरा सारा ने देखा होना है, इदा फुट चक लगे जिस सप्प ने इदा फुट चक ली वो कोबरा सप्प है। जरा फुट होंगे इसलू इंग्लिश कोबरा कहा जाता है, वैसे ये भी नॉर्मल सप्प है। ये होंठ के उपर स्पैक्स का निशान बने होंगे, जिमें असं एंटा लगाते हैं तो इदा निशान होता है पिछले पास, वो कई बार समाइली टाइप है जुड़ जाता है, समाइली बन जाती है जदक रह जाता है, सिर्फ गोले बन जाते हैं पिंडा के पंजाबी असं उसको गऊपर भी कह देंगे। ये जरा सप्प हैगा स्पैक्टेकल कोबरा, ये दो तरह के जहर होंगे है, मोनोटॉक्सिक साइटोटॉक्सिक। मोनोटॉक्सिन जो होंगे जहर वो साढ़े सॉरी न्यूरोटॉक्सिन से साइटोटॉक्सिन, न्यूरोटॉक्सिन है जो साढ़े नर्वस सिस्टम को फेल कर देता है, साढ़े नर्वस सिस्टम से अटैक करता है, सह आना बंद हो जाता है, फेफड़े कोलैप्स हो जाते हैं, अखा के जो पुतलियां ने ब्लैक कलर का जो हिस्सा है वो छोटा हो जाता है बिल्कुल, और वाइट वाला हिस्सा जो होता वो बड़ा हो जाता है, दिखना बंद हो जाता है, और लास्ट स्टेज जी है वो सानू सह आना बंद हो जाता है, साढ़े गले के दर्द होना शुरू हो जाता है बहुत तेज, असं मतलब अगर अगर सलाइवा भी असं अंदर टपाने इतों तक टपाने तो वो भी सूँ बहुत तेज दर्द है, वो सा लास्ट स्टेज है, जो असं इस कंडीशन के उपर पहुँच गए तो उसको 5 या 10 मिनट्स दर्द हो गया। तो यह हो गया जी कोबरा। नैक्सट जो सैकेंड जो सप है वो साढ़े जो पाया जाता है कॉमन ग्रेट, पिंडा के 50% चांस इस सप का लेके चलते हैं कि कॉमन ग्रेट बाइट कर, असं सुनया होगा कि कहें जी बजुर्ग सके कोई भी सीधा रात को सुते थे तो सवेर को उठे नहीं थे, वो 50% चांसिस ने गए कि उन्होंने ये वाला सप्प बाइट करता है। इस सप्प के जो दंद होंगे बहुत ज़्यादा बरीक होंगे है, इस सप्प में बाइट करने का कोई निशान नहीं होंगे और कोई दर्द नहीं होंगे, दर्द सिर्फ इन्ना होंगे जिदा कीड़ी लड़ती है ज मच्छर बाइट करता है, असं रात को सोचते साडे मच्छर लड़ा होगा असं बाइट को इदा खारिश करके दोबारा सो जाते हैं और अद्धे घंटे बाद उपर चला जाता है बच्चा डैथ हो जाती है। कॉमन ग्रेट की पहचान है जी, एक काले रंग का सप्प होंगे शाइनिंग ब्लैक कलर, वो उपर वाइट कलर धारियां होनगियां तो पैरल ही चलती हैं छले बने, अप्रोक्सीमेट 42 to 46 छले होंगे स्नेक्स। चलो आप कभी इन्ना नेड़े तुम भी नहीं कभी इन्ना नेड़े हुए होने भी आप छले गिन लीए, चलो एक सिंपल जी पहचान है। तो ये दो सप्प साढ़े आम तौर पर इतने पाए जाते हैं, इस सप्प को साइलेंट किलर कहा जाता है, शांति नाल आउंदा है, सिर्फ ये नॉक्टर्नल स्नेक है, रात को आउंदा है, रात को बाइट करके चुपचाप आपके कुंड चला जाता है, दिन के विच सानू कदे दिखूगा भी नहीं सप। सो इन दो सप्पा तो असी बच के रहना है, साढ़े एरिए यही दो सप्प पाए जाते हैं, वैसे पंजाब के चार सप्प पाए जाते हैं जहर वाले जिन्हों द बिग फोर कहा जाता है। तीसरे नंबर पर आ जाता रसल स्वाइपर, एक मिट्टी रंग का सप्प होंगे ये उपर अंडाकार शेप के गोले बने हुए होंगे, उपर टॉप पर होंगे गोले और साइड आउट मिट्टी रंग का होंगे। रसल स्वाइपर की जी खास पहचान है वो यही है कि जो इसमें असं कई बार की कर देते सप्पा मूँह तो फट लेंगे या आप भी कोशिश करते हैं सप्प को उसके मूँह तो दब लीए, क्योंकि मूँह तो दब लिया तो सू बाइक नहीं कर पाते उस अंदर, तो असं करते हैं जो असं मूँह तो दब लें अगर रसल स्वाइपर के पेट के पास जो लोअर जॉ है ये नीचे साडा उंगल जहाँ अंगूठा चला गया बाई चांस दब लेंगे,
ਤਾਂ ਇਹ ਆਪਣੇ ਲੋਅਰ ਜੋ ਦੇ ਵਿੱਚ ਹੀ ਆਪਣੇ ਦੰਦ ਆਰ ਪਾਰ ਕੱਢ ਕੇ ਸਾਡੇ ਬਾਈਟ ਕਰਦੇ। ਠੀਕ ਹੈ ਜੀ, ਇਸ ਰਸਲ ਸਪਾਈਪਰ ਸਨੇਕ ਦੇ ਜਿਹੜੇ ਦੰਦ ਹੈ ਉਹ ਜਿੰਨੇ ਵੀ ਸੱਪ ਇੰਡੀਆ ਦੇ ਵਿੱਚ ਸਾਡੇ ਪਾਏ ਜਾਂਦੇ ਨੇ ਸਭ ਤੋਂ ਲੰਬੇ ਸੱਪ ਦੰਦ। ਫੋਰਥ ਨੰਬਰ ਦੇ ਉੱਤੇ ਆ ਜਾਂਦਾ ਸੌ ਸਕੇਲ ਵਰਕਰ। ਸੌ ਸਕੇਲ ਦਾ ਮਤਲਬ ਸੌ ਹੁੰਦੀ ਸਾਡੀ ਆਰੀ ਸਕੇਲਸ ਹੁੰਦੇ ਨੇ ਦੰਦੇ, ਤਾਂ ਆਰੀ ਵਰਗੇ ਦੰਦਿਆਂ ਵਰਗੇ ਸੱਪ ਦੇ ਦੰਦ ਹੁੰਦੇ ਨੇ। ਇਹ ਸੱਪ ਦੀ ਖਾਸੀਅਤ ਇਹ ਹੈ ਕਿ ਇਹ ਆਪਣੀ ਪੂਛ ਦੇ ਉੱਪਰ ਖੜਾ ਹੋ ਜਾਂਦਾ ਸਾਰਾ, ਔਰ ਜਿੰਨੀ ਦੇਰ 'ਚ ਅਸੀਂ ਆਪਣੀ ਅੱਖ ਬਲਿੰਕ ਕਰਦੇ ਹਾਂ ਝਪਕਦੇ ਹਾਂ, ਉਨੀ ਦੇਰ 'ਚ ਸਾਡੇ ਬਾਈਟ ਕਰਕੇ ਵਾਪਸ ਆਪਣੀ ਜਗ੍ਹਾ 'ਤੇ ਮੁੜ ਜਾਂਦਾ ਹੈ। ਇਸ ਸੱਪ ਨੂੰ ਜਲਾਲਾਬਾਦ, ਫਾਜ਼ਿਲਕਾ, ਅਬੋਹਰ ਜਾਂ ਜਿਹੜੇ ਬਾਰਡਰ ਏਰੀਆਜ਼ ਨੇ ਉੱਧਰਲੇ ਪਾਸੇ ਪਾਇਆ ਜਾਂਦਾ ਹੈ ਸੱਪ, ਅਤੇ ਇਸ ਸੱਪ ਨੂੰ ਸਪੈਸ਼ਲੀ ਤੌਰ 'ਤੇ ਜਲੇਬੀ ਸੱਪ ਕਿਹਾ ਜਾਂਦਾ। ਇਹ ਇੱਦਾਂ ਗੋਲ ਬਣਿਆ ਜਾਂਦਾ, ਜਲੇਬੀ ਵਾਂਗੂ ਬਣਿਆ ਜਾਂਦਾ, ਉੱਦਾਂ ਹੀ ਤੁਰਦਾ ਹੈਗਾ, ਸਿੱਧਾ ਹੁੰਦਾ ਹੈਗਾ, ਸਿੱਧਾ ਚੱਲਦਾ ਹੈ, ਬਟ ਜਦੋਂ ਇਸ ਨੂੰ ਲੱਗਦਾ ਹੈ ਕਿ ਇਸ ਨੂੰ ਪਤਲਾ ਹੈਗਾ ਤਾਂ ਇਹ ਜਲੇਬੀ ਟਾਈਪ ਦੀ ਸ਼ੇਪ ਲੈ ਲੈਂਦਾ, ਔਰ ਉੱਦਾਂ ਹੀ ਆਪਣੇ ਆਪ ਨੂੰ ਇੱਧਰ ਉੱਧਰ ਮੂਵ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਉੱਥੋਂ ਭੱਜ ਕੇ ਆਉਂਦਾ ਖੈਰਸ ਲੱਗ। ਇਹ ਚਾਰ ਸੱਪ ਨੇ ਜਿਹੜੇ ਇਹ ਜ਼ਹਿਰ ਵਾਲੇ ਜੀ, ਉਸ ਤੋਂ ਬਿਨਾਂ ਜਿੰਨੇ ਵੀ ਸੱਪ ਸਾਡੇ ਪੰਜਾਬ 'ਚ ਪਾਏ ਜਾਂਦੇ ਆ ਉਹ ਬਿਨਾਂ ਜ਼ਹਿਰ ਤੋਂ। ਸਿਰਫ ਸਾਨੂੰ ਪਹਿਚਾਣ ਨਾ ਹੋਣ ਦੇ ਚੱਕਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸੱਪ ਹੈ ਉਦੋਂ ਅਸੀਂ ਮਾਰਦੇ, ਤਾਂ ਸਾਡੇ ਬਠਿੰਡਾ, ਰਾਮਪੁਰਾ ਜਾਂ ਇੱਧਰਲਾ ਜੋ ਸਾਡਾ ਮਾਲਵਾ ਦਾ ਏਰੀਆ ਹੈਗਾ ਇਹਦੇ ਵਿੱਚ ਇਹ ਦੋ ਸੱਪ ਆ ਜਾਂਦੇ, ਇਹਨਾਂ ਦੋਵਾਂ ਦੀ ਪਹਿਚਾਣ ਕਰ ਲਓ। ਅਗਰ ਹੁੱਡ ਹੈਗਾ ਤਾਂ ਫਣ ਚੱਕਦਾ ਹੈਗਾ ਤਾਂ ਕੋਬਰਾ ਹੈ, ਔਰ ਅਗਰ ਬਲੈਕ ਕਲਰ ਦਾ ਸੱਪ ਮਿਲਦਾ ਉਹਦੇ ਉੱਪਰ ਦੋ ਦੋ ਪੈਰਲਲੀ ਧਾਰੀਆਂ ਨੇਗੀਆਂ, ਵਾਈਟ ਕਲਰ ਦੇ ਧਾਰੀਆਂ ਨੇ ਤਾਂ ਉਹ ਕਾਮਨ ਗ੍ਰੇਡ ਹੈ। ਇਹਨਾਂ ਦੋ ਸੱਪਾਂ ਤੋਂ ਬਚ ਕੇ 4-5 ਫੁੱਟ ਦੀ ਘੱਟੋ ਘੱਟ ਦੂਰੀ ਬਣਾ ਲੈਣੀ ਹੈ, ਉਸ ਤੋਂ ਬਾਅਦ ਕਿਸੇ ਨਾ ਕਿਸੇ ਐਸੇ ਬੰਦੇ ਨੂੰ ਕਾਲ ਕਰ ਦੇਣੀ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਾਲ ਕਰ ਦੇਣੀ ਹੈ ਤਾਂ ਕਿ ਕਿਸੇ ਨੂੰ ਬੁਲਾ ਕੇ ਉਸਨੂੰ ਕੈਪਚਰ ਕਰ ਦੇਣ। ਉਸ ਤੋਂ ਬਾਅਦ ਆ ਜਾਂਦੇ ਜੀ ਨੋਨ ਵੈਨਮਸ ਸਨੇਕਸ। ਪੇੜ ਦੇ ਜਿੰਨੇ ਸੱਪ ਨੇਗੇ ਇਹ ਬਹੁਤ ਘੱਟ ਫੋਟੋ ਛਾਪੀਆਂ ਨੇ ਇਸ ਦੇ ਵਿੱਚ, ਇਸ ਤੋਂ ਬਿਨਾਂ ਵੀ ਹੋਰ ਬਹੁਤ ਸਾਰੇ ਸੱਪ ਨੇਗੇ ਜਿਹੜੇ ਸਾਡੇ ਪਾਏ ਜਾਂਦੇ ਆ, ਉਹ ਸਾਰੇ ਬਿਨਾਂ ਜਾਇਆ। ਸਭ ਤੋਂ ਪਹਿਲੇ ਨੰਬਰ ਦੇ ਉੱਪਰ ਆ ਗਿਆ ਜੀ ਇਹ ਕਾਮਨ ਵੁਲਫ ਸਨੇਕ, ਕਾਮਨ ਵੁਲਫ ਸਨੇਕ ਔਰ ਗਲੋਸੀ ਵੈਜੀਟੇਸ ਸਨੇਕ। ਇਹ ਦੋ ਸੱਪ ਸਾਡੇ ਘਰਾਂ ਦੇ ਵਿੱਚ ਨੋਰਮਲੀ ਪਾਏ ਜਾਂਦੇ ਆ, ਜਿਨ੍ਹਾਂ ਦੇ ਘਰ ਦੇ ਵਿੱਚ ਗ੍ਰੀਨਰੀ ਹੈ, ਪੌਦੇ ਹੈ, ਗਮਲੇ ਰੱਖੇ ਹੋਏ ਹੈ, ਜਾਂ ਜਿਨ੍ਹਾਂ ਦੇ ਘਰ ਦੇ ਬਾਹਰ ਖੰਭਾ ਲੱਗਿਆ ਹੋਇਆ, ਖੰਭੇ ਦੇ ਉੱਪਰ ਛਿਪਕਲੀਆਂ ਬੈਠਦੀਆਂ ਨੇ ਜਾਂ ਕੰਧਾਂ ਉੱਤੇ ਛਿਪਕਲੀਆਂ ਬੈਠਦੀਆਂ, ਉਹਨਾਂ ਦੇ ਘਰਾਂ ਦੇ ਵਿੱਚ ਇਹ ਦੋ ਸੱਪ ਪਾਏ ਜਾਂਦੇ। ਇਹ ਦੋਨੋਂ ਸੱਪ ਬਿਨਾਂ ਜ਼ਹਿਰ ਵਾਲੇ ਆ, ਬਟ ਫੁਰਤੀਲੇ ਬਹੁਤ ਜ਼ਿਆਦਾ, ਬਾਈਕ ਬਹੁਤ ਜ਼ਿਆਦਾ ਕਰਦੇ, 1 ਮਿੰਟ ਦੇ ਵਿੱਚ 20 ਤੋਂ 25 ਵਾਰ ਬਾਈਕ ਕਰਦੇ। ਦੂਜਾ ਇਹਨਾਂ ਦੀ ਖਾਸੀਅਤ ਕੀ ਹੈ, ਇਹ ਦੀਵਾਰ ਦੇ ਉੱਪਰ ਸਿੱਧਾ ਚੜ੍ਹ ਜਾਂਦੇ ਨੇ, ਜਾਂ ਕੋਈ ਟਾਹਣੀ ਮਿਲ ਗਈ ਜਾਂ ਕੋਈ ਪੌਦਾ ਮਿਲ ਗਿਆ, ਕੋਈ ਬੇਲਾਂ ਲੱਗੀਆਂ ਹੋਈਆਂ, ਦਰਖਤ ਹੈਗਾ ਉਹਦੇ ਉੱਪਰ ਦੀ ਚੜ੍ਹ ਕੇ ਉੱਪਰ ਟੌਪ ਦੇ ਉੱਤੇ ਪਹੁੰਚ ਜਾਂਦੇ, ਟੌਪ 'ਤੇ ਜਾ ਕੇ ਤਾਂ ਟੌਪ 'ਤੇ ਜਾ ਕੇ ਕਿਉਂਕਿ ਛਿਪਕਲੀਆਂ ਜਿਹੜੀਆਂ ਹੁੰਦੀਆਂ ਉੱਪਰ ਰਹਿੰਦੀਆਂ ਹੁੰਦੀਆਂ, ਤਾਂ ਉਹਨਾਂ ਨੂੰ ਫੜਨ ਵਾਸਤੇ ਇਹਨਾਂ ਨੂੰ ਉੱਪਰ ਚੜ੍ਹਨਾ ਪੈਂਦਾ। ਉਸ ਤੋਂ ਬਾਅਦ ਆ ਗਿਆ ਜੀ ਰੈੱਡ ਸੈਂਡ ਬੂਆ ਐਂਡ ਕੋਮਨ ਸੈਂਡ ਬੂਆ, ਜਿਸ ਨੂੰ ਅਸੀਂ ਪਿੰਡਾਂ ਦੇ ਵਿੱਚ ਜਾਂ ਅਸੀਂ ਆਪ ਸ਼ਹਿਰਾਂ ਵਾਲੇ ਅਸੀਂ ਦਮੂਹੀ ਕਹਿੰਦੇ ਹਾਂ। ਸੁਣੀ ਦਮੂਹੀ, ਸੁਣਿਆ ਤਾਂ ਹੋਊਗਾ ਨਾਮ ਦਮੂਹੀ ਨੂੰ, ਅਤੇ ਬਾਰੇ ਦੇ ਵਿੱਚ ਲੋਕ ਇਹ ਕਹਿੰਦੇ ਨੇ ਕਿ ਇਹਦੇ ਦੋ ਮੂੰਹ ਹੁੰਦੇ ਨੇ ਤਾਂ ਕਰਕੇ ਉਸਨੂੰ ਦਮੂਹੀ ਕਿਹਾ ਜਾਂਦਾ, ਦੋ ਮੂੰਹਾਂ ਕਰਕੇ ਉਸਨੂੰ ਦਮੂਹੀ ਨਹੀਂ ਕਹਿੰਦੇ ਹੈਗੇ। ਮੂੰਹ ਇੱਕੋ ਹੀ ਹੁੰਦਾ ਹੈਗਾ, ਲੇਕਿਨ ਉਸਦਾ ਮੂੰਹ ਅਤੇ ਉਸਦੀ ਜਿਹੜੀ ਪੂਛ ਹੁੰਦੀ ਹੈ ਉਹ ਬਿਲਕੁਲ ਸੇਮ ਹੁੰਦੀ ਹੈ, ਡਿੱਟੋ ਹੁੰਦੀ ਹੈ, ਉਸ ਕਰਕੇ ਉਸਨੂੰ ਲੋਕਾਂ ਨੇ ਜਾਂ ਅਸੀਂ ਕਦੇ ਵੀ ਨੇੜੇ ਹੋ ਕੇ ਸੱਪ ਨੂੰ ਨਹੀਂ ਦੇਖਿਆ ਹੁੰਦਾ, ਅਸੀਂ ਹਮੇਸ਼ਾ ਦੂਰ ਤੋਂ ਦੇਖਦੇ ਹਾਂ, ਜੇ ਇੱਥੇ ਸੱਪ ਆਏ ਤਾਂ ਅਸੀਂ ਉਸ ਕਮਰੇ ਤੋਂ ਬਾਹਰ ਨਿਕਲ ਜਾਂਦੇ ਹਾਂ ਕਿ ਸੱਪ ਹੈ, ਪਰ ਅਗਰ ਅਸੀਂ ਨੇੜਿਓਂ ਦੇਖੀਏ ਤਾਂ ਉਹਦਾ ਮੂੰਹ ਅਤੇ ਪੂਛ ਬਿਲਕੁਲ ਸੇਮ, ਉਵੇਂ ਮੂਹਰੋਂ ਤਿੱਖੀ ਹੁੰਦੀ ਹੈ, ਥੋੜ੍ਹੀ ਥੋੜ੍ਹੀ ਮੋਟੀ ਹੁੰਦੀ ਹੈ, ਵਿਚਾਲੋਂ ਜ਼ਿਆਦਾ ਮੋਟਾ ਹੋ ਜਾਂਦਾ ਹੈਗਾ, ਤਾਂ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਇਹ ਦੋ ਮੂੰਹ ਹੈ। ਇੱਕ ਹੋਰ ਚੀਜ਼, ਲੋਕ ਇਹ ਕਹਿੰਦੇ ਨੇ ਜਿਹੜੇ ਦਮੂਹੀ ਸੱਪ ਹੁੰਦਾ ਹੈਗਾ ਉਹ ਪਿਛਲੇ ਪਾਸੇ ਨੂੰ ਆਪਦੇ ਦੂਸਰੇ ਮੂੰਹ ਨਾਲ ਪਿਛਲੇ ਪਾਸੇ ਨੂੰ ਭੱਜ ਜਾਂਦਾ, ਇੱਦਾਂ ਨਹੀਂ ਹੁੰਦਾ। ਸੱਪ ਬੜਾ ਫੁਰਤੀਲਾ ਹੁੰਦਾ ਔਰ ਫਲੈਕਸੀਬਲ ਹੁੰਦਾ ਹੈਗਾ, ਫਲੈਕਸੀਬਿਲਟੀ ਜ਼ਿਆਦਾ ਹੋਣ ਕਰਕੇ ਇਹ ਆਪਦੇ ਆਪ ਨੂੰ ਉਸੇ ਵਕਤ ਮੋਲਡ ਕਰ ਲੈਂਦਾ ਹੈਗਾ। ਤਾਂ ਸੱਪ ਨੂੰ ਮੰਨ ਲਓ ਸੱਪ ਇੱਦਾਂ ਇੱਕ ਰਸਤੇ ਦੇ ਉੱਪਰ ਜਾ ਰਿਹਾ, ਅੱਗੇ ਉਸਦੇ ਕੋਈ ਆ ਜਾਂਦਾ ਹੈਗਾ, ਉਸ ਨੂੰ ਸੱਪ ਨੂੰ ਲੱਗ ਰਿਹਾ ਵੀ ਅਗਲਾ ਜਿਹੜਾ ਬੰਦਾ ਆ ਰਿਹਾ ਉਸਨੂੰ ਨੁਕਸਾਨ ਕਰ ਸਕਦਾ, ਤਾਂ ਉਹ ਉਸੇ ਪੈਰੀਂ ਵਾਪਸ ਮੁੜ ਗਿਆ, ਪਰ ਅਸੀਂ ਦੂਰੋਂ ਦੇਖਿਆ ਹੁੰਦਾ ਤਾਂ ਸਾਨੂੰ ਇਹ ਲੱਗਦਾ ਵੀ ਉਹ ਪਿਛਲੇ ਮੂੰਹ ਨਾਲ ਵਾਪਸ ਮੁੜ ਗਿਆ। ਉਸ ਤੋਂ ਬਾਅਦ ਆ ਜਾਂਦਾ ਜੀ ਕੁਕਰੀ ਸਨੇਕ, ਇਹਦੇ ਨਾਲ ਦਾ ਸਨੇਕ ਹੈਗਾ ਬਸ ਕੀਲ ਬੈਕ। ਇਹ ਦੋ ਸੱਪ ਹੈ ਜਿਹੜੇ ਇਹ ਬਹੁਤ ਸ਼ਾਹੀ ਨੇਚਰ ਦੇ ਸੱਪ ਹੈ, ਸ਼ਾਹੀ ਭਾਵ ਸ਼ਰਮੀਲੇ ਸੱਪ ਨੇਗੇ, ਸ਼ਰਮੀਲੇ ਹੈਗੇ, ਕਦੇ ਬਾਈਟ ਨਹੀਂ ਕਰਦੇ ਜ਼ਿਆਦਾਤਰ, ਅਗਰ ਇਸ ਨੂੰ ਇੱਦਾਂ ਹੱਥਾਂ ਦੇ ਵਿੱਚ ਵੀ ਅਸੀਂ ਚੱਕ ਲਈਏ ਤਾਂ ਇਹ ਸਾਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਨੁਕਸਾਨ ਉਦੋਂ ਪਹੁੰਚਾਉਂਦਾ ਕੋਈ ਵੀ ਸੱਪ ਹੈਗਾ ਜਦੋਂ ਉਸ ਨੂੰ ਉਹਦੀ ਜਾਨ ਦਾ ਖਤਰਾ ਹੋਵੇ, ਜਦੋਂ ਉਸ ਨੂੰ ਲੱਗੂਗਾ ਵੀ ਹੁਣ ਮੈਂ ਮਰ ਜੂੰਗਾ ਉਦੋਂ ਉਹ ਸਾਡੇ 'ਤੇ ਅਟੈਕ ਕਰਦਾ। ਕੁਕਰੀ ਸਨੇਕ ਦੀ ਪਹਿਚਾਣ ਇਹ ਹੈ, ਮਿੱਟੀ ਰੰਗ ਦਾ ਸੱਪ ਹੁੰਦਾ, ਇਹਦੇ ਮੱਥੇ ਦੇ ਉੱਪਰ ਕਾਲੇ ਰੰਗ ਦੀ ਵੀ ਬਣੀ ਹੁੰਦੀ ਹੈ ਬਲੈਕ ਕਲਰ ਦੇ ਵਿੱਚ, ਉਸ ਤੋਂ ਬਾਅਦ ਧਾਰੀਆਂ ਦੇ ਵਿੱਚ। ਜਿਹੜਾ ਬਾਸਕਟ ਕੀਲ ਬੈਗ ਹੈਗਾ ਇਹ ਪੀਲੇ ਰੰਗ ਦੇ ਵਿੱਚ ਹੁੰਦਾ ਹੈਗਾ, ਇਹਦੇ ਉੱਪਰ ਕਾਲੇ ਰੰਗ ਦੇ ਚੈੱਕਸ ਬਣੇ ਹੁੰਦੇ ਆ, ਔਰ ਸਿਰ ਤੋਂ ਲੈ ਕੇ ਪੂਛ ਤੱਕ ਸਾਈਡਾਂ ਦੇ ਉੱਪਰ ਦੋ ਧਾਰੀਆਂ ਹੁੰਦੀਆਂ, ਇੱਕ ਇੱਧਰ ਇੱਕ ਇੱਧਰ, ਉਹ ਬਿਲਕੁਲ ਪੈਰਲਲੀ ਪੂਛ ਤੱਕ ਜਾਂਦੀ ਹੈ।
ਇਹਨਾਂ ਦੋਵਾਂ ਦੀ ਪਹਿਚਾਣ। ਉਸ ਤੋਂ ਬਾਅਦ ਆ ਜਾਂਦਾ ਇੰਡੀਅਨ ਟੈਕਸਮੈਨ। ਇਹ ਸੱਪ ਸਾਡੇ ਘਰਾਂ ਦੇ ਵਿੱਚ ਸਾਡੇ ਖੇਤਾਂ 'ਚ ਆਮ ਹੀ ਪਾਇਆ ਜਾਂਦਾ, ਜਿਹਨੂੰ ਅਸੀਂ ਘੋੜਾ ਪਛਾੜ ਕਹਿ ਦਿੰਦੇ ਹਾਂ, ਧਾਮਣ ਕਹਿ ਦਿੰਦੇ ਹਾਂ। ਸੁਣਿਆ ਜੀ, ਧਾਮਣ ਸੱਪ ਹੈ। ਇਹ ਸੱਪ ਚੂਹੇ ਖਾਂਦਾ ਹੈਗਾ ਆਪਦੇ ਇੱਕ ਸੀਜ਼ਨ 'ਚ। ਜਿੰਨੀ ਦੇਰ ਇਹ ਬਾਹਰ ਰਹਿੰਦਾ ਹੈਗਾ, ਅਪਰੋਕਸੀਮੇਟਲੀ 3 ਤੋਂ 4 ਮਹੀਨੇ ਲਈ ਸੱਪ ਬਾਹਰ ਆਉਂਦਾ ਹੈਗਾ, ਧਰਤੀ 'ਚੋਂ ਕੁੰਝ ਦੇ ਵਿੱਚੋਂ ਬਾਹਰ ਆ ਜਾਂਦਾ। ਤਾਂ ਬਾਹਰ ਆ ਕੇ ਤਕਰੀਬਨ 700-800 ਚੂਹਾ ਖਾ ਜਾਂਦਾ। ਇਹਨੂੰ ਫਸਲੀ ਮਿੱਤਰ ਵੀ ਕਿਹਾ ਜਾਂਦਾ, ਕਿਉਂਕਿ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਸੱਪ ਰਹਿੰਦਾ ਹੈਗਾ, ਉਹਨਾਂ ਦੇ ਜਦੋਂ ਉਹ ਆਪਦੀ ਕੋਈ ਫਸਲ ਉਗਾਉਂਦੇ ਆ, ਕੋਈ ਕਣਕ ਲਗਾ ਲਿਆ ਜਾਂ ਝੋਨਾ ਬੀਜ ਲਿਆ ਸੀ, ਤਾਂ ਉਹਨੂੰ ਖਾਣ ਵਾਸਤੇ ਉੱਥੇ ਚੂਹੇ, ਛਿਪਕਲੀਆਂ, ਡੱਡੂ ਉੱਥੇ ਅੰਦਰ ਰਹਿਣਾ ਸ਼ੁਰੂ ਕਰ ਦਿੰਦੇ ਆ, ਉਸ ਫਸਲ ਨੂੰ ਖਰਾਬ ਕਰ ਦਿੰਦੇ ਆ। ਤਾਂ ਇਹ ਸੱਪ ਉਹਨਾਂ ਨੂੰ ਖਾ ਕੇ ਫਸਲ ਬਚਾਉਂਦਾ। ਉਸ ਤੋਂ ਬਾਅਦ ਆ ਗਿਆ ਚੈਕਰ ਟੀਲ ਬੈਕ ਸਨੇਕ। ਚੈਕਰ ਟੀਲ ਬੈਕ ਹੈ ਜਿਹੜਾ ਪਾਣੀ ਵਾਲਾ ਸੱਪ ਕਿਹਾ ਜਾਂਦਾ। ਝੋਨੇ ਦੇ ਵਿੱਚ ਜਦੋਂ ਆਪਾਂ ਪਾਣੀ ਛਿੜਕਾਅ ਕਰ ਦਿੰਦੇ ਹਾਂ, ਪਾਣੀ ਲੱਗਿਆ ਜਾਂਦਾ ਖੇਤਾਂ 'ਚ, ਤਾਂ ਉਸ ਥਾਂ ਦੇ ਉੱਤੇ ਇਹ ਸੱਪ ਆਮ ਤੌਰ 'ਤੇ ਪਾਇਆ ਜਾਂਦਾ। ਇਹਦੀ ਪਹਿਚਾਣ ਇਹ ਹੈ ਕਿ ਸਿਰ ਤੋਂ ਲੈ ਕੇ ਗਰਦਨ ਤੱਕ, ਗਰਦਨ ਦੇ ਜਿਵੇਂ ਲੱਕ ਤੱਕ ਕਹਿ ਸਕਦੇ ਆਪਾਂ, ਚੈਕਸ ਬਣੇ ਹੋਏ ਹੁੰਦੇ, ਜਿਵੇਂ ਆਪਾਂ ਚੈੱਕ ਵਾਲੀ ਸ਼ਰਟ ਪਾਈ ਹੁੰਦੀ ਚੈਕਸ ਹੁੰਦੇ ਆ, ਨੋਰਮਲ ਹੁੰਦੇ ਆ ਉਹ ਚੈਕਸ। ਜਦੋਂ ਇਸ ਸੱਪ ਨੂੰ ਖਤਰਾ ਮਹਿਸੂਸ ਹੁੰਦਾ, ਉਹ ਚੈਕਸ ਇਹਦੇ ਡਾਰਕ ਹੋ ਜਾਂਦੇ। ਜਦੋਂ ਚੈਕਸ ਉਹਦੇ ਡਾਰਕ ਹੋ ਗਏ ਤਾਂ ਸਮਝ ਲਓ ਉਸਨੂੰ ਗੁੱਸਾ। ਇਹਦੀ ਬਾਈਟ ਹੈ ਜਿਹੜੀ ਨੋਨ ਵੈਨਮਸ ਹੈਗਾ, ਬਟ ਇਹ ਜਿਹੜੀ ਬਾਈਟ ਕਰਦਾ, ਇਹਦਾ ਜਬਾੜਾ ਜਿਹੜਾ ਹੁੰਦਾ ਹੈਗਾ ਜੋ, ਉਹ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ। ਜਦੋਂ ਇੱਦਾਂ ਫੜ ਲੈਂਦਾ ਤਾਂ ਜਲਦੀ ਜਲਦੀ ਛੱਡਦਾ। ਦੂਜੀ ਚੀਜ਼, ਇਹਦੇ ਜਿਹੜੇ ਦੰਦ ਹੁੰਦੇ ਆ ਉਹ ਆਰੀ ਵਰਗੇ ਹੁੰਦੇ ਆ, ਅੰਦਰ ਨੂੰ ਮੁੜੇ ਹੋਏ ਹੁੰਦੇ ਆ। ਮੰਨ ਲਓ ਇਸਨੇ ਇੱਥੋਂ ਫੜ ਲਿਆ, ਇੱਦਾਂ ਕਰਕੇ ਆਪਾਂ ਨੂੰ ਜੇ ਅਸੀਂ ਸਾਡੀ ਪਹਿਲੀ ਪਕੜ ਦੇ ਉੱਤੇ ਕੀ ਹੁੰਦਾ ਹੈਗਾ, ਅਸੀਂ ਆਪਦੀ ਬਾਂਹ ਜਾਂ ਉਂਗਲ ਉਸ ਤੋਂ ਛੁਡਾਉਣ ਦੀ ਕੋਸ਼ਿਸ਼ ਕਰਦੇ। ਜੇ ਅਸੀਂ ਇੱਦਾਂ ਕਰਕੇ ਖਿੱਚਾਂਗੇ, ਉਹਨੇ ਇੱਥੋਂ ਫੜਿਆ ਹੋਇਆ ਤਾਂ ਆਰੀ ਵਰਗੇ ਦੰਦ ਹੋਣ ਕਰਕੇ ਸਾਰਾ ਮਾਸ ਪਾੜ ਦੂਗਾ। ਪਾੜਨ ਤੋਂ ਬਾਅਦ ਕੀ ਹੋਊਗਾ, ਇੱਥੇ ਸਾਡੀ ਬਲੀਡਿੰਗ ਸਟਾਰਟ ਹੋ ਜੂਗੀ, ਹੋ ਸਕਦਾ ਹੈਗਾ ਹੀਮੋਗਲੋਬਿਨ ਦੀ ਜਾਂ ਬਲੱਡ ਦੀ ਕਮੀ ਨਾਲ ਹੀ ਮੌਤ ਹੋ। ਤਾਂ ਇਸ ਸੱਪ ਦੀ, ਚੈਕਰ ਟੀਲ ਬੈਕ ਦੀ ਅਗਰ ਪਕੜ ਨੂੰ ਛੁਡਵਾਉਣਾ, ਤਾਂ ਸਾਨੂੰ ਇੱਕ ਬੰਦਾ ਨਾਲ ਹੋਰ ਚਾਹੀਦਾ ਹੈਗਾ। ਇਹਦੇ ਮੂੰਹ ਨੂੰ ਇੱਦਾਂ ਫੜ ਕੇ ਖੋਲ੍ਹਣਾ ਪੈਂਦਾ, ਖੋਲ੍ਹ ਕੇ ਆਰਾਮ ਨਾਲ ਸਾਡੇ ਮਾਸ ਨੂੰ ਉਸ ਤੋਂ ਛੁਡਾਉਣਾ। ਠੀਕ ਹੈ ਜੀ। ਨੈਕਸਟ ਆ ਗਿਆ ਬਲੈਕ ਹੈਡਡ ਰੋਇਲ ਸਨੇਕ। ਰੋਇਲ ਮਤਲਬ ਹੁੰਦਾ ਸ਼ਾਹੀ। ਸ਼ਾਹੀ ਤੋਂ ਕੀ ਭਾਵ ਹੈ ਜੀ, ਜਿਹੜਾ ਸੱਪ ਬਹੁਤ ਘੱਟ ਮਿਲਦਾ ਹੋਵੇ, ਬਹੁਤ ਰੇਅਰ, ਉਸਨੂੰ ਕਹਿੰਦੇ ਸ਼ਾਹੀ ਸੱਪ। ਸੋਹਣਾ ਵੀ ਬਹੁਤ ਹੁੰਦਾ, ਇਹਦਾ ਜਿਹੜਾ ਮੂੰਹ ਹੁੰਦਾ ਉਹ ਨਾਭੀ ਰੰਗ ਦੇ ਵਿੱਚ ਜਾਂ ਕਾਲੇ ਰੰਗ ਦੇ ਵਿੱਚ ਹੁੰਦਾ, ਬਾਕੀ ਸਾਰਾ ਸੱਪ ਪਿੱਛੋਂ ਤੱਕਰ, ਪੂਛ ਤੱਕਰ ਮਿੱਟੀ ਰੰਗਾ ਹੁੰਦਾ, ਚੋਕਲੇਟ ਕਲਰ ਦੇ ਧੱਬੇ ਹੁੰਦੇ। ਬਹੁਤ ਸੋਹਣਾ ਸੱਪ ਹੁੰਦਾ, ਬਹੁਤ ਸ਼ਾਂਤ ਹੁੰਦਾ। ਖਾਸੀਅਤ ਕੀ ਹੈ ਜੀ, ਕੋਬਰੇ ਵਰਗੀ ਆਵਾਜ਼ ਕੱਢਦਾ, ਹਿੱਸਦੀ ਆਵਾਜ਼ ਜਾਂ ਸੀਟੀ ਮਾਰਦਾ, ਖਤਰਾ ਮਹਿਸੂਸ ਕਰਦਾ। ਅਸੀਂ ਇਸਨੂੰ ਕੋਬਰਾ ਸਮਝ ਕੇ ਹੀ ਮਾਰ ਦਿੰਦੇ, ਬਟ ਇਹ ਵੀ ਚੂਹੇ ਖਾਣੀ ਹੈ, ਰੈਟ ਸਨੇਕ ਹੈ, ਇਹ 'ਚ ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਨਹੀਂ ਪਾਣੀ ਨੂੰ। ਉਸ ਤੋਂ ਬਾਅਦ ਆ ਜਾਂਦੇ ਵੋਮ ਸਨੇਕ। ਵੋਮ ਸਨੇਕ ਸਾਡੇ ਘਰਾਂ ਦੇ ਵਿੱਚ ਜਿੱਥੇ ਸਾਡੇ ਵਾਸ਼ ਬੇਸਨਸ ਲੱਗੇ ਹੋਏ ਨੇ, ਵਾਸ਼ ਬੇਸਨ 'ਚ ਤੁਸੀਂ ਦੇਖਿਆ ਹੋਊਗਾ ਉੱਪਰਲੇ ਪਾਸੇ ਇੱਕ ਛੋਟੀ ਮੋਰੀ ਹੁੰਦੀ ਹੈ ਟੂਟੀ ਦੇ ਥੱਲੇ, ਉਹਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਹੈਗਾ, ਅਸੀਂ ਉੱਥੇ ਸਫਾਈ ਨਹੀਂ ਕਰਦੇ ਤਾਂ ਉੱਥੇ ਗੰਦਗੀ ਪੈਦਾ ਹੋ ਜਾਂਦੀ ਹੈ, ਐਲਗੀ ਜੰਮ ਜਾਂਦੀ ਹੈ ਜਾਂ ਬੈਕਟੀਰੀਆ ਹੋਰ ਉੱਥੇ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਜਾਂ ਸਾਡੀਆਂ ਜਿਹੜੀਆਂ ਨਾਲੀਆਂ ਹੁੰਦੀਆਂ ਜੋ ਸਾਡੀਆਂ ਰਸੋਈ ਦੇ ਵਿੱਚੋਂ ਜਾਂ ਵਾਸ਼ਰੂਮ ਦੇ ਵਿੱਚੋਂ ਹੋ ਕੇ ਬਾਹਰ ਜਾਂਦੀਆਂ, ਉਹਨਾਂ 'ਚ ਸਾਡੇ ਵਾਲ ਵਗੈਰਾ ਡਿੱਗਦੇ ਰਹਿੰਦੇ ਤਾਂ ਉਸਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਉਹ ਗੰਦਗੀ ਹੈ ਸਾਰੀ। ਉਸ ਗੰਦਗੀ ਦੇ ਵਿੱਚ ਇਹ ਸੱਪ ਜਨਮ ਲੈਂਦਾ, ਬਿਲਕੁਲ ਛੋਟਾ ਗੰਡੋਏ ਵਰਗਾ ਹੁੰਦਾ। ਗੰਡੋਏ ਦੀ ਖਾਸੀਅਤ ਇਹ ਹੁੰਦੀ ਹੈ, ਗੰਡੋਇਆ ਇੱਦਾਂ ਕਰਕੇ ਤੁਰਦਾ ਹੈਗਾ, ਆਪਦੀ ਪੂਛ ਨੂੰ ਆਪਦੀ ਪਿੱਠ ਨੂੰ ਉੱਪਰ ਚੱਕਦਾ, ਥੋੜ੍ਹਾ ਜਿਹਾ ਅੱਗੇ ਜਾਂਦਾ, ਫਿਰ ਉੱਪਰ ਚੱਕਦਾ, ਇੱਦਾਂ ਤੁਰਦਾ, ਜਾਂ ਜਦੋਂ ਉਸਨੂੰ ਅਸੀਂ ਫੜਨ ਦੀ ਕੋਸ਼ਿਸ਼ ਕਰਾਂਗੇ ਤਾਂ ਗੋਲ ਹੋ ਜੂਗਾ ਗੰਡੋਆ। ਬਟ ਇਹ ਸੱਪ ਹੈ ਜਿਹੜਾ, ਇਹ ਸੱਪ ਵਾਂਗੂ ਹੀ ਰਹਿੰਦਾ ਹੈਗਾ, ਇੱਦਾਂ ਇੱਦਾਂ ਮਿਲਦਾ ਹੈਗਾ। ਇਹਦੀ ਜਿਹੜੀ ਇਹ ਅੰਨਾ ਸੱਪ ਕਹਿੰਦੇ ਆ, ਇਹ ਅੰਨਾ ਹੁੰਦਾ, ਇਹਦੀ ਜਿਹੜੀ ਅੱਖਾਂ ਹੁੰਦੀਆਂ ਉਹ ਸੂਈ ਦੀ ਟਿੱਪ ਜਿੰਨੀਆਂ ਹੁੰਦੀਆਂ, ਮੂੰਹ ਸੂਈ ਦੀ ਟਿੱਪ ਜਿੰਨਾ ਹੁੰਦਾ, ਇਹ ਬਾਈਟ ਨਹੀਂ ਕਰਦਾ, ਬਟ ਇਹ ਇੱਦਾਂ ਦੇਖਦਾ ਰਹਿੰਦਾ। ਇਹਦੀ ਖਾਸੀਅਤ ਹੈ ਕਿ ਇਹਦਾ ਜਿਹੜਾ ਖਾਣਾ ਹੈਗਾ ਉਹ ਛੋਟੇ ਛੋਟੇ ਕੀਟ ਮਕੌੜੇ ਜਿਹੜੇ ਮਿੱਟੀ ਦੇ ਵਿੱਚ ਰਹਿੰਦੇ ਨੇ, ਜਾਂ ਸਿਉਂਕ ਹੈ, ਸਿਉਂਕ ਨੂੰ ਇਹ ਸੱਪ ਖਾਂਦਾ। ਅਗਰ ਇਹ ਸੱਪ ਸਾਡੇ ਪਾਇਆ ਜਾਂਦਾ, ਕਈ ਵਾਰੀ ਵਾਸ਼ਰੂਮਸ ਦੇ ਵਿੱਚ ਆ ਜਾਂਦਾ ਹੈਗਾ, ਗਰਮੀਆਂ 'ਚ ਨਿਕਲੇ ਆਉਂਦੇ ਨੇਗੇ, ਤਾਂ ਇਹਨਾਂ ਦਾ ਕੀ ਕਰਨਾ, ਅਸੀਂ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ ਹੈ, ਇਹਨਾਂ ਨੂੰ ਆਸਾਨੀ ਨਾਲ ਕੋਈ ਕੱਪੜਾ ਪਾ ਲਓ ਜਾਂ ਉੱਪਰ ਇਹਦੇ ਕਾਗਜ਼ ਰੱਖ ਕੇ ਇਹਨੂੰ ਚੱਕ ਲਓ, ਚੱਕ ਕੇ ਇਹਨੂੰ ਵਗਦੇ ਪਾਣੀ ਦੇ ਵਿੱਚ ਬਹਾ। ਇਹਨਾਂ ਦਾ ਜੀਵਨ ਕਾਲ 29 ਦਿਨਾਂ ਦਾ ਹੁੰਦਾ, 29 ਡੇਜ਼, 29 ਡੇਜ਼ ਤੋਂ ਬਾਅਦ ਇਹ ਆਪਣੇ ਆਪ ਮਰ ਜਾਂਦੇ। ਉਸ ਤੋਂ ਬਾਅਦ ਆ ਜਾਂਦੀਆਂ ਨੇਗੀਆਂ ਦੋ ਸਾਡੇ ਕੋਲ ਮੋਨੀਟਰ ਲਿਜ਼ਰਡ ਸਨੇਕ, ਜਿਹਨਾਂ ਨੂੰ ਅਸੀਂ ਗੋਹ ਕਹਿ ਦਿੰਦੇ ਹਾਂ। ਦੇਖਿਆ ਜੀ ਗੋਹਾ ਸਾਰਿਆਂ ਨੇ, ਅਸੀਂ ਬੜੀਆਂ ਕਹਾਣੀਆਂ ਸੁਣੀਆਂ ਵੀ ਚੋਰ ਚੋਰੀ ਕਰਨ ਵਾਸਤੇ ਗੋਹ ਦੇ ਉੱਪਰ ਰੱਸੀ ਬੰਨ੍ਹ ਕੇ ਅਤੇ ਕਿਲ੍ਹਿਆਂ ਦੇ ਵਿੱਚ ਚੜ ਜਾਂਦੇ ਸੀ, ਕਿਉਂਕਿ ਇਹਦੇ ਨੌਂਦਰਾਂ ਦੇ ਵਿੱਚ ਚੋਰ ਬਹੁਤ ਹੁੰਦੇ, ਪੈਰਾਂ ਦੇ ਵਿੱਚ ਚੋਰ ਬਹੁਤ ਹੁੰਦੇ।
ਪਹਿਲਾਂ ਪੁਰਾਣੇ ਸਾਡੇ ਜਿਹੜੇ ਕਿਲੇ ਹੁੰਦੇ ਸੀ ਉਹ ਮਿੱਟੀ ਦੇ ਹੁੰਦੇ ਸੀਗੇ, ਇੱਦਾਂ ਸਾਡੇ ਪਲਸਤਰ ਨਹੀਂ ਹੁੰਦੇ ਸੀ, ਤਾਂ ਮਿੱਟੀ ਦੇ ਵਿੱਚ ਇਹਦੀ ਪਕੜ ਬਣ ਜਾਂਦੀ ਹੈ, ਆਪਣੇ ਲੋਹਾਂ ਨੂੰ ਖਬੋ ਲੈਂਦੀ ਹੈ, ਖਬੋ ਕੇ ਇਹ ਆਪਦੀ ਪਕੜ ਬਣਾ ਲੈਂਦੀ ਹੈ। ਜਦੋਂ ਅਸੀਂ ਇਹਨੂੰ ਰੱਸਾ ਮਾੜਾ ਖਿੱਚਦੇ ਸੀ ਅਤੇ ਆਪਦੇ ਲੋਹਾਂ ਨੂੰ ਉੱਥੇ ਖਬੋ ਲੈਂਦੀ ਸੀ ਅਤੇ ਆਪਦੀ ਜ਼ੋਰ ਲਗਾਉਣਾ ਸ਼ੁਰੂ ਕਰ ਦਿੰਦੀ ਸੀ। ਉਸ ਤੋਂ ਬਾਅਦ ਚਾਹੇ ਇਹਨਾਂ ਦੋ ਬੰਦੇ ਲਟਕ ਜਾਣ ਇਹ ਉਹਨਾਂ ਨੂੰ ਖਿੱਚ ਲੈਂਦੀ ਸੀ ਉੱਪਰ। ਤਾਂ ਗੋ ਅਸੀਂ ਜਦੋਂ ਵੀ ਦੇਖੀ ਉਹ ਬਹੁਤ ਵੱਡੀ ਸਾਰੀ ਦੇਖੀ ਹੈ, ਵੱਡੀਆਂ ਵੱਡੀਆਂ ਦੇਖੀਆਂ, ਚਾਰ ਚਾਰ ਪੰਜ ਪੰਜ ਫੁੱਟ ਦੀਆਂ ਗੁਫਾ ਦੇਖੀਆਂ। ਇੱਕ ਚੰਨਣਗਿਰੀ ਹੁੰਦੀ ਹੈ ਜੀ, ਸੁਣਿਆ ਕਿਸੇ ਨੇ? ਹੁੰਦੀ ਹੈ ਜੀ, ਦੇਖੀ ਹੈ ਤੁਸੀਂ? ਦੇਖੀ ਨਹੀਂ ਹੋਣੀ, ਮੈਂ ਕੁਐਸਚਨ ਪੁੱਟ ਕਰੂੰਗਾ। ਚੰਨਣਗਿਰੀ ਹੁੰਦੀ ਹੈ, ਹਾਂਜੀ ਦੇਖੀ ਹੈ। ਚੰਨਣਗਿਰੀ ਦੀ ਖਾਸੀਅਤ ਇਹ ਹੁੰਦੀ ਹੈ ਵੀ ਉਹਦੀ ਜੀਭ ਪੀਲੇ ਰੰਗ ਦੀ ਹੁੰਦੀ ਹੈ, ਜਿੱਥੇ ਉਹਦੀ ਖੁੱਡ ਹੁੰਦੀ ਹੈ ਉਹਦੇ ਉੱਤੇ ਡਲੀਆਂ ਪਈਆਂ ਹੁੰਦੀਆਂ ਨੇ, ਦੋ ਫਾੜ ਜੀਭ ਹੁੰਦੀ ਹੈ ਉਸਦੀ, ਔਰ ਉਹ ਅੱਗ ਵੀ ਕੱਢਦੀ ਹੈ ਜੀ, ਜੀਭ ਕੱਢਦੀ ਹੈ, ਜੀਭ ਕੱਢਦੀ ਹੈ। ਅਗਰ ਉਹ ਬਾਈਟ ਕਰਦੇ ਤਾਂ, ਬਾਈਟ ਕਰਨ ਤੋਂ ਬਾਅਦ ਜੇ ਬੰਦਾ ਪਾਣੀ ਪੀ ਲਏ, ਇਨਸਾਨ ਪਾਣੀ ਪੀ ਲਏ ਤਾਂ ਚੰਨਣਗਿਰੀ ਮਰ ਜਾਂਦੀ ਹੈ, ਚੰਨਣਗਿਰੀ ਪਾਣੀ ਪੀ ਲਏ ਤਾਂ ਇਨਸਾਨ ਮਰ ਜਾਂਦਾ ਹੈ, ਔਰ ਉਹ ਜਿਹੜਾ ਡੰਗ ਹੈ ਉਹ ਸਿੱਧਾ ਮੱਥੇ 'ਚ ਮਾਰਦੀ ਹੈ। ਇਹੀ ਹੈ ਜੀ, ਚੰਨਣਗਿਰੀ ਨਾਮ ਦਾ ਜਾਨਵਰ ਇਸ ਦੁਨੀਆਂ ਦੇ ਉੱਪਰ ਐਗਜ਼ਿਸਟ ਨਹੀਂ ਕਰਦਾ, ਨਹੀਂ ਹੈ। ਪੁਰਾਣੇ ਟਾਈਮ ਦੇ ਵਿੱਚ ਬੱਚੇ ਆਪਦੇ ਦਾਦਿਆਂ ਨਾਲ ਜਾਂ ਆਪਦੇ ਪਿਓ ਨਾਲ ਜਿੱਦ ਕਰਦੇ ਸੀ ਕਿ ਅਸੀਂ ਖੇਤਾਂ ਦੇ ਵਿੱਚ ਜਾਣਾ, ਖੇਤ ਹੁੰਦੇ ਸੀ ਉਦੋਂ ਆਪਾਂ ਬਿਜ਼ਨਸ ਜਾਂ ਕੋਈ ਨੌਕਰੀ ਕਰਦੇ ਸੀ, ਤਾਂ ਖੇਤਾਂ 'ਚ ਜਾਣ ਵਾਸਤੇ ਜਿੱਦ ਕਰਦੇ ਸੀ, ਤਾਂ ਖੇਤਾਂ 'ਚ ਚਲੇ ਜਾਂਦੇ ਸੀ ਉਹ, ਫਿਰ ਉਹਨਾਂ ਦੇ ਕੰਮ ਦੇ ਵਿੱਚ ਡਿਸਟਰਬੈਂਸ ਪੈਦਾ ਕਰਦੇ ਸੀਗੇ। ਤਾਂ ਬਜ਼ੁਰਗ ਸਾਡੇ ਸੋਚਦੇ ਸੀ ਯਾਰ ਵੀ ਇਹ ਹੁਣ ਉੱਥੇ ਜਾ ਕੇ ਕੋਈ ਨਾ ਕੋਈ ਕੰਮ ਵਧਾ ਦੂਗਾ, ਤਾਂ ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੇ, ਜਿਵੇਂ ਇੱਕ ਜਾਨਵਰ ਅਸੀਂ ਮਾਂ ਆਪਦੇ ਜਵਾਕ ਨੂੰ ਦੱਸਦੀ ਹੈ ਕੋਕੋ ਆ ਜੂਗੀ, ਉਹ ਨਾ ਹੀ ਕਦੇ ਕੋਕੋ ਅਸੀਂ ਦੇਖੀ, ਉਵੇਂ ਹੀ ਇੱਕ ਚੰਨਣਗਿਰੀ ਪੈਦਾ ਕੀਤੀ ਗਈ ਸੀ ਉਸ ਵੇਲੇ ਵੀ ਚੰਨਣਗਿਰੀ ਨਾਮ ਦਾ ਉੱਥੇ ਜਾਨਵਰ ਰਹਿੰਦਾ ਜਿਹੜਾ ਬਹੁਤ ਜ਼ਿਆਦਾ ਜ਼ਹਿਰੀਲਾ ਹੈ, ਸਿੱਧਾ ਮੱਥੇ 'ਚ ਡੰਗ ਮਾਰਦਾ। ਮੈਨੂੰ ਇੱਕ ਚੀਜ਼ ਦੱਸੋ, ਇੱਕ ਲੇਜ਼ਰ ਨਾਮ ਦੀ ਚੀਜ਼ ਹੁੰਦੀ ਹੈਗੀ, ਜਿਹੜੇ ਪੁਲਿਸ ਵਾਲੇ ਵੀਰ ਜੀ ਨੇ ਇਹਨਾਂ ਨੂੰ ਪਤਾ ਹੋਊਗਾ, ਇੱਕ ਲੇਜ਼ਰ ਹੁੰਦੀ ਹੈ ਉਹ, ਜੇ ਇਹਨਾਂ ਕਦੇ ਗੋਲੀ ਮਾਰਦੀ ਹੁੰਦੀ ਹੈ ਉਹ ਲਾਲ ਜੀ ਲਾਈਟ ਬਣ ਜਾਂਦੀ ਹੈ, ਕਿਉਂ ਜੀ? ਉਹ ਇਕੱਲੀ ਲੇਜ਼ਰ ਹੁੰਦੀ ਹੈ ਜਾਂ ਇੱਕ ਬੱਚੇ ਲੇਜ਼ਰ ਲਾਈਟ ਯੂਜ ਕਰਦੇ ਆ ਕਿਸੇ ਥਾਂ ਦੇ ਉੱਤੇ ਮਾਰਨ ਵਾਸਤੇ, ਸਿਰਫ ਉਹ ਇੱਕ ਸਟੀਕ ਹੁੰਦੀ ਹੈ ਰੋਸ਼ਨੀ। ਤਾਂ ਇੱਕ ਜਾਨਵਰ ਦੇ ਕੋਲ ਇੰਨੀ ਜ਼ਿਆਦਾ ਤਾਕਤ ਕਿਵੇਂ ਆ ਗਈ ਕਿ ਉਹ ਸਿੱਧਾ ਮੱਥੇ ਦੇ ਵਿੱਚ ਹੀ ਡੰਗ ਮਾਰੂਗਾ, ਨਹੀਂ ਮਾਰ ਸਕਦਾ। ਮੰਨ ਲਓ ਉੱਥੋਂ ਇਨਸਾਨ ਹਿੱਲ ਗਿਆ, ਮੱਥੇ ਦੀ ਥਾਂ 'ਤੇ ਉਹਦੇ ਗਲ ਦੇ ਉੱਤੇ ਆ ਕੇ ਵੱਜਿਆ, ਅੱਖ 'ਤੇ ਵੱਜਿਆ, ਤਾਂ ਕੀ ਉਹਦਾ ਜ਼ਹਿਰ ਕੰਮ ਨਹੀਂ ਕਰੂਗਾ? ਨਹੀਂ ਕਰੂਗਾ, ਇੱਦਾਂ ਨਹੀਂ ਹੁੰਦਾ। ਇਹੋ ਜਿਹਾ ਕੋਈ ਜਾਨਵਰ ਨਹੀਂ ਹੈ ਜਿਹਦੇ ਕੋਲ ਇੰਨੀ ਜ਼ਿਆਦਾ ਜ਼ਹਿਰ ਦੀ ਪਾਵਰ ਹੋਵੇ ਕਿ ਉਹਨੇ ਮੱਥੇ ਦੇ ਵਿੱਚ ਡੰਗ ਮਾਰਿਆ ਔਰ ਅਗਰ ਪਾਣੀ ਪੀ ਲਿਆ ਇਨਸਾਨ ਨੇ ਤਾਂ ਉਹ ਮਰ ਜੂਗਾ, ਜਾਂ ਉਹਨੇ ਪੀ ਲਿਆ ਤਾਂ ਇਨਸਾਨ ਮਰ ਜੂਗਾ। ਅੱਜ ਤੱਕ ਮੈਨ ਮੇਡ ਜ਼ਹਿਰ ਇੱਕੋ ਹੀ ਬਣੀ ਹੈ, ਉਹਨੂੰ ਸਲਫਾਸ ਕਹਿੰਦੇ ਆ, ਸੁਣਿਆ ਜੀ ਸਾਰਿਆਂ ਨੇ? ਉਹ ਮੈਨ ਮੇਡ ਹੈ, ਹਿਊਮਨ ਮੇਡ ਹੈ ਉਹ ਜ਼ਹਿਰ, ਉਹ ਅਸੀਂ ਤਿਆਰ ਕੀਤੀ ਹੈ ਨੈਚੁਰਲ ਤੌਰ ਦੇ ਉੱਤੇ, ਜ਼ਹਿਰ ਜਿਹੜੀ ਬਣੀ ਹੈ ਉਹਦੇ ਵਿੱਚ ਇੰਨੀ ਤਾਕਤ ਨਹੀਂ ਹੈਗੀ ਕਿ ਉਹ ਮੌਕੇ ਦੇ ਉੱਤੇ ਹੀ ਇਨਸਾਨ ਨੂੰ ਮਾਰ ਦੇ। ਜਿਹੜੀ ਮੌਕੇ 'ਤੇ ਇਨਸਾਨ ਨੂੰ ਮਾਰਦੇ ਉਹ ਸਿਰਫ ਸਲਫਾਸ। ਤਾਂ ਕਿਸੇ ਜਾਨਵਰ ਕੋਲ ਇੱਦਾਂ ਦੀ ਕੋਈ ਜ਼ਹਿਰ ਨਹੀਂ। ਇਹ ਮੋਨੀਟਰ ਲਿਜ਼ਰਡਸ ਹੁੰਦੀਆਂ, ਇਹਨਾਂ ਨੂੰ ਅਸੀਂ ਇੰਗਲਿਸ਼ 'ਚ ਮੋਨੀਟਰ ਲਿਜ਼ਰਡਸ ਕਹਿੰਦੇ ਹਾਂ। ਇਹ ਸਾਡੇ ਪੰਜਾਬ 'ਚ 6 ਤਰ੍ਹਾਂ ਦੀਆਂ ਪਾਈਆਂ ਜਾਂਦੀਆਂ ਸੀ, ਜਿਹੜੀਆਂ ਇਸ ਵਕਤ ਸਾਡੇ ਕੋਲ ਸਿਰਫ 2 ਤਰ੍ਹਾਂ ਦੀਆਂ ਰਹੀਆਂ, 4 ਅਸੀਂ ਮਾਰਤੀਆਂ ਚੰਨਣਗਿਰੀਆਂ ਕਹਿ ਕੇ। ਇਸ ਮੋਨੀਟਰ ਲਿਜ਼ਰਡ ਦੇ ਵਿੱਚ ਜ਼ਹਿਰ ਨਹੀਂ ਹੁੰਦਾ। ਪੁਰਾਣੇ ਟਾਈਮਾਂ ਦੇ ਵਿੱਚ ਗਿਰਜਾ ਦੇਖੀਆਂ ਜੀ ਸਾਰਿਆਂ ਨੇ, ਗਿਰਜਾ ਹੁੰਦੀਆਂ ਸੀਗੀਆਂ। ਉਹ ਗਿਰਜਾ ਕੀ ਕਰਦੀਆਂ ਸੀਗੀਆਂ? ਅਸੀਂ ਜਦੋਂ ਸਾਡਾ ਕੋਈ ਜਾਨਵਰ ਮਰ ਜਾਂਦਾ ਜਾਂ ਨੈਚੁਰਲ ਤੌਰ 'ਤੇ ਕੋਈ ਜਾਨਵਰ ਮਰ ਜਾਂਦਾ, ਸੜਕਾਂ ਦੇ ਵਿਚਾਲੇ ਪਏ ਹੁੰਦੇ ਆ ਜਾਂ ਖੇਤਾਂ 'ਚ ਪਏ ਹੁੰਦੇ ਨੇ, ਉਹਨਾਂ ਨੂੰ ਗਲੇ ਸੜੇ ਮਾਸ ਨੂੰ ਉਗਾ ਕੇ ਖਾਂਦੀਆਂ ਸੀ, ਤਾਂ ਸਾਡੇ ਇਨਵਾਇਰਮੈਂਟ ਨੂੰ ਸਾਫ਼ ਕਰਦੀਆਂ ਸੀ। ਹੌਲੀ ਹੌਲੀ ਅਸੀਂ ਆਪਦੇ ਖਾਣ ਪੀਣ ਦੇ ਤਰੀਕੇ ਦੇ ਵਿੱਚ ਚੇਂਜਿਸ ਲਿਆਉਂਦੀਆਂ, ਚੇਂਜਿਸ ਲਿਆਉਣ ਕਰਕੇ ਅਸੀਂ ਪੈਸਟੀਸਾਈਡ ਖਾਣਾ ਸ਼ੁਰੂ ਕਰਤਾ ਜਾਂ ਫਸਲਾਂ ਉੱਤੇ ਪਾਉਣਾ ਸ਼ੁਰੂ ਕਰਤਾ, ਦਵਾਈਆਂ ਛਿੜਕ ਦਿੰਦੇ ਹਾਂ, ਤਾਂ ਉਹਨਾਂ ਨੂੰ ਖਾ ਕੇ ਗਿਰਜਾਂ ਜਿਹੜੀਆਂ ਨੇਗੀਆਂ ਉਹ ਖਤਮ ਹੋ ਗਈਆਂ, ਮਰ ਗਈਆਂ, ਕੁਛ ਕੁ ਰਹਿ ਗਈਆਂ। ਜਦੋਂ ਉਹਨਾਂ ਨੇ ਬੱਚੇ ਦਿੱਤੇ ਤਾਂ ਉਹਨਾਂ ਦੇ ਅੰਦਰ ਇੰਨੀ ਪਾਵਰ ਨਹੀਂ ਸੀਗੀ ਕਿ ਉਹਨਾਂ ਜਿਹੜੇ ਐਗਸ ਨੇ ਉਹ ਡਿਵੈਲਪ ਕਰ ਸਕੇ, ਕਿਉਂਕਿ ਡਿਊ ਟੂ ਪੈਸਟੀਸਾਈਡਸ, ਤਾਂ ਉਹ ਡਿਵੈਲਪ ਨਹੀਂ ਹੁੰਦੇ ਸੀ, ਤਾਂ ਉਹਨਾਂ ਦੇ ਬੱਚੇ ਮਰ ਜਾਂਦੇ ਸੀਗੇ। ਜਿਹੜੀਆਂ ਪੁਰਾਣੀਆਂ ਬਜ਼ੁਰਗ ਰਹਿ ਗਈਆਂ ਗਿਰਜਾਂ, ਉਹ ਕੁਛ ਕੁ ਮਰ ਗਈਆਂ, ਕੁਛ ਕੁ ਟੁੱਟ ਗਈਆਂ, ਇੱਥੋਂ ਚਲੀਆਂ ਗਈਆਂ। ਹੁਣ ਅਸੀਂ ਸੜਕਾਂ ਉੱਤੇ ਦੇਖਦੇ ਹਾਂ ਕਿ ਨਹਿਰ ਕੋਲ ਸਪੈਸ਼ਲੀ ਤੌਰ 'ਤੇ ਦੇਖਦੇ ਹਾਂ ਕਿ ਗੰਦਗੀ ਪੂਰੀ ਮੱਚੀ ਪਈ ਹੁੰਦੀ ਹੈ, ਜਾਨਵਰ ਮਰੇ ਪਏ ਹੁੰਦੇ ਆ, ਮੁਸ਼ਕ ਮਾਰਦੇ, ਲੰਘਣਾ ਔਖਾ ਹੋਏ। ਹੁਣ ਸਾਡੇ ਕੋਲ ਦੂਜਾ ਜਾਨਵਰ ਜਿਹੜਾ ਆਇਆ ਹੈਗਾ, ਉਸਨੂੰ ਜਿਹਨੂੰ ਅਸੀਂ ਗੋਹ ਕਹਿੰਦੇ ਹਾਂ, ਇਹ ਗੋਹ ਵੀ ਇਹੀ ਕੰਮ ਕਰਦੀ ਹੈ, ਸਾਡੇ ਇਨਵਾਇਰਮੈਂਟ ਨੂੰ ਸਾਫ਼ ਕਰਦੀ ਹੈ। ਗੋਹ ਵੀ ਗਲਿਆ ਸੜਿਆ ਮਾਸ ਖਾਂਦੀ ਹੈ, ਜਿੱਥੇ ਕੋਈ ਜਾਨਵਰ ਮਰਿਆ ਪਿਆ ਹੁੰਦਾ, ਗਲਿਆ ਪਿਆ ਹੁੰਦਾ, ਮੁਸ਼ਕ ਮਾਰਿਆ ਹੁੰਦਾ, ਇਹ ਉੱਥੇ ਪਾਈ ਜਾਊਗੀ। ਉਸਦੇ ਮਾਸ ਨੂੰ ਚੀਰ ਕੇ, ਇਹਦੇ ਜਿਹੜੇ ਦੰਦ ਹੁੰਦੇ ਆਰੀ ਵਾਂਗੂ ਹੁੰਦੇ ਆ, ਉਹਨੂੰ ਮਾਸ ਨੂੰ ਫੜਦੀ ਹੈ, ਇਹ ਤੋੜ ਕੇ ਨਹੀਂ ਚੀਰ ਕੇ ਨਹੀਂ ਖਾਂਦੀ, ਉਸਨੂੰ ਫੜ ਕੇ ਖਿੱਚਦੀ ਆ, ਉਹਦੇ ਜ਼ੋਰ ਜ਼ਿਆਦਾ ਹੋਣ ਕਰਕੇ ਖਿੱਚਦੀ ਹੈ, ਖਿੱਚਣ ਨਾਲ ਉਹ ਮਾਸ ਉੱਥੋਂ ਪਾੜ ਜਾਂਦਾ, ਉਸ ਤੋਂ ਉਹਨੂੰ ਫੜ।
ਤਾਂ ਹੁਣ ਇਹ ਸਾਡੇ ਜਿਹੜਾ ਇਨਵਾਇਰਮੈਂਟ ਹੈ ਉਹਨੂੰ ਬਚਾ ਰਹੀ ਹੈ। ਅਸੀਂ ਹੁਣ ਇਸ ਦੇ ਮਗਰ ਪੈ ਗਏ ਕਿ ਇਹਨੂੰ ਵੀ ਮਾਰਨਾ ਸ਼ੁਰੂ ਕਰਤਾ ਚੰਦਨਗੀਰੀ ਕਹਿ ਕੇ। ਅਗਰ ਹੁਣ ਅਸੀਂ ਹੈਗੇ, ਅਸੀਂ ਵੱਡੇ ਵੱਡੇ ਐਡਲਟਸ ਹੈਗੇ, ਜਿਹੜੇ ਸਾਡੇ ਬੱਚੇ ਹੋਣਗੇ ਉਹ ਹਮੇਸ਼ਾ ਛੋਟੇ ਛੋਟੇ ਹੋਣਗੇ, ਇੱਦਾਂ ਹੀ ਹੁੰਦਾ ਨਾ ਜੀ। ਸਾਡੇ ਬੱਚੇ ਛੋਟੇ ਹੁੰਦੇ ਹੈ ਤਾਂ ਛੋਟੇ ਹੋਣ ਕਰਕੇ ਉਹ ਫੁਰਤੀਲੇ ਵੀ ਹੁੰਦੇ ਹੈਗੇ, ਅਸੀਂ ਓਨੀ ਮਤਲਬ ਐਕਟੀਵਿਟੀ ਨਹੀਂ ਕਰ ਸਕਦੇ ਜਿੰਨੀ ਸਾਡੇ ਬੱਚੇ ਕਰਦੇ ਨੇ। ਤਾਂ ਉਵੇਂ ਗੋਹ ਹੁੰਦੀ ਹੈ, ਗੋਹ ਹਮੇਸ਼ਾ ਅਸੀਂ ਵੱਡੀ ਸਾਰੀ ਦੇਖੀ ਹੈ, ਬੱਚੇ ਕਦੇ ਨਹੀਂ ਦੇਖੀ। ਗੋਹ ਦਾ ਬੱਚਾ ਐਡਾ ਕੀ ਹੁੰਦਾ, ਉਦੋਂ ਬਾਅਦ ਉਹ ਹੌਲੀ ਹੌਲੀ ਲੰਬਾ ਹੋਣਾ ਸ਼ੁਰੂ ਹੋ ਜਾਂਦਾ, ਪੂਛ ਜ਼ਿਆਦਾ ਲੰਬੀ ਹੋ ਜਾਂਦੀ ਹੈ, ਧੜ ਛੋਟਾ ਰਹਿ ਜਾਂਦਾ। ਅਸੀਂ ਉਹਨਾਂ ਨੂੰ ਚੰਦਨਗੀਰੀ ਕਹਿ ਦਿੰਦੇ ਹਾਂ ਵੀ ਇਹ ਚੰਦਨਗੀਰੀ ਹੈ, ਗੋਹ ਤਾਂ ਵੱਡੀ ਸਾਰੀ ਹੁੰਦੀ ਹੈ, ਇਹ ਚੰਦਨਗੀਰੀ ਹੈ, ਚੰਦਨਗੀਰੀ ਕਹਿ ਕੇ ਮਾਰਤਾ। ਜਦਕਿ ਉਹ ਗੋਹ ਦਾ ਬੱਚਾ, ਸੋ ਸਾਡੇ ਜਿਹੜੀਆਂ ਦੋ ਗੋਹ ਤਰ੍ਹਾਂ ਦੀਆਂ ਗੋਹ ਪਾਈਆਂ ਜਾਂਦੀਆਂ, ਉਹਨਾਂ ਦੇ ਵਿੱਚੋਂ ਪਹਿਲੀ ਹੈ ਬੈਗੋਲ ਮੋਨੀਟਰ ਲਿਜ਼ਰਡ, ਜਿਹੜੀ ਕਾਲੇ ਰੰਗ ਦੀ ਹੁੰਦੀ ਹੈ, ਉਹਦੇ ਉੱਪਰ ਪੀਲੇ ਰੰਗ ਦੀਆਂ ਧਾਰੀਆਂ। ਦੂਸਰੀ ਪਾਈ ਜਾਂਦੀ ਹੈ ਡੈਜ਼ਰਟ ਮੋਨੀਟਰ ਲਿਜ਼ਰਡ, ਜਿਹੜੀ ਹਲਕੇ ਜਿਹੇ ਕਾਲੇਪਨ ਦੇ ਵਿੱਚ ਔਰ ਮਿੱਟੀ ਰੰਗ ਦੇ ਵਿੱਚ ਹੁੰਦੀ ਹੈ, ਉਹਦੇ ਉੱਪਰ ਕਾਲੇ ਰੰਗ ਦੀਆਂ ਧਾਰੀਆਂ। ਇਹ ਦੋ ਤਰ੍ਹਾਂ ਦੀਆਂ ਰਹਿ ਗਈਆਂ। ਇਹਨਾਂ ਗੋਸ ਨੂੰ, ਮੋਨੀਟਰ ਲਿਜ਼ਰਡਸ ਨੂੰ, ਇਸ ਤੋਂ ਬਾਅਦ ਮਾਰਨਾ ਨਹੀਂ। ਕੁਛ ਲੋਕ ਕਹਿੰਦੇ ਵੀ ਇਹਨਾਂ ਨੂੰ ਮਾਰ ਕੇ ਖਾਣ ਦੇ ਨਾਲ ਜਿਹੜੇ ਗੁੱਟ ਹੁੰਦੇ ਆ ਸਾਡੇ, ਜਾਂ ਰੀੜ੍ਹ ਦੀ ਹੱਡੀ ਹੁੰਦੀ, ਉਹ ਮਜ਼ਬੂਤ ਹੁੰਦੀ। ਸਪੈਸ਼ਲੀ ਤੌਰ 'ਤੇ ਮੋਰੀਏ ਸਿੱਖ ਹੁੰਦੇ ਆ ਜਿਹੜੇ ਉਹ ਖਾਂਦੇ ਆ। ਜਿਹੜਾ ਜਾਨਵਰ ਆਪ ਵਿਚਾਰਾ ਇੰਨਾ ਕਮਜ਼ੋਰ ਹੈ, ਸਾਡੇ ਤੋਂ ਡਰਦਾ ਭਜਦਾ ਫਿਰਦਾ ਹੈਗਾ, ਉਹ ਸਾਡੀ ਹੱਡੀਆਂ ਨੂੰ ਜਾਂ ਸਪਾਈਨਲ ਕੋਰਡ ਨੂੰ ਕਿਵੇਂ ਮਜ਼ਬੂਤ ਕਰ ਸਕਦਾ, ਨਹੀਂ ਕਰ ਸਕਦਾ। ਅਸੀਂ ਕੁਛ ਵਹਿਮਾਂ ਭਰਮਾਂ ਕਰਕੇ ਇਹਨਾਂ ਨੂੰ ਮਾਰ ਮਾਰ ਕੇ ਖਾਣਾ ਸ਼ੁਰੂ ਕਰ ਦਿੱਤਾ। ਹੁਣ ਤਕਰੀਬਨ ਸਾਡੇ ਵਿੱਚੋਂ ਕੁਛ ਕੁ ਲੋਕ ਕਾਰਨੀਵੋਰਸ ਹੁੰਦੀ ਹੈ ਜਾਂ ਮੀਟ ਖਾਂਦੇ ਨੇ, ਖਾਂਦੇ ਨਾ ਆਪਾਂ ਅਸੀਂ ਸੋਰੀ ਮੀਟ ਖਾਂਦੇ ਹਾਂ ਜੀ। ਮੁਰਗੇ ਅਸੀਂ ਲੈ ਆਉਂਦੇ ਹਾਂ ਉੱਥੋਂ, ਲਿਆ ਕੇ ਬਣਾ ਕੇ ਖਾ ਲੈਂਦੇ ਹਾਂ। ਕਿੰਨੀ ਕੁ ਤਾਕਤ ਮਿਲਦੀ ਹੈ? ਨਹੀਂ ਮਿਲਦੀ, ਨਹੀਂ ਮਿਲਦੀ ਨਾ। ਪਰ ਕੁਛ ਲੋਕ ਕਹਿੰਦੇ ਮੁਰਗਾ ਖਾਣ ਨਾਲ ਬਹੁਤ ਤਾਕਤ ਆਉਂਦੀ ਹੈ, ਬਹੁਤ ਜਾਨ ਪੈਂਦੀ ਹੈ। ਜਿੰਨੇ ਵੱਡੇ ਵੱਡੇ ਖਿਡਾਰੀ ਨੇ, ਕਬੱਡੀ ਵਾਲੇ ਨੇ, ਹੋਰ ਨੇ, ਉਹ ਖਾਂਦੇ ਬੜਾ ਦੱਬ ਕੇ, ਵੀ ਉਹਨਾਂ 'ਚ ਤਾਕਤ ਪੈਂਦੀ ਹੈ। ਸਾਡੇ 'ਚ ਕਿਉਂ ਨਹੀਂ ਪਈ, ਅਸੀਂ ਕਿਉਂ ਨਹੀਂ ਮੋਟੀ ਦੇ ਖਿਡਾਰੀ, ਕਿਉਂਕਿ ਇਹ ਸਭ ਵਹਿਮ ਵਾਲੀਆਂ ਗੱਲਾਂ ਨੇ। ਤਾਂ ਅੱਗੇ ਤੋਂ ਕੋਸ਼ਿਸ਼ ਕਰਿਓ ਜਾਨਵਰ ਨੂੰ ਬਚਾਉਣ। ਤਾਂ ਸਾਡੇ ਕੋਲ ਆਹ ਸਾਰੇ ਜਾਨਵਰ ਨੇ, ਆਹ ਬਿਨਾਂ ਜ਼ਹਿਰ ਤੋਂ ਹੈ, ਇਹ ਜ਼ਹਿਰ ਵਾਲੇ। ਅੱਜ ਇਹਨਾਂ ਦੀ ਪਹਿਚਾਣ ਕਰ ਲਓ। ਮੈਂ ਤੁਹਾਨੂੰ ਚਾਹੇ ਮੈਮ ਦੇ ਨੰਬਰ ਦੇ ਉੱਪਰ ਮੈਂ ਇਸ ਬੈਨਰ ਦੀ ਮੇਰੇ ਫੋਟੋ ਹੈ, ਮੈਂ ਸੈਂਡ ਕਰ ਦੂੰਗਾ। ਤੁਸੀਂ ਇਹਨਾਂ ਨੂੰ ਦੇਖ ਕੇ, ਅਗਰ ਤੁਹਾਡੇ ਘਰ ਕੋਈ ਵੀ ਤਰ੍ਹਾਂ ਦਾ ਸੱਪ ਆਉਂਦਾ ਹੈਗਾ, ਘਰ ਦੇ ਅੰਦਰ ਆ ਜਾਂਦਾ, ਤਾਂ ਅਸੀਂ ਉਸ ਨੂੰ ਬਾਹਰ ਕੱਢਣ ਲਈ ਕੁਛ ਨਾ ਕੁਛ ਮਿਹਨਤ ਕਰ ਸਕਦੇ ਹਾਂ। ਅਗਰ ਅਸੀਂ ਬਾਹਰ ਗਾਰਡਨ 'ਚ ਦੇਖ ਲਿਆ ਜਾਂ ਮੰਨ ਲਓ ਅਸੀਂ ਪਾਰਕ ਦੇ ਵਿੱਚ ਦੇਖ ਲਿਆ, ਤਾਂ ਸਾਨੂੰ ਕੋਈ ਲੋੜ ਨਹੀਂ ਹੈ ਉਸ ਤੋਂ ਡਰਨ ਦੀ। ਤਾਂ ਇਹ ਮੈਂ ਤੁਹਾਨੂੰ ਫੋਟੋ ਭੇਜ ਦੂੰਗਾ। ਸੈਕਿੰਡ ਨੰਬਰ ਦੇ ਉੱਤੇ ਆ ਜਾਂਦਾ ਹੈਗਾ ਕਿ ਮੰਨ ਲਓ ਤੁਹਾਨੂੰ ਤੁਹਾਡੇ ਘਰ ਕਿਤੇ ਸੱਪ ਆ ਗਿਆ, ਤਾਂ ਤੁਸੀਂ ਉਸ ਤੋਂ ਕਿਵੇਂ ਬਚਣਾ? ਸਭ ਤੋਂ ਪਹਿਲਾਂ ਪਹਿਚਾਣ ਕਰਨੀ ਹੈ ਸੱਪ ਦੀ ਕਿ ਕਿਹੜਾ ਸੱਪ ਹੈ, ਉਹਦੀ ਫੋਟੋ ਦੇਖ ਲੈਣੀ ਹੈ। ਫੋਟੋ ਦੇਖ ਕੇ ਤੁਹਾਨੂੰ ਪਹਿਚਾਣ ਹੋ ਜੂਗੀ ਸੱਪ ਦੀ, ਸੱਪ ਦੇ ਉੱਪਰਲਾ ਰੰਗ ਔਰ ਉਸਦਾ ਉੱਪਰਲਾ ਡਿਜ਼ਾਇਨ। ਅਗਰ ਉਹ ਡਿਜ਼ਾਇਨ ਤੁਸੀਂ ਦੇਖ ਲਿਆ, ਪਰਖ ਲਿਆ, ਫੋਟੋ ਨਾਲ ਮੈਚ ਕਰ ਲਿਆ, ਤਾਂ ਤੁਹਾਨੂੰ ਪਤਾ ਲੱਗ ਜੂਗਾ ਜ਼ਹਿਰ ਵਾਲਾ ਜਾਂ ਬਿਨਾਂ ਜ਼ਹਿਰ। ਅਗਰ ਬਿਨਾਂ ਜ਼ਹਿਰ ਤੋਂ ਹੋਇਆ, ਤਾਂ ਉਸ ਸੱਪ ਦੇ ਉੱਪਰ ਕੋਈ ਨਾ ਕੋਈ ਕੱਪੜਾ, ਬੋਰੀ ਇੱਦਾਂ ਦੇ ਦਿਓ, ਉਸਨੂੰ ਆਰਾਮ ਨਾਲ ਉਸਨੂੰ ਫੜ ਲਓ, ਫੜ ਕੇ ਬਾਹਰ ਛੱਡ ਲਓ, ਉਹ ਕੁਛ ਨਹੀਂ ਕਰੂਗਾ ਬਿਲਕੁਲ। ਅਗਰ ਨੌਨ ਵੈਲਮਸ ਜੈ ਬਿਨਾਂ ਸੱਪ ਜ਼ਹਿਰ ਵਾਲਾ ਸੱਪ ਸਾਡੇ ਬਾਈਟ ਕਰਦਾ ਵੀ ਹੈ, ਤਾਂ ਇੱਕ ਵੱਧ ਤੋਂ ਵੱਧ ਇੱਕ ਟੈਟਨਸ ਦਾ ਇੰਜੈਕਸ਼ਨ ਲੱਗਦਾ ਤੁਹਾਨੂੰ, ਹੋਰ ਇਸ ਤੋਂ ਬਿਨਾਂ ਕੁਛ ਨਹੀਂ ਹੁੰਦਾ। ਥੋੜ੍ਹੀ ਦੇਰ ਲਈ ਬਲੱਡ ਨਿਕਲੂਗਾ, ਪੇਨ ਹੋਊਗੀ, ਉਸ ਤੋਂ ਬਾਅਦ ਦੋ ਤਿੰਨ ਘੰਟੇ ਬਾਅਦ ਉਹ ਠੀਕ ਹੋਊਗਾ, ਠੀਕ ਹੈ ਜੀ। ਅਗਰ ਜ਼ਹਿਰ ਵਾਲਾ ਸੱਪ ਲੜਦਾ ਹੈਗਾ, ਬਾਈਟ ਹੋ ਗਿਆ, ਤਾਂ ਸਭ ਤੋਂ ਪਹਿਲਾਂ ਸੱਪ ਦੀ ਪਹਿਚਾਣ ਕਰਨੀ ਹੈ, ਸੱਪ ਦਾ ਰੰਗ ਕਿਹੜਾ ਸੀਗਾ, ਉਹਦੇ ਉੱਪਰ ਡਿਜ਼ਾਇਨ ਕਿੱਦਾਂ ਸੀ ਕਰਕੇ ਉਸਦੀ ਪਹਿਚਾਣ। ਉਸ ਤੋਂ ਬਾਅਦ ਸਿਵਲ ਹੋਸਪਿਟਲ, ਜਿਹੜਾ ਜ਼ਿਲ੍ਹੇ ਦਾ ਵੱਡਾ ਹੋਸਪਿਟਲ, ਜਿਵੇਂ ਬਠਿੰਡੇ ਦਾ ਹੋਸਪਿਟਲ ਸਾਡਾ ਸਰਕਾਰੀ, ਉੱਥੇ ਜਾਣਾ। ਰਾਮਪੁਰੇ ਦੇ ਸਰਕਾਰੀ ਹੋਸਪਿਟਲ ਦੇ ਵਿੱਚ ਇਲਾਜ ਨਹੀਂ ਹੁੰਦਾ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਵੀ ਦੇਵਾਂਗਾ, ਰਾਮਪੁਰੇ ਦੀ ਐਗਜ਼ਾਮਪਲ। ਤਾਂ ਬਠਿੰਡੇ ਦੇ ਸਰਕਾਰੀ ਹੋਸਪਿਟਲ ਦੇ ਵਿੱਚ ਜਾਣਾ, ਉੱਥੇ ਜਾ ਕੇ ਉਹਨਾਂ ਨੂੰ ਦੱਸਣਾ ਹੈਗਾ ਕਿ ਇਸ ਰੰਗ ਦਾ ਇੱਦਾਂ ਦਾ ਸੱਪ ਸੀਗਾ ਉਹ ਸਾਡੇ ਲੜਕੇ। ਮੰਨ ਲੈਂਦੇ ਹਾਂ ਕਿ ਸਾਨੂੰ ਪਹਿਚਾਣ ਨਹੀਂ ਹੋਈ, ਜਾਂ ਉੱਥੇ ਚਲਦੇ ਜਾਂਦੇ ਅਸੀਂ ਭੁੱਲ ਚੁੱਕੇ, ਅਸੀਂ ਡਾਕਟਰ ਨੂੰ ਦੱਸਿਆ ਵੀ ਸੱਪ ਲੜ ਗਿਆ ਸਾਡੇ, ਤਾਂ ਡਾਕਟਰ ਕੀ ਕਰੂਗਾ, ਸਾਡਾ ਬਲੱਡ ਲਊਗਾ, ਉਹਨੂੰ ਸੈਂਪਲ ਦੀ ਭੇਜੂਗਾ, ਉਹਨੂੰ ਰਿਪੋਰਟ ਆਊਗੀ ਜਦੋਂ ਅੱਧੇ ਘੰਟੇ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹ ਸਾਡਾ ਇਲਾਜ ਕਰੂਗਾ। ਹੁਣ ਅਸੀਂ ਇੱਕ ਐਜ਼ਿਊਮ ਕਰ ਲੈਂਦੇ ਹਾਂ ਵੀ ਸੱਪ ਜਿਹੜਾ ਸਾਡੇ ਲੜਾ ਸੀ ਉਹ ਜ਼ਹਿਰ ਵਾਲਾ ਲੜ ਗਿਆ ਸੀਗਾ, ਬਟ ਸਾਨੂੰ ਨਹੀਂ ਪਤਾ ਲੱਗਿਆ, ਤਾਂ ਜਦੋਂ ਉਹ ਰਿਪੋਰਟ ਆਊਗੀ ਉਦੋਂ ਨੂੰ ਡੈਥ ਹੋ ਜਾਵੇਗੀ, ਜਾਂ ਸਵੀਅਰ ਹੋ ਜਾਣਾ ਕੇਸ, ਬੜਾ ਕ੍ਰਿਟੀਕਲ ਹੋ ਜਾਣਾ ਉਸ। ਅਗਰ ਬਿਨਾਂ ਜ਼ਹਿਰ ਤੋਂ ਸੀਗਾ, ਤਾਂ ਫਿਰ ਤਾਂ ਡਾਕਟਰ ਨੂੰ ਪਤਾ ਲੱਗ ਹੀ ਜਾਣਾ ਵੀ ਸਾਡੇ ਖੂਨ ਦੇ ਵਿੱਚ ਕੋਈ ਜ਼ਹਿਰ ਨਹੀਂ। ਇੱਕ ਕਈ ਥਾਵਾਂ ਦੇ ਉੱਤੇ ਸਿਵਲ ਹੋਸਪਿਟਲਸ ਦੇ ਵਿੱਚ ਮੇਰੇ ਜਿਵੇਂ ਮਿੱਤਰ ਹੈਗਾ ਫਿਰੋਜ਼ਪੁਰ ਦੇ ਵਿੱਚ ਨੇ, ਤਾਂ ਉਹਨਾਂ ਦੀ ਕਾਲ ਆਈ ਵੀ ਉਹਨਾਂ ਨੇ ਸੱਪ ਲੜ ਗਿਆ, ਮੈਂ ਉਹਨਾਂ ਨੂੰ ਹੋਸਪਿਟਲ ਭੇਜਿਆ,
ਹਸਪੀਟਲ ਦੇ ਵਿੱਚ ਗਿਆ ਤਾਂ ਉਹ ਡਾਕਟਰ ਕਹਿੰਦੇ ਜੀ ਇੰਜੈਕਸ਼ਨ ਲੱਗੀ ਹੈ। ਇੰਜੈਕਸ਼ਨ ਕੀ ਹੁੰਦਾ ਹੈਗਾ? ਐਂਟੀ ਸਨੇਕ ਵੈਨਮ, ASV ਕਹਿੰਦੇ ਆ। ਉਹਦੇ ਵਿੱਚ ਜ਼ਹਿਰ ਹੁੰਦੀ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਪੜ੍ਹਿਆ ਕਿ ਜ਼ਹਿਰ ਨੂੰ ਜ਼ਹਿਰ ਮਾਰਦੀ ਹੈ। ਜਿਵੇਂ ਅਸੀਂ ਪੋਲੀਓ ਦੇ ਬੂੰਦਾਂ ਜਵਾਕਾਂ ਨੂੰ ਪਿਆਉਂਦੇ ਹਾਂ, ਸਾਡੇ ਅੰਦਰ ਜਾ ਕੇ ਐਂਟੀਬੋਡੀਜ਼ ਪੈਦਾ ਕਰਦੀ ਹੈ। ਉਵੇਂ ਹੀ ASV ਹੁੰਦੀ ਹੈ, ਉਹ ਸਾਡੇ ਅੰਦਰ ਜਾ ਕੇ ਜ਼ਹਿਰ ਨੂੰ ਮਾਰਨ ਵਾਲੀਆਂ ਐਂਟੀਬੋਡੀਜ਼ ਨੂੰ ਐਕਟਿਵ ਕਰ ਦਿੰਦੀ ਹੈ। ਤਾਂ ਉਸ ਕੇਸ 'ਚ ਕੀ ਹੁੰਦਾ ਹੈਗਾ, ਹੁਣ ਸਾਡੇ ਸੱਪ ਲੜਿਆ ਸੀ ਬਿਨਾਂ ਜ਼ਹਿਰ ਵਾਲਾ, ਸਾਨੂੰ ਪਹਿਚਾਣ ਨਹੀਂ ਸੀ, ਅਸੀਂ ਡਾਕਟਰ ਕੋਲ ਗਏ, ਅਸੀਂ ਉਹਨੂੰ ਜਾ ਕੇ ਦੱਸਿਆ ਵੀ ਸਾਡੇ ਸੱਪ ਲੜਿਆ। ਉਹਨੂੰ ਵੀ ਅਸੀਂ ਪਹਿਚਾਣ ਨਹੀਂ ਦੱਸ ਪਾਏ, ਉਹਨੂੰ ਨਹੀਂ ਪਤਾ ਲੱਗਿਆ ਕਿ ਸੱਪ ਕਿਹੜਾ ਸੀ। ਤਾਂ ਉਹ ਕੀ ਕਰੂਗਾ, ਉਹ ਆਖੂਗਾ ਜੀ ਇੰਜੈਕਸ਼ਨ ਲਵਾ ਲਓ, ਠੀਕ ਹੋ ਜਾਓ। ਹੁਣ ਸਾਡੇ ਸੱਪ ਲੜਿਆ ਸੀ ਬਿਨਾਂ ਜ਼ਹਿਰ ਤੋਂ, ਉਹਨੇ ਸਾਡੇ ਜਿਹੜਾ ਇੰਜੈਕਸ਼ਨ ਲਗਾ ਤਾ ਉਹਦੇ ਵਿੱਚ ਜ਼ਹਿਰ ਸੀਗੀ, ਤਾਂ ਹੋਊਗਾ ਕਿ ਡੈਥ ਹੋ ਜੂ, ਠੀਕ ਹੈ ਜੀ, ਉਹਦੇ ਨਾਲ ਡੈਥ ਹੋ ਜੂ। ਅਗਰ ਸਾਡੇ ਜ਼ਹਿਰ ਵਾਲਾ ਸੱਪ ਲੜਿਆ ਫਿਰ ਅਸੀਂ ਐਂਟੀਵੈਨਮ ਲਵਾਉਂਦੇ ਹਾਂ ਤਾਂ ਸਾਡਾ ਬਚਾਅ ਹੋ। ਤਾਂ ਇਸ ਕਰਕੇ ਜਿੰਨੀ ਦੇਰ ਸੱਪ ਦੇ ਲੜੇ ਦੇ ਸਿਮਟਮਸ ਨਹੀਂ ਆਉਂਦੇ, ਲੱਛਣ ਨਹੀਂ ਆਉਂਦੇ ਹੈਗੇ, ਉਨੀ ਦੇਰ ਅਸੀਂ ਇੰਜੈਕਸ਼ਨ ਨਹੀਂ ਲਵਾਉਂਦੇ। ਚਾਹੇ ਲੱਛਣ ਆਉਣ ਦੇ ਵਿੱਚ 4 ਘੰਟੇ ਲੱਗ ਜਾਣ, ਚਾਹੇ 15 ਮਿੰਟਾਂ 'ਚ ਆ ਜਾਣ, ਜਿੰਨੀ ਦੇਰ ਸਿਮਟਮਸ ਨਹੀਂ ਆਉਂਦੇ ਅਸੀਂ ਉਹਨਾਂ ਤੋਂ ਇੰਜੈਕਸ਼ਨ ਨਹੀਂ ਲਵਾਂਗੇ। MBBS ਡਾਕਟਰਸ ਨੂੰ ਜ਼ਿਆਦਾਤਰ ਕੁਛ ਸੱਪਾਂ ਬਾਰੇ ਪੜ੍ਹਾਇਆ ਜਾਂਦਾ, ਜ਼ਿਆਦਾ ਨੌਲੇਜ ਉਹਨਾਂ ਨੂੰ ਨਹੀਂ ਦਿੱਤੀ। ਤਾਂ ਉਹਨਾਂ ਨੂੰ ਕੁਛ ਕੁ ਸੱਪਾਂ ਬਾਰੇ ਸਿਰਫ ਪਤਾ ਹੁੰਦਾ ਵੀ ਇੱਦਾਂ ਇੱਦਾਂ ਸੱਪ ਹੁੰਦੀ ਹੈ, ਆਹ ਜ਼ਹਿਰ ਹੁੰਦੀ ਹੈ, ਬਟ ਉਹਨਾਂ ਦੇ ਵਿੱਚ ਕੀ ਲੱਛਣ ਆਉਂਦੇ ਹੈਗੇ, ਕੀ ਉਹਨਾਂ ਦਾ ਇਲਾਜ ਹੈ, ਉਹ ਉਹਨਾਂ ਨੂੰ ਨਹੀਂ ਸਿਖਾਇਆ। ਅਗਰ ਉਹ ਸਨੇਕ ਬਾਈਟਸ ਨਾਲ ਐਕਸਪਰਟ ਹੋਣ ਲਈ ਉੱਦਾਂ ਦੀ ਸਟੱਡੀ ਕਰਦੇ, ਫਿਰ ਉਹ ਜਦੋਂ ਸਾਰਾ ਸਿਖਾਏ। ਜ਼ਿਆਦਾਤਰ ਸਾਨੂੰ ਜਿਹੜੇ ਡਾਕਟਰਸ ਮਿਲਦੇ ਹੋ MBBS ਹੁੰਦੇ ਨੇ ਜਾਂ MD ਮੈਡੀਸਨ ਹੁੰਦੇ ਆ, ਤਾਂ ਉਹਨਾਂ ਨੂੰ ਇੰਨੀ ਨੌਲੇਜ ਨਾ ਹੋਣ ਕਰਕੇ ਉਹ ਹਰੇਕ ਨੂੰ ਇੱਦਾਂ ਹੀ ਟ੍ਰੀਟ ਕਰਦੇ, ਜਿਹੜਾ ਸੱਪ ਤੜੇ ਦਾ ਆ ਗਿਆ ਪੇਸ਼ੈਂਟ ਉਹਦੇ ਟੀਕਾ ਲਾ ਦਿੰਦੇ, ਤਾਂ ਅੱਗੇ ਤੋਂ ਉਹਨਾਂ ਚੀਜ਼ਾਂ ਤੋਂ ਬਚਦੇ। ਤਾਂ ਸਿਮਟਮਸ ਕੀ ਨੇਗੇ? ਸਭ ਤੋਂ ਪਹਿਲਾਂ ਪੇਟ ਦਰਦ ਹੋਊਗਾ, ਵੋਮਿਟਿੰਗ ਸਟਾਰਟ ਹੋ ਜੂਗੀ, ਲੂਜ਼ ਮੋਸ਼ਨ ਲੱਗ ਜਾਣਗੇ। ਸੈਕਿੰਡ, ਸਾਡੇ ਫੇਫੜਿਆਂ ਦੇ ਵਿੱਚ ਫੇਫੜੇ ਕੋਲੈਪਸ ਹੋ ਜਾਣਗੇ, ਸਾਹ ਆਉਣਾ ਔਖਾ ਹੋ ਜੂਗਾ। ਥਰਡ ਕੇਸ, ਅੱਖਾਂ ਦਾ ਜਿਹੜਾ ਕਾਲਾਪਣ ਹੈਗਾ, ਕਾਲਾ ਘੇਰਾ ਜਿਹੜਾ, ਉਹ ਛੋਟਾ ਹੋ ਜੂਗਾ ਔਰ ਅੱਖਾਂ ਚਿੱਟੀਆਂ ਹੋ ਜਾਣਗੀਆਂ। ਇੱਕ ਦੀ ਥਾਂ 'ਤੇ 2 ਤੋਂ 3 ਬੰਦੇ ਦਿਖਣ ਲੱਗ ਜਾਣਗੇ, ਚੱਕਰ ਆਉਣੇ ਸਟਾਰਟ ਹੋ ਜਾਣਗੇ, ਦਿਖਣਾ ਬੰਦ ਹੋ ਜਾਣਾ, ਹੌਲੀ ਹੌਲੀ ਬਲਰ ਹੋ ਜਾਣੀ ਹੈ। ਫੋਰਥ ਕੇਸ ਔਰ ਆਖਰੀ ਸਟੇਜ, ਜਿਹੜੀ ਮੌਤ ਤੋਂ 5 ਜਾਂ 10 ਮਿੰਟ ਪਹਿਲਾਂ ਦੀ ਹੁੰਦੀ ਹੈ, ਉਸਦੇ ਵਿੱਚ ਕੀ ਹੈਗਾ, ਸਾਨੂੰ ਇੱਥੋਂ ਜਿਹੜਾ ਥੁੱਕ ਅੰਦਰ ਟਪਾਉਣ ਲੱਗੇ ਵੀ ਦਰਦ ਹੋਊ। ਜਦੋਂ ਸਾਡੇ ਗਲੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਉਸ ਤੋਂ ਵਿਦਇਨ 5 ਜਾਂ 10 ਮਿੰਟਸ ਦੇ ਵਿੱਚ ਦਰਦ ਹੋਊ। ਤਾਂ 4 ਲੱਛਣ ਨੇਗੇ, ਜਦੋਂ ਸਾਡਾ ਪੇਟ ਦਰਦ ਹੋਣਾ ਸ਼ੁਰੂ ਹੋ ਗਿਆ, ਉੱਥੇ ਹੀ ਅਸੀਂ ਡਾਕਟਰ ਨੂੰ ਦੱਸ ਦੇਣਾ ਵੀ ਸਾਡੇ ਆਹ ਵਾਲੇ ਸਿਮਟਮਸ ਆ ਰਹੇ ਹੈ, ਉਸ ਬਿਹਾਫ ਦੇ ਉੱਤੇ ਉਹ ਇੰਜੈਕਸ਼ਨ ਲਗਾ ਸਕਦੇ, ਠੀਕ ਹੈ ਜੀ। ਜਿਹੜਾ ਇੰਜੈਕਸ਼ਨ ਹੈਗਾ ਉਹ ਇੰਟਰਾਵੇਨ ਲੱਗਦੀ ਹੈ, IV ਲੱਗਦੀ ਹੈ। ਜਿਵੇਂ ਆਪਾਂ ਡੀਹਾਈਡਰੇਸ਼ਨ ਹੋਣ ਦੇ ਉੱਤੇ ਅਸੀਂ ਹੋਸਪਿਟਲ 'ਚ ਦਾਖਲ ਹੋ ਜਾਂਦੇ ਹਾਂ, ਤਾਂ ਸਾਡੇ ਸਰਿੰਜ ਲਗਾਉਂਦੇ ਨੇਗੇ, ਉਦੋਂ ਬਾਅਦ ਗਲੂਕੋਜ਼ ਲਗਾਉਂਦੇ ਆ, ਉਹ ਜਿਹੜਾ ਗਲੂਕੋਜ਼ ਹੁੰਦਾ ਉਹ ਇੰਟਰਾਵੇਨ ਲੱਗਦਾ ਹੈਗਾ, ਵੇਨਸ ਦੇ ਅੰਦਰ ਲੱਗਦਾ ਉਸ ਨੂੰ। ਤਾਂ ਉਵੇਂ ਹੀ ਉਹ ਜਿਹੜਾ ਗਲੂਕੋਜ਼ ਲਗਾਉਂਦੇ ਆ, ਗਲੂਕੋਜ਼ ਦੇ ਵਿੱਚ ਇੰਜੈਕਸ਼ਨ ਪੈਂਦੇ ਨੇ, ਡਾਇਰੈਕਟ ਇੰਜੈਕਸ਼ਨ ਨਹੀਂ ਲੱਗਦਾ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈਗਾ। ਇੱਕ ਲੋਕ ਇਹ ਕਹਿ ਦਿੰਦੇ ਵੀ ਜਦੋਂ ਕੋਬਰਾ ਲੜ ਗਿਆ ਤਾਂ ਇਨਸਾਨ ਦੀ ਮੌਤ ਹੋ ਜਾਂਦੀ, ਸੁਣਿਆ ਜੀ। ਫਿਲਮਾਂ ਦੇ ਵਿੱਚ ਵੀ ਦਿਖਾਇਆ ਵੀ ਉਹ ਅਮਰੀਸ਼ ਪੁਰੀ ਹੁੰਦਾ, ਉਹਦੇ ਸੱਪ ਲੜਦਾ ਹੈਗਾ ਕੋਬਰਾ, ਅਤੇ ਉਹ ਕੰਧ ਨਾਲ ਟੱਕਰਾਂ ਮਾਰ ਮਾਰ ਕੇ ਮਰ ਜਾਂਦਾ, ਇਹੀ ਦੇਖਿਆ। ਬਟ ਇੱਦਾਂ ਨਹੀਂ ਹੁੰਦਾ, ਸਾਡੇ ਕੋਲ 1/2 ਘੰਟੇ ਦਾ ਸਮਾਂ ਹੁੰਦਾ, ਜਦੋਂ ਵੀ ਸੱਪ ਸਾਡੇ ਲੜਦਾ ਹੈ ਤਾਂ ਸਾਡੇ ਕੋਲ 1/2 ਘੰਟਾ 1/2 ਘੰਟਾ ਹੁੰਦਾ ਸਾਨੂੰ ਬਚਣ ਦਾ। ਉਹਦੀ ਐਗਜ਼ਾਮਪਲ ਮੈਂ ਲਾਈਵ ਐਗਜ਼ਾਮਪਲ ਤੁਹਾਡੇ ਸਾਹਮਣੇ ਖੜ੍ਹਾ, ਮੇਰੇ 3 ਵਾਰ ਕੋਬਰਾ ਅਟੈਕ ਹੋ ਚੁੱਕਿਆ ਹੈਗਾ, 3 ਵਾਰ ਬਾਈਟ ਕੀਤੀ ਹੈ ਮੇਰੇ ਕੋਬਰਾ ਨੇ, ਮੈਂ ਜਿਉਂਦਾ। ਅੱਗੇ ਤੋਂ ਕਿਸੇ ਦੇ ਬਾਈਟ ਹੁੰਦੀ ਹੈ ਤਾਂ ਲੋਕ ਮਰਦੇ ਕਿਵੇਂ ਨੇਗੇ, ਜਿਹੜੇ ਆਂਢੀ ਗੁਆਂਢੀ ਲੋਕ ਇਕੱਠੇ ਹੋ ਜਾਂਦੇ ਨੇ, ਉਹ ਪੈਨਿਕ ਕ੍ਰੀਏਟ ਕਰ ਦਿੰਦੇ ਆ। ਪੈਨਿਕ ਕ੍ਰੀਏਟ ਕਰਕੇ ਉਹਨੂੰ ਗੱਲਾਂ ਵੀ ਇੱਦਾਂ ਦੀ ਕਹਿੰਦੇ ਵੀ ਉਹ ਸਾਡੇ ਫਲਾਣੇ ਦੇ ਮੁੰਡੇ 'ਤੇ ਲੜ ਗਿਆ ਸੀਗਾ ਜੀ, ਉਹ 10 ਮਿੰਟ 'ਚ ਮਰ ਗਿਆ ਸੀ। ਹੁਣ ਜਿਹਨੇ ਬਚਣਾ ਹੁੰਦਾ ਹੈਗਾ ਉਹ ਵੀ 5 ਮਿੰਟਾਂ ਦਾ ਮਰ ਜਾਂਦਾ, ਕਿਉਂਕਿ ਉਹਨੂੰ ਉਹਦੇ ਦਿਲ 'ਚ ਇਹ ਗੱਲ ਬੈਠ ਜਾਂਦੀ ਹੈ ਕਿ ਕੋਬਰੇ ਦੇ ਡੰਗਾ ਹੋਇਆ ਅਜੇ ਤੱਕ ਕੋਈ ਨਹੀਂ ਬਚਿਆ। ਤਾਂ ਜਦੋਂ ਸੱਪ ਲੜਦਾ ਹੈਗਾ, ਅਗਰ ਜ਼ਹਿਰ ਵਾਲਾ ਲੜਦਾ, ਸਾਨੂੰ ਪਹਿਚਾਣ ਹੈ ਜ਼ਹਿਰ ਵਾਲਾ ਲੜਦਾ, ਕਿਉਂਕਿ ਜ਼ਹਿਰ ਵਾਲੇ ਸਿਰਫ 2 ਹੈ ਤਾਂ 2 ਦੀ ਅਸੀਂ ਪਹਿਚਾਣ ਕਰ ਸਕਦੇ। ਅਗਰ ਸੱਪ ਜ਼ਹਿਰ ਵਾਲਾ ਲੜਿਆ ਤਾਂ ਸਭ ਤੋਂ ਪਹਿਲੀ ਚੀਜ਼ ਹੈ ਪੈਨਿਕ ਨਹੀਂ ਕ੍ਰੀਏਟ ਕਰਨਾ, ਡਰਨਾ ਨਹੀਂ, BP ਨਹੀਂ ਵਧਣ ਦੇਣਾ। ਜਿੰਨਾ ਤੁਹਾਡਾ ਬਲੱਡ ਪ੍ਰੈਸ਼ਰ ਤੇਜ਼ੀ ਨਾਲ ਸਰੀਰ ਦੇ ਵਿੱਚ ਦੌੜੂਗਾ, ਉਨੀ ਜਲਦੀ ਉਹ ਇਸ ਥਾਂ ਤੋਂ ਜਾਂ ਲੱਕ ਤੋਂ ਜ਼ਹਿਰ ਨੂੰ ਚੱਕ ਕੇ ਹਾਰਟ ਤੱਕ ਲੈ ਜਾਊਗਾ। ਜਦੋਂ ਹਾਰਟ ਦੇ ਵਿੱਚ ਪਹੁੰਚ ਗਿਆ, ਹਾਰਟ ਦੀ ਪੰਪਿੰਗ ਬੰਦ ਹੋ ਜਾਣੀ ਹੈ, ਸਾਹ ਰੁੱਕ ਜਾਣਾ, ਉਹ ਡੈਥ ਹੋ ਜਾਊਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਸ BP ਨਹੀਂ ਬਦਲ ਦੇਣਾ। ਦੂਜਾ, ਲੋਕ ਕਹਿ ਰਹੇ ਨੇਗੇ ਕਿ ਇਸ ਜਗ੍ਹਾ ਤੋਂ ਜਾਂ ਅਗਰ ਹਫ਼ਤੇ ਲੜਿਆ ਤਾਂ ਇੱਥੋਂ ਬੰਨ ਦਿਓ, ਲੱਕ 'ਤੇ ਲੜਿਆਗਾ ਤਾਂ ਗੋਡੇ ਕੋਲੋਂ ਟਾਈਟਲੀ ਬੰਨ ਦਿਓ। ਟਾਈਟਲੀ ਨਹੀਂ ਬੰਨਣਾ, ਉਹ ਪਹਿਲਾਂ ਗੱਲਾਂ ਹੁੰਦੀਆਂ ਸੀਗੀਆਂ, ਟਾਈਟਲੀ ਉਦੋਂ ਬੰਨਦੇ ਸੀ ਜਦੋਂ ਦਵਾਈਆਂ ਨਹੀਂ ਹੁੰਦੀਆਂ। ਅੱਜ ਸਾਡੇ ਕੋਲ ਦਵਾਈਆਂ ਹੈ ਤਾਂ ਅਸੀਂ ਉਹਨਾਂ ਨੂੰ ਟਾਈਟਲੀ ਨਹੀਂ ਬੰਨਣਾ। ਟਾਈਟਲੀ ਬੰਨਣ ਨਾਲ ਹੁੰਦਾ ਕੀ ਹੈਗਾ, ਅਸੀਂ ਵੀ ਜਦੋਂ ਛੋਟੇ ਹੁੰਦੇ ਸੀਗੇ, ਬੱਚੇ ਹੁੰਦੇ ਜਾਂ ਸਾਡੇ ਬੱਚੇ ਨੇਗੇ, ਉਹ ਕੀ ਕਰਦੇ ਹੁੰਦੇ ਹੈਗੇ ਕਿ ਧਾਗਾ ਜਾਂ ਰਬੜ ਲੈ ਲੈਂਦੇ ਆ, ਉਂਗਲ ਦੇ ਉੱਪਰ ਟਾਈਟਲੀ ਲਪੇਟ ਦਿੰਦੇ ਆ, ਲਪੇਟ ਕੇ ਇੰਨਾ ਕੁ ਹਿੱਸਾ ਲੀਂਦਾ ਹੋ ਜਾਂਦਾ, ਫਿਰ ਉਹ ਆਪਾਂ ਲਾ ਕੇ ਦਿੰਦੇ ਆ ਠੰਡਾ ਹੁੰਦਾ। ਦੇਖਿਆ ਜੀ ਕਦੇ ਕਰਕੇ, ਮੈਂ ਬੜਾ ਕੀਤਾ।
उस केस की होंगे जी वो साडा इस थान पर खून जम जाता असी हॉट ब्लडेड ह्यूमन जेंगे साडा जिहड़ा खून है वो गर्म होंगे साडा खून गर्म होने करके जो असी इस थान पर बन लगाता इस थान पर खून रुक गया रुकन तो बाद सर्कुलेशन नहीं हुई तो वह इतने खड़ा खड़ा ठंडा हो जाएगा ठंडा होने तो बाद नीला हो जाएगा यह एरिया अगर उस वक्त भी असी उस नहीं खोलते तो इतने जम जूगा जमन तो बाद प्रॉब्लम कि क्रिएट होंगी कैंसर नाम की एक बीमारी होंगी है जिन्होंने गैंग्रीन कहते हैं सुने जी तो सू गैंग्रीन की होंगी है असी इतों हाथ को टाइटली बनता बनन तो बाद इतने हाथ में भी साडा खून जम गया वह फ्लो नहीं होया नीला हो गया हाथ खून जमन तो बाद जो असं इतों धागा खोलेंगे या रस्सी खोलेंगे वह फिर भी नीला है खून नहीं तुरै अगे तो सू गैंग्रीन हो जूगी सप्प लड़िया से साढ़े बिना जहर वाला बट असी इतों बन के आपका नुकसान कर लिया गैंगरीन के हल की है जी सल्यूशन की है गैंगरीन का कुछ नहीं है जोड़ा खून जम गया उसमें असं दोबारा पिघला नहीं सकते ये हाथ बढ़ना पड़ेगा असी फ्री फंड हैंडीकैप हो सो सप्प की पहचान बहुत जरूरी है सब तो पहला सप्प की पहचान करनी है कि सप्प लड़िया कि डिजाइन से मैनू कॉल कर दो सप्प की फोटो खिंच के भेज दो कॉल कर दो बराबर नाल दी नाल भी आ फलाना सप्प है जी देखो कि या फोटो भेज दूंगा फोटो देख लो नैट के उत्ते सर्च कर लो कुछ मर्जी कर लो बट पहचान बहुत जरूरी है हूँ सैकेंड आ जाता है बाइट तो किवें पता करना सी कि सप्प कि लड़े जोगी देखिए जी जो साढ़े सप्प लड़ता है असं जोगियों को भजते सब तो पहला मणके लवा लेंगे जो उन्होंने बूटियां होंगे वो कहते हैं सप्प के दंद से लाता बूटी ने सप्प के दंद खट्टे करते हूँ थोड़े बाइट नहीं करूंगा कहते ना इतना देखा होगा जिन्होंने कहीं जोगियों के कोई मेलिया के देखे है जी साडे घर सप्प आने के उत्ते जोगी बुला लेते तो वह की करते हैं जोगी जोगियों की रोजी रोटी तो जोगियों को होंगे उन्होंने एक सप्प फड़िया हुआ होंगे जिम्मे मेरे को कोबरा बैठा है तो इतना सप्प को फड़ लेंगे फड़ के जो ये गुस्से चाहता है तो वो ये मूहे इदा कपड़ा हिला सप्प कपड़ा जो हिलता है तो सप्प को लगता है मेरा शिकार है मैं फड़ के खा लेता तो यह कपड़े के उपर बाइट करता है जो इन्हें बाइट की वह मूँह दब लेंगे पिछों और कपड़े ने एकदम खिंच लेंगे वो की होंगे ये फैंस दंद टुट जाते हैं कोबरे के मूँह के कोबरे का मूँह इदा होंगे जी मूँह जो सप्प ने बाइट करना है कोबरे ने बाइट करना है मूँह खोलता है तो आ जो उपरले दो दंद अंदर मुड़े हुए होंगे इन्होंने असं फैंक्स कहते हैं ये फैंक्स इदा खुले जाते हैं इदा खुल के साथ बाइट करता है बाइट वापस कट के इदा फैंक्स को बंद करता है तो अदा मूँह बंद करता है हूँ कपड़े उपरों ने बाइट की उन्होंने खिंचता फड़ के तो इदा होने करके जो ये बाहर निकलता है टुट जाएगा दंद टुट के उस तो बाद सप्प के अंदर जी जहर होंगी वो इतने होंगी अखा के हेठा वेनम ग्लैंड्स जिन्होंने कहते हैं एक सरिया लेंदे है बड़ी छोटी सिलाई लेंदे है पतली जी लोहे की उन्होंने गर्म कर लेंदे गर्म करके चंगी तरह जो लाल हो जाती है तो मूँह के पा के वैनम ग्लैंड दिते लगा देते वो वैनम ग्लैंड सड़ जाते हैं जहर बनाना बन जाता तो पहला वो दंद तोड़ते हैं फिर वह वैनम ग्लैंड खत्म कर देते हैं हूँ सप्प है जरा चाहे वह कोबरा है इदा फुट चक्की बैठा पर चूहे खाना बन चुके चूहे भी नहीं खाते जाते उस क्योंकि दंद टुट चुके उस तो बाद उस सप्प नूं उह आपदे घरे रखते हैं कुछ खवाउंदे पिआउंदे जदों कई दिन 15-20 दिन महीना लंघ जांदा है सप्प नूं तेह लगदी है तो सप्प नूं इक जगह उत्ते नेरे कमरे च उह छड्ड दिंदे ने उस तो बाद बीन बजाउंदे आपां इह सुणिआ ना बीन दे उत्ते सप्प आउंदा है हुण किवें आउंदा सप्प बीन उह बीन बजाउंदे आ सप्प दे कोले जदों सप्प आउंदा है बाई चांस वैसे ही आ गया तो उहदे मूहरे उह कुछ ना कुछ खाण लई रख दिंदे आ जां दुध पिआउण लई रख दिंदे कटोरी रख वह आके दुध पीता है आपका वापस मिल फिर दूजे दिन फिर बीन बजाते हैं फिर सप्प आता है तो 5-7 दिन लगातार करके उन्होंने आदत पा देंगे कि जो बीन बजावे उदो तुम्हें खाने मिलेगा नहीं तो नहीं मिलेगा जिमें असं स्कूलों के घंटी बजाने तो बच्चों की रिसेस होंगी तो खेलने वास्ते आते हैं सेम तो हम सप्प को पता लग गया भी बीन के उत्ते ही आना है हूँ असी साढ़े घर सप्प आया असी जोगी को बुला लिया जोगी आया उन्हें आपका जो जादू टूने करने उन्होंने को सरों के बीज होंगे और सारे घर के साथ खिलार देंगे ने लंबी भी खिलार देंगे अंदर भी खिलार देंगे उस कुछ मंत्र पढ़ी जाते हैं कि कल जानते की पढ़ते हैं मंत्र कोई नहीं होंगे वैसे सप्प पढ़ने तो वह मंत्र पढ़ते हैं उस तो बाद जो उन्होंने लगता है भी हूँ साडा असली जी गेम स्टार्ट होनी है तो सारे कह देंगे फटाफट दूर हो जाओ जी हूँ सप्प आऊगा वो बैठ जाते हैं उन्होंने एक लंबा सारा एक
ਚੌੜਾ ਟਾਈਪ ਆਇਆ ਹੁੰਦਾ ਜਿਹੜਾ ਸਿਰ ਤੋਂ ਲੈ ਕੇ ਜਾਂ ਗਲੇ ਤੋਂ ਲੈ ਕੇ ਥੱਲੋਂ ਤੱਕ ਇੱਕੋ ਹੀ ਹੁੰਦਾ ਹੈਗਾ। ਉਹਨਾਂ ਨੇ ਹੇਠਲੇ ਪਾਸੇ ਉਹਨਾਂ ਨੇ ਇੱਥੇ ਪੋਟਲੀ ਬੰਨੀ ਹੋਈ ਹੁੰਦੀ ਹੈ ਨੇਫੇ ਦੇ ਉੱਤੇ, ਉਸ ਪੋਟਲੀ ਦੇ ਵਿੱਚ ਸੱਪ ਹੁੰਦਾ, ਉਹਦਾ ਨਾਲਾ ਥੱਲੋਂ ਦੀ ਬਿਲਕੁਲ ਲੈ ਜਾ ਕੇ ਪੈਰਾਂ ਕੋਲ ਛੱਡਿਆ ਕਰ, ਪੈਰੀ ਭਾਰ ਬਹਿ ਜਾਂਦੇ ਨੇ ਔਰ ਬੀਨ ਵਜਾਉਣਾ ਸਟਾਰਟ ਕਰ ਕਰਦੇ ਕਰਦੇ ਵਿੱਚ ਦੀ ਉਹ ਰੱਸੀ ਖੋਲ੍ਹ ਦਿੰਦੇ ਆ, ਅਤੇ ਰੱਸੀ ਖਿੱਚਦੇ ਆ ਤਾਂ ਪੋਟਲੀ ਖੁੱਲ੍ਹ ਜਾਂਦੀ ਹੈ। ਉਹਦੇ ਵਿੱਚ ਦੀ ਸੱਪ ਨਿਕਲ ਕੇ ਜਿੱਦਾਂ ਸੱਪ ਹਮੇਸ਼ਾ ਹਨੇਰੇ ਵਾਲੇ ਪਾਸੇ ਨੂੰ ਜਾਓ ਤਾਂ ਹਨੇਰੇ ਵਾਲੇ ਪਾਸੇ ਨੂੰ ਚਲੋ, ਠੀਕ ਹੈ ਜੀ। ਹੁਣ ਸੱਪ ਸਾਡੇ ਘਰ ਦੇ ਵਿੱਚ ਲੁਕ ਚੁੱਕਿਆ, ਸੱਪ ਨੂੰ ਪਤਾ ਹੈ ਵੀ ਜਦੋਂ ਬੀਨ ਵੱਜੂਗੀ ਉਦੋਂ ਖਾਣ ਨੂੰ ਮਿਲੂਗਾ ਕਿਉਂਕਿ ਉਹਦਾ ਪਾਲਤੂ ਸੱਪ। ਤਾਂ ਜੋ ਵੀ ਨੇ ਬੀਨ ਵਜਾਉਣੀ ਸ਼ੁਰੂ ਕਰਤੀ ਉਹ ਸੱਪ ਬਾਹਰ ਆ ਜਾਂਦਾ, ਉਹ ਸੱਪ ਨੂੰ ਫੜ ਕੇ ਉਦਖਾਲਦਾ ਵੀ ਆਹ ਦੇਖੋ ਜੀ ਕਿੱਦਾਂ ਖਤਰਨਾਕ ਸੱਪ ਤੁਹਾਡੇ ਘਰੇ ਉੱਠਿਆ। ਹੁਣ ਚੋਗੀਆਂ ਦੀ ਇੱਕ ਸ਼ਰਤ ਹੁੰਦੀ ਹੈ ਵੀ ਜਿਹੜਾ ਪਹਿਲਾ ਸੱਪ ਅਸੀਂ ਫੜਾਂਗੇ ਉਹਦੇ 1,500 ਜਾਂ 2,000 ਜੋ ਵੀ ਫੀਸ ਉਹਨੂੰ ਲੱਗੀ ਹੈ ਉਹਨੇ ਦੇਵਾਂਗੇ। ਉਸ ਤੋਂ ਬਾਅਦ ਜਿੰਨੇ ਸੱਪ ਨਿਕਲਣਗੇ ਉਹ ਉਸਦੇ ਲਈ ਉਹ ਕੰਪਰੋਮਾਈਜ਼ ਕਰ ਲੈਂਦੇ ਵੀ 1,000 ਰੁਪਈਆ ਪਰ ਸੱਪ ਦੇ ਹਿਸਾਬ ਨਾਲ ਤੁਸੀਂ ਸਾਨੂੰ ਦੇ ਸਕਦੇ। ਸੱਪ ਸਾਡੇ ਘਰੇ ਇੱਕੋ ਹੀ ਸੀਗਾ ਜਾਂ ਸਾਨੂੰ ਪਤਾ ਵੀ ਸਾਡੇ ਘਰੇ ਸੱਪ ਹੈ ਹੀ ਨਹੀਂ ਸੀਗਾ, ਅਸੀਂ ਕਈ ਵਾਰੀ ਐਕਸਪੈਰੀਮੈਂਟ ਅਸੀਂ ਖੁਦ ਵੀ ਕਰਦੇ ਹਾਂ ਜੋ ਵੀ ਸਾਧਨ ਦੇ ਵਿੱਚ ਸੱਪ ਪੈ ਗਏ ਆਪਦੇ ਕੋਲੋਂ 3-4 ਸੱਪ ਕੱਢ ਦਿੰਦੇ। ਕਈ ਵਾਰੀ ਬਿਨਾਂ ਜ਼ਹਿਰ ਵਾਲੇ ਸੱਪ ਉਹਨਾਂ ਨੇ ਜੇਬਾਂ 'ਚ ਪਾਏ ਹੁੰਦੇ ਆ ਜਾਂ ਹੋਰ ਹੁੰਦਾ ਹੈਗਾ ਤਾਂ ਉਹ ਸੱਪ ਸਾਨੂੰ ਕੱਢ ਕੇ ਖਾਂਦੇ ਆ 3-4 ਸੱਪ। ਉਸ ਤੋਂ ਬਾਅਦ ਕੀ ਕਰਦੇ ਆ, ਸੱਪ ਫੜ ਕੇ ਆਪਦਾ ਪੈਸਾ ਲੈ ਲੈਂਦੇ ਸਾਡੇ ਤੋਂ, ਫਿਰ ਸਾਨੂੰ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਮ ਦੀ ਪੂਜਾ ਕਰਾਂਗੇ ਜਾ ਕੇ ਨਾਗ ਦੇਵਤਾ ਨੂੰ, ਇੱਦੂ ਬਾਅਦ ਇਹ ਸੱਪ ਤੁਹਾਡੇ ਘਰੇ ਨਹੀਂ ਆਉਂਦੇ। ਉਹ ਪੂਜਾ ਲਈ ਸਮੱਗਰੀ ਕੀ ਹੁੰਦੀ ਹੈਗੀ, ਆਟਾ ਦਾਲ ਦੇਸੀ ਘਿਓ ਖੰਡ ਵਾਹਵਾ ਸਾਰਾ ਆਪਦੇ ਮਹੀਨੇ ਦਾ ਰਾਸ਼ਨ ਇਕੱਠਾ ਕਰਕੇ ਉਹ ਲੈ ਕੇ 10-15 ਹਜ਼ਾਰ ਵੱਟ ਰੁਪਈਆ ਵੱਟ ਲੈਂਦੇ ਅਤੇ ਆਪਦੇ ਰਾਹੇ ਪੈ ਜਾਂਦੇ ਅਤੇ ਮਹੀਨੇ ਬਾਅਦ ਸੱਪ ਫੇਰ ਨਿਕਲ ਆਉਂਦਾ। ਸੋ ਇਹ ਹੈ ਉਹਨਾਂ ਦੀ ਕਮਾਈ ਦਾ ਸਾਧਨ। ਤਾਂ ਹੁਣ ਬੀਨ ਜਿਹੜੀ ਹੁੰਦੀ ਹੈਗੀ, ਬੀਨ ਦੇ ਉੱਪਰ ਸੱਪ ਕਹਿੰਦੇ ਵੀ ਨੱਚਦਾ ਹੈਗਾ, ਉਹ ਕਿਵੇਂ ਨੱਚਦਾ? ਜਦੋਂ ਵੀ ਤੁਸੀਂ ਬੀਨ ਦੇਖੀ ਹੈ, ਸਾਰਿਆਂ ਨੇ ਜੋਗੀ ਦੇਖੇ ਹੋਣੇ, ਬੀਨ ਦੇਖੀ ਹੈ ਜੀ ਜਾਂ ਫਿਲਮਾਂ 'ਚ ਦੇਖੀ ਹੋਣੀ ਹੈ, ਅਮਰੀਸ਼ ਪੁਰੀ ਵੀ ਆਉਂਦਾ ਸੀਗਾ, ਤਾਂ ਬੀਨ ਦੇ ਹੇਠਲੇ ਪਾਸੇ 2 ਫੁੱਲ ਟੰਗੇ ਹੋਏ ਹੁੰਦੇ ਆ ਜਿਹੜੇ ਲਾਲ ਜਾਂ ਸੰਤਰੀ ਰੰਗ ਦੇ ਹੁੰਦੇ, ਡਾਰਕ ਕਲਰ ਹੁੰਦਾ ਧਾਗੇ ਦੇ ਫੁੱਲ ਨਾਲ। ਜਦੋਂ ਬੀਨ ਵਜਾਉਂਦੇ ਆ, ਬੀਨ ਨੂੰ ਵਜਾਉਂਦੇ ਹੋਏ ਇੱਦਾਂ ਫਲਾਉਂਦੇ ਆ, ਬੀਨ ਨੂੰ ਜਦੋਂ ਬੀਨ ਹਿਲਦੀ ਹੈ ਤਾਂ ਪੈਰਲਲੀ ਉਹ ਜਿਹੜਾ ਥੱਲੇ ਧਾਗਾ ਲਟਕਿਆ ਹੋਇਆ ਫੁੱਲ ਲਟਕੇ ਹੋਏ ਉਹ ਵੀ ਹਿਲਦੇ। ਹੁਣ ਸਾਹਮਣੇ ਸੱਪ ਬੈਠਾ, ਇੱਧਰ ਫੁੱਲ ਹਿਲ ਰਹੇ ਆ, ਸੱਪ ਨੂੰ ਇਹ ਲੱਗਦਾ ਕਿ ਸਾਹਮਣੇ ਮੇਰੇ ਖਾਣ ਵਾਲੀ ਚੀਜ਼ ਹੈ। ਉਹ ਉਸ ਫੁੱਲ ਨੂੰ, ਜੇ ਅਗਰ ਫੁੱਲ ਉਹ ਇੱਧਰ ਜਾਣਗੇ ਤਾਂ ਸੱਪ ਇੱਧਰ ਚਲਾ ਜਾਊਗਾ, ਇੱਧਰ ਆਉਣਗੇ ਤਾਂ ਸੱਪ ਇੱਧਰ ਆ ਜਾਊਗਾ। ਸੱਪ ਦਾ ਧਿਆਨ ਹੈ ਆਪਦੇ ਸ਼ਿਕਾਰ ਦੇ ਉੱਪਰ, ਪਰ ਜੋਗੀ ਦਾ ਧਿਆਨ ਹੈਗਾ ਆਪਦੀ ਕਮਾਈ ਦੇ ਉੱਪਰ। ਤਾਂ ਜੋਗੀ ਨੇ ਕਿਹਾ ਤਾ ਜੀ ਦੇਖੋ ਸੱਪ ਨੱਚ ਰਿਹਾ, ਸੱਪ ਨਹੀਂ ਨੱਚ ਰਿਹਾ, ਸੱਪ ਨੂੰ ਨੱਚਣਾ ਨਹੀਂ ਆਉਂਦਾ, ਠੀਕ ਹੈ ਜੀ। ਸੱਪ ਦਾ ਧਿਆਨ ਸਿਰਫ ਆਪਦੇ ਸ਼ਿਕਾਰ ਦੇ ਉੱਪਰ ਵੀ ਜਿਹੜੇ ਥੱਲੇ ਫੁੱਲ ਹਿੱਲੀ ਜਾਂਦੇ ਆ ਫਟਾਫਟ ਇਹਨਾਂ ਨੂੰ ਫੜ ਲੈਂਦਾ। ਇੱਕ ਸਾਇੰਸ ਹੈਗੀ, ਅਸੀਂ ਲੋਕ ਸਾਇੰਸ ਨੂੰ ਕਿਤਾਬਾਂ ਦੇ ਵਿੱਚ ਪੜ੍ਹ ਕੇ ਆਉਣ ਦਾ ਛੱਡਤਾ, ਉਹਨਾਂ ਲੋਕਾਂ ਨੇ ਸਾਡੇ ਉੱਤੇ ਹੀ ਉਸ ਸਾਇੰਸ ਨੂੰ ਯੂਜ਼ ਕਰਨਾ, ਤਾਂ ਉਹਨਾਂ ਦੇ ਚੱਕਰਾਂ 'ਚ ਨਹੀਂ ਪੈਣਾ। ਇੱਕ ਅਸੀਂ ਜਦੋਂ ਵੀ ਸਾਡੇ ਸੱਪ ਲੜਦਾ ਤਾਂ ਅਸੀਂ ਸਭ ਤੋਂ ਪਹਿਲਾਂ ਜੋਗੀ ਨੂੰ ਭਾਲਦੇ ਹਾਂ, ਉਹਨੂੰ ਕਹਿੰਦੇ ਵੀ ਸਾਡੇ ਮਣਕਾ ਲਗਾ ਦੇ। ਮਣਕਾ ਕੀ ਹੁੰਦਾ ਦੇਖਿਆ ਕਦੇ? ਮਣਕਾ ਕਾਲੇ ਰੰਗ ਦਾ ਹੁੰਦਾ ਹੈਗਾ, ਦੇਖਿਆ ਜੀ। ਮਣਕੇ ਨੂੰ ਉੱਪਰ ਰੱਖ ਦਿੰਦੇ ਨੇ, ਜਿੱਥੋਂ ਵੀ ਸਾਡਾ ਬਲੱਡ ਦਾ ਜ਼ਹਿਰ ਆ ਰਿਹਾ ਹੁੰਦਾ ਉਹਦੇ ਉੱਪਰ ਚਿਪਕ ਜਾਂਦਾ ਹੈਗਾ, ਚਿਪਕਣ ਤੋਂ ਬਾਅਦ ਉਹ ਹੌਲੀ ਹੌਲੀ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਆਪਦੇ ਸਾਈਜ਼ ਤੋਂ ਵੱਡਾ ਹੋ ਕੇ। ਜਦੋਂ ਉਹ ਕਹਿੰਦੇ ਉਹਨਾਂ ਨੇ ਜ਼ਹਿਰ ਚੂਸ ਲਈ, ਆਪਣੇ ਆਪ ਹੀ ਅਲੱਗ ਹੋ ਜੂਗਾ, ਤਾਂ ਉਹ ਆਪਣੇ ਆਪ ਅਲੱਗ ਹੋ ਕੇ ਨੀਚੇ ਡਿੱਗ ਪੈਂਦੇ। ਐਂ ਹੁੰਦਾ ਜੀ, ਆਪਣੀਆਂ ਹੱਡੀਆਂ ਹੁੰਦੀਆਂ ਜਿਹੜੀਆਂ, ਹੱਡੀਆਂ ਦੇ ਵਿੱਚ ਬੜੀਆਂ ਛੋਟੀਆਂ ਛੋਟੀਆਂ ਕੈਪੀਲਰੀਜ਼ ਹੁੰਦੀਆਂ, ਵੈਸਲਸ ਹੁੰਦੀਆਂ, ਨਰਵਸ ਹੁੰਦੇ। ਸੁਣਿਆ ਜੀ, ਮੇਰੇ ਖਿਆਲ ਤੋਂ 10ਵੀਂ ਤੱਕ ਤਾਂ ਆਪਾਂ ਸਾਰੇ ਸਾਇੰਸ ਪੜ੍ਹੀ ਹੋਈ ਹੈਗੀ, ਮੈਂ ਵੀ ਉਹ ਉਸੇ ਸਾਇੰਸ ਦੀ ਗੱਲ ਕਰਦੀ ਹਾਂ, ਪਾਲੀ ਮੈਂ ਵੀ ਨਹੀਂ ਪੜ੍ਹੀ। ਤਾਂ ਕੈਪੀਲਰੀਜ਼ ਹੁੰਦੀਆਂ ਨੇਗੀਆਂ, ਕੈਪੀਲਰੀਜ਼ ਕੀ ਕਰਦੀਆਂ ਨੇਗੀਆਂ, ਸਾਡੀਆਂ ਹੱਡੀਆਂ ਦੇ ਵਿੱਚ ਕੈਪੀਲਰੀਜ਼ ਸਾਡੇ ਜੋ ਮੈਟੀਰੀਅਲ ਸਾਡੀ ਬੋਡੀ ਤੁਰਿਆ ਕਰਦਾ ਖੂਨ ਹੈ ਨਸਾਂ ਦੇ ਵਿੱਚ, ਉਹਨੂੰ ਖਿੱਚ ਕੇ ਸਾਡੇ ਅੰਦਰ DNA ਜਾਂ ਜਿਹੜਾ ਹੋਰ ਸਿਸਟਮ ਹੁੰਦਾ ਉਹਨੂੰ ਤਿਆਰ ਕਰਦਾ, RBCs ਜਾਂ WBCs ਨੂੰ ਤਿਆਰ ਕਰਦਾ, ਖੂਨ ਵੱਧਦਾ ਰਹਿੰਦਾ ਜਿਹਨਾਂ 'ਚ। ਤਾਂ ਉਹ ਇੱਕ ਹੱਡੀ ਲੈਂਦੇ ਨੇ, ਚਾਹੇ ਉਹ ਜਾਨਵਰ ਦੀ ਹੋਵੇ ਚਾਹੇ ਇਨਸਾਨ ਦੀ, ਉਸ ਹੱਡੀ ਨੂੰ ਕਿਸੇ ਇੱਕ ਟੈਂਪਰੇਚਰ ਦੇ ਉੱਪਰ ਅੱਗ ਦੇ ਵਿੱਚ ਪਕਾਉਂਦੇ ਆ, ਪੱਕ ਕੇ ਉਹ ਹੱਡੀ ਜਿਹੜੀ ਹੁੰਦੀ ਉਹ ਬੋਰੋਨ ਪੈਦਾ ਕਰਦੀ ਹੈ, ਬੋਰੋਨ ਨਾਮ ਦਾ ਕੈਮੀਕਲ ਨਿਕਲਦਾ, ਬੋਰੋਨ ਪੈਦਾ ਹੋਣ ਤੋਂ ਬਾਅਦ ਉਹ ਕਾਲੀ ਹੋ ਜਾਂਦੀ। ਅਗਰ ਅਸੀਂ ਕੋਈ ਵੀ ਹੱਡੀ ਲਵਾਂਗੇ ਤੁਸੀਂ ਘਰੇ ਵੀ ਇਹ ਟਰਾਈ ਕਰਕੇ ਦੇ ਸਕਦੇ ਹੋ, ਜਦੋਂ ਪੱਕ ਗਈ ਪੂਰੀ ਚੰਗੀ ਤਰ੍ਹਾਂ ਰੜ ਗਈ ਉਸ ਤੋਂ ਬਾਅਦ ਉਹ ਕਾਲੀ ਹੋ ਜਾਂਦੀ, ਕਾਲੀ ਹੋਣ ਤੋਂ ਬਾਅਦ ਸਵਾਹ ਬਣ ਗਈ, ਉਹ ਕਾਲੀ ਦੇ ਉੱਤੇ ਉਸਨੂੰ ਰੋਕ ਲੈਂਦੀ ਹੈ ਹੱਡੀ ਗੱਲ। ਹੁਣ ਉਹਦੇ ਵਿੱਚ ਕੈਪੀਲਰੀਜ਼ ਤਾਂ ਉਵੇਂ ਦੀ ਉਵੇਂ ਪਈ ਹੈ, ਉਸ ਨੂੰ ਅਸੀਂ ਚੱਕ ਕੇ ਅਗਰ ਪਾਣੀ ਦੇ ਉੱਤੇ ਵੀ ਰੱਖ ਦਾਂਗੇ ਉਸਨੇ ਪਾਣੀ ਨੂੰ ਵੀ ਸੋਖਣਾ ਸ਼ੁਰੂ ਕਰ ਦੇਣਾ, ਕਿਉਂਕਿ ਨਸਾਂ ਦਾ ਕੰਮ ਕੀ ਹੈਗਾ, ਜਿਹੜੀ ਚੀਜ਼ ਉੱਤੇ ਰੱਖਾਂ ਉਸ ਚੀਜ਼ ਨੂੰ ਸੋਖਣਾ, ਲਿਕੁਇਡ ਨੂੰ ਉਹਨੇ ਸੋਖਣਾ ਹੈਗਾ। ਜਦੋਂ ਕੈਪੀਲਰੀਜ਼ ਫੁੱਲ ਹੋ ਗਈਆਂ ਉਹਨਾਂ 'ਚ ਵੈਕਿਊਮ ਹੁੰਦਾ ਹੈਗਾ, ਉਹਨਾਂ ਨੇ ਸੋਖ ਲੈਣਾ, ਸੋਖ ਕੇ ਜਦੋਂ ਕੈਪੀਲਰੀਜ਼ ਭਰ ਗਈਆਂ ਨਸਾਂ ਭਰ ਗਈਆਂ ਖੂਨ ਨਾਲ ਜਾਂ ਪਾਣੀ ਨਾਲ, ਉਹਨੇ ਆਪਣੇ ਆਪ ਹੀ ਅਲੱਗ ਹੋ, ਸਮਝ ਗਏ ਜੀ? ਤਾਂ ਮਣਕੇ ਦੇ ਵਿੱਚ ਕੁਛ ਨਹੀਂ ਹੁੰਦਾ, ਠੀਕ ਹੈ। ਨੈਕਸਟ ਆ ਜਾਂਦਾ ਹੈਗਾ
एक उन्होंने को बुट्टी होंगी है वह कह दें असं सप्प के दंद के उत्ते लगाती हूँ इन्हें दंद इन्हें खट्टे हो गए उन्हें बाइट नहीं करना उदा का कुछ नहीं होंगे वो वैसे ही उन्होंने कोई ना कोई मिर्चा हल्दी कुछ रखी हुई होंगी है कुछ उदा का कोई बनाते होने वो लगा दें कुछ नहीं लगाएंगे मूँह तो वह सप्प का बंद होंगे जो मूँह उन्हें सप्प ने खोलने तो बाइट ही कर लूगा वो तो मूँह बंद होंगे बुला माड़ा घिसा के मूँ ही आपको थुली दे देंगे क्योंकि वह सप्प उन्होंने आप दर्द तो अगर जदों भी साढ़े सप्प लड़ता है तो सब तो पहला जिले के सरकारी अस्पताल से जाना कोई झाड़ा नहीं पवाना किसी जोगी को नहीं जाना किसी मणके वाले को नहीं जाना किसी आर एम पी डॉक्टर को नहीं सब तो पहला सरकारी जिले का हस्पताल उत्थे जाके उन्होंने दसना है कि साढ़े फलाना सप्प लड़िया आह रंग से वह आह डिजाइन से तो वह साढ़े ए एस बी लगाऊगा उस बिहाफ के उपर कि साढ़े सप्प कि ठीक है जी बनना नहीं है वह भी पता लग गया जी हूँ कुछ गल्ला जो फिल्म ने साढ़े मन के बिठा दी सप्पा के प्रति उन्होंने गलों उत्ते आप डिस्कशन करते हैं सब तो पहली गल है कि असी कह दें कि सप्प है जोड़ा वो असी दुध पिया के पुन कट नहीं करते ना बसंत अपनी नागपंचमी आती है उसके उत्ते असं सप्पा दुध पिया स्पैशली तौर पर फिर जाते मंदिर सप्प दुध नहीं पीता अगर असी सप्प को दुध पियाता सप्प अगर भुख हैगा तो वो अगर जो भी रखता कि उसने उसको पी लिया अगर सप्प ने दुध पी लिया और 15 दिन के उसको यूरिन या स्टूल के राही बाहर नहीं कढ़िया तो सप्प मर असी सप्प को दुध पिया के पुन नहीं खटते असी फाक करते ठीक है जी दुध पिया है कुत्ते पिया दो बिल्ली पिया दो मेरे वर्ग जो फड़न आता सप्प उन्होंने पिया दो चाह बना के पर सप्प को नहीं पिया सैकेंड थिंग कुछ लोग कहते भी सप्प जो फोटो खिंच लेंदा है जोड़ा बंदा उन्होंने मारता वो फोटो खिंच के सपनी भेज दें या सपनी फोटो खिंच के सप्प को भेज दें इदा का कोई कैमरा नहीं कैमरा सिर्फ साढ़े को मोबाइल ठीक है जी कोई फोटो नहीं तीजा कहें है कि सप्प को मार दो तो सपनी बदल लैन आती है सपनी मार दो तो सप्प आता बदल आते हैं सप्प 100% आते एक सप्प मारोंगे 10 आएंगे कुछ कुछ टाइम के इंटरवल्स तो बाद आएंगे कुछ घंटे बाद आ जाएंगे कुछ दो दिन आ जाएंगे कुछ 5-7 दिन हफ्ते आएंगे जरूर वो पिछले साइंटिफिक रीजन है जदों सप्प को असं मारते हैं तो सप्प का खून डुलता है उस जगह पुराने लोग बजुर्ग कहते होंगे जिथे सप्प का खून डुल गया उस जगह में फरदैल या तेजाब धो दो चंगी तरह धो दो उतों जरा खून है वो जाना चाहिए क्यों सर तो कहते होंगे सके असी उन्होंने जल्दी उन्होंने हौली हौली इग्नोर करते करते कुछ गलों असं वहम पर सुपरस्टिशन के बदलता कुछ असं मन लिया एज अ वहम के मानते हैं कुछ छड़ तो असं तेजाब वाली गल या फरनैल वाली गल छता असी करते हैं सप्प को मार दें उद सप्प को उतो चकते हैं टोआ पटते हैं मिट्टी दबता ज पानी के नहर कोई नाल वगदी होंगी वो छिड़ दें सप्प का खून उस जगह उत्ते डुलिया पै रह गया सप्प के खून के एक कैमिकल होंगे वह कैमिकल हवा के नाल रिएक्ट करके खुशबू पैदा उस खुशबू को असी नहीं सूंघ सकते सिर्फ सप्प सूंघ सकते तो सप्प के नोस्ट्रिल्स होंगे ने जो नक् होंगे है सप्प का वह बहुत ज़्यादा सेंसिटिव होंगे है बहुत दूर तो तकरीबन 1 या 1.5 किलोमीटर तो खुशबू सूंघ सकते सप्प इन्ना सेंसिटिव तो हूँ असी उस जगह पर मारिया उतों खुशबू उठी वो हवा के घुल गई चारों पास जिनी हवा तेजी वग रही है खुशबू भी फैल गई 1-1.5 किलोमीटर के एरिए अगर उत्थे होर सप्प बैठे है उस खुशबू सूंघणगे खुशबू सूंघते हुए खुशबू वल तुरना शुरू कर देंगे जितों खुशबू उठी सी उस जगह पर पहुँच जाएंगे उस जगह पर जो पहुँचते हैं असी कह दें भी एक मारिया दूजा आ गया बदला लैन वास्ते तो असी उन्होंने मार हूँ सानू की पहचान है कि असी सप्प मारिया से या सपनी मारी सानू कोई पहचान है किसी को भी सप्प से या सपनी से है जी किसी को पहचान नहीं हैगी अभी सिर्फ गलों ने भी सप्प मारिया से सपनी आ गई हो सकता है असी सप्प मारिया से दूजा भी सप्प ही आया हो सानू कोई पहचान तो वो आते क्यों ने गे खून डुलन का मतलब की हैगा उन्होंने नाल का एक बंदा मारिया मर चुके हैं तो वो तो रोन हो गया अफसोस करना यूनिटी है जानवर यूनिटी है एक असी कां या एक चिड़ी को मार के सड़ दी सड़क के उपर तो 20-25 चिड़िया या कां उत्थे इकट्ठे हो जाएंगे कां का दिन जिनी देर उन्होंने अखा तो ओझल नहीं होंगे पंछी जानवर यूनिटी है इंसाना च नहीं हैगी असी इतने कोई इंसान को डिग पे कोई गश खा के डिग पे नशा करके डिग पे असं फिर भी नहीं छक छड़कना पे ही करते हैं चलो तो इन्हें यूनिटी है यूनिटी करके एक जानवर असं मारा तो वो उपर 10 या 15 होर जानवर आ गए तो कोशिश असी यह करनी है कि असी एक भी नहीं मारना
ਜਿਹੜੇ ਡੰਡੇ ਨਾਲ ਮਾਰਾਂਗੇ ਉਸ ਡੰਡੇ ਦੇ ਵਿੱਚ ਵੀ ਖੂਨ ਰਹਿ ਜੂਗਾ ਸੱਪ ਦਾ, ਅਤੇ ਉਸ ਡੰਡੇ ਨੂੰ ਜਿੱਥੋਂ ਅਸੀਂ ਫੜਿਆ ਸੀਗਾ ਉਸ ਜਗ੍ਹਾ ਦੇ ਉੱਪਰ ਸਾਡੇ ਹੱਥਾਂ ਦਾ ਜਿਹੜਾ ਪਸੀਨਾ ਹੈਗਾ ਉਹਦੀ ਖੁਸ਼ਬੂ। ਹੁਣ ਫੋਟੋ ਖਿੱਚਣ ਵਾਲੀ ਗੱਲ ਦਿੱਤੇ ਆ ਜਾਂਦੀ ਹੈ, ਸੱਪ ਕਿਵੇਂ ਲੱਭ ਲੈਂਦੇ ਵੀ ਕਿਹੜੇ ਮਾਰਿਆ ਸੀਗਾ। ਚਾਰ ਬੰਦਿਆਂ 'ਚੋਂ ਇੱਕ ਬੰਦੇ ਨੇ ਸੱਪ ਮਾਰਿਆ ਸੀਗਾ ਤਾਂ ਸੱਪ ਸਿਰਫ ਉਸੇ ਬੰਦੇ ਦੇ ਕੋਲ ਜਾਊਗਾ, ਬਾਕੀ ਤਿੰਨਾਂ ਨੂੰ ਛੱਡ ਦੂਗਾ। ਕਿਉਂ ਛੱਡਦਾ ਹੈਗਾ? ਜਿਹੜੇ ਡੰਡੇ ਨਾਲ ਉਹਨੇ ਮਾਰਿਆ ਸੀ ਉਹਦੇ ਹੱਥਾਂ ਦੇ ਜਿਹੜਾ ਪਸੀਨਾ ਆਇਆ ਸੀ ਉਹਦੀ ਖੁਸ਼ਬੂ ਉਸ ਡੰਡੇ ਉੱਤੇ ਰਹੇਗੀ। ਨੱਕ ਸੈਂਸਿਟਿਵ ਜ਼ਿਆਦਾ ਹੋਣ ਕਰਕੇ ਉਹ ਖੁਸ਼ਬੂ ਨੂੰ ਸੁੰਘਦਾ ਹੋਇਆ ਉਸ ਇਨਸਾਨ ਤੱਕ, ਸਮਝ ਗਏ ਜੀ। ਸੋ ਅੱਗੇ ਤੋਂ ਕਦੇ ਵੀ ਕਿਸੇ ਵੀ ਜਾਨਵਰ ਨੂੰ ਮਾਰਨਾ ਨਹੀਂ, ਸਪੈਸ਼ਲੀ ਤੌਰ 'ਤੇ ਸੱਪ, ਗੋ, ਨਿਓਲਾ, ਇਹ ਜਾਨਵਰ ਜਿਹੜੇ ਐਕਸਟਿੰਕਟ ਹੋ ਰਹੇ ਨੇ, ਲੁਪਤ ਹੋ ਰਹੇ ਨੇ, ਗਾਇਬ ਹੋ ਰਹੇ ਨੇ। ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਮਾਰੀ ਜਾਂਦੇ ਇਹ ਗਾਇਬ ਹੋ ਰਹੇ ਨੇ। ਸਾਡਾ ਇਹ ਪਰਿਆਵਰਨ ਦਾ ਬਹੁਤ ਜ਼ਰੂਰੀ ਹਿੱਸਾ ਨੇ, ਇੱਕ ਸਾਡੀ ਫੂਡ ਚੇਨ ਹੁੰਦੀ ਹੈ। ਪੜ੍ਹੀਏ ਜੀ ਫੂਡ ਚੇਨ, ਜਿਵੇਂ ਇੱਕ ਡੱਡੂ ਹੁੰਦਾ ਉਸਨੂੰ ਸੱਪ ਖਾ ਜਾਂਦਾ, ਸੱਪ ਨੂੰ ਬਾਜ਼ ਖਾਂਦਾ, ਬਾਜ਼ ਨੂੰ ਕੋਈ ਹੋਰ ਜਾਨਵਰ ਖਾਂਦਾ, ਤਾਂ ਇੱਕ ਫੂਡ ਚੇਨ ਹੈ। ਅਸੀਂ ਫੂਡ ਚੇਨ ਦੇ ਵਿੱਚੋਂ ਇੱਕ ਹਿੱਸਾ ਤੋੜਤਾ ਤਾਂ ਉਹ ਫੂਡ ਚੇਨ ਰੁਕ ਗਈ। ਰੁਕਣ ਤੋਂ ਬਾਅਦ ਉੱਪਰਲੀ ਅਤੇ ਥੱਲੜੀ ਚੀਜ਼, ਬਚਾ ਲਓ ਅਸੀਂ ਇੱਕ ਜਾਨਵਰ ਮਾਰਤਾ, ਉੱਪਰਲੀ ਅਤੇ ਥੱਲੜੀ ਉਹ ਜਾਨਵਰ ਸਭ ਤੋਂ ਵੱਧ ਹੋ ਜਾਣਗੇ, ਉਹਦੇ ਤਾਦਾਦ ਵੱਧ ਜੂਗੀ। ਵਧਣ ਤੋਂ ਬਾਅਦ ਉਹ ਸਾਡੇ 'ਤੇ ਹਮਲਾ ਕਰ ਦੇਣਗੇ, ਫਿਰ ਵੀ ਤਾਂ ਉਸ ਵਕਤ ਅਸੀਂ ਕੁਛ ਨਾ ਕੁਛ ਹੱਲ ਕਰਾਂਗੇ। ਤਾਂ ਅੱਜ ਹੀ ਸਿਆਣੇ ਹੋ ਜਾਈਏ, ਅਸੀਂ ਜਾਨਵਰਾਂ ਨੂੰ ਮਾਰਨਾ ਬੰਦ ਕਰ ਦਿੰਦੇ। ਹੋਰ ਇਸ ਤੋਂ ਬਾਅਦ ਕਿਸੇ ਦਾ ਕੋਈ ਕੁਐਸਚਨ ਹੋਵੇ ਜੀ? ਨਹੀਂ, ਮੈਂ ਤੁਹਾਨੂੰ ਕੁਛ ਜਾਨਵਰ ਦਿਖਾ ਦਿੰਦਾ। ਕਿਹੜਾ ਸੱਪ ਹੈ ਜੀ ਇਹ? ਇਹ ਜੋ ਫੋਟੋ 'ਚ ਦੇਖ ਕੇ ਦੱਸ ਦਿੰਦੀ, ਰੈਡ ਸਨੇਕ ਹੈ ਜੀ, ਤਾਮਰ, ਇੰਡੀਅਨ ਰੈਡ ਸਨੇਕ, ਫਸਲੀ ਮਿੱਤਰ ਹੈਗਾ। ਇਹ ਕੁਛ ਨਹੀਂ ਕਹਿੰਦਾ, ਇਹਨੂੰ ਜਿਵੇਂ ਮਰਜ਼ੀ ਹੈਂਡਲ ਕਰ, ਬਾਈਟ ਕਰੂਗਾ, ਬਲੱਡ ਨਿਕਲੂਗਾ, ਪਰ ਬਾਈਟ ਕਦੋਂ ਕਰੂਗਾ? ਜਦੋਂ ਇਸ ਨੂੰ ਮੈਂ ਫੜ ਕੇ ਦੱਬ ਦੂੰਗਾ, ਦੱਬਣ ਦੇ ਉੱਤੇ ਇਹਨੂੰ ਕੀ ਹੋਊਗਾ, ਇਹਨੂੰ ਪਤਾ ਲੱਗ ਜੂਗਾ ਵੀ ਮੈਨੂੰ ਨੁਕਸਾਨ ਕੋਈ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਇਹ ਮੇਰੇ ਬਾਈਟ। ਹੁਣ ਮੈਂ ਇਹਨੂੰ ਸੋਫਟ ਹੈਂਡਡ ਫੜ ਕੀਤਾ ਹੋਇਆ ਹੈਗਾ, ਹੱਥਾਂ ਦੇ ਵਿੱਚ ਸੋਫਟਲੀ ਫੜਿਆ ਹੋਇਆ, ਅਤੇ ਇਹਨੂੰ ਲੱਗ ਰਿਹਾ ਵੀ ਮੈਂ ਕਿਸੇ ਟਾਹਣੀ ਦੇ ਉੱਤੇ ਲਮਕਿਆ ਹੋਇਆ ਹੈਗਾ। ਜਾਂ ਦੂਜੀ ਚੀਜ਼ ਕੀ ਹੈ, ਇਸਨੂੰ ਮੇਰੇ ਹੱਥਾਂ ਦੇ ਵਿੱਚੋਂ ਨਿੱਘ ਮਿਲ ਰਿਹਾ। ਸੱਪ ਕੋਲਡ ਬਲੱਡਡ ਐਨੀਮਲਸ ਹੁੰਦੇ, ਠੰਡੇ ਖੂਨ ਵਾਲੇ ਹੁੰਦੇ, ਸੱਪ ਜਾਂ ਰੈਪਟਾਈਲਸ ਜਿੰਨੇ ਵੀ ਹੁੰਦੀਆਂ, ਛਿਪਕਲੀਆਂ ਹੁੰਦੀਆਂ, ਆਪਾਂ ਦੇਖਦੇ ਹਾਂ ਕਿ ਛਿਪਕਲੀਆਂ ਦੀ ਪੂਛ ਛੱਡ ਕੇ ਭੱਜ ਰਹੀ, ਦੇਖੀਏ ਨਾ ਉਹ ਪੂਛ, ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਫੜਕਦੀ ਰਹਿੰਦੀ ਹੈ। ਉਹ ਕਿਉਂ ਫੜਕਦੀ ਹੈ ਕੋਈ ਦੱਸ ਸਕਦੇ ਜੀ? ਪੂਛ ਕਿਉਂ ਫੜਕਦੀ ਰਹਿੰਦੀ ਹੈ ਥੋੜ੍ਹੇ ਦਿਨ ਲਈ? ਕਿਸੇ ਨੇ ਕਦੇ ਸਰਚ ਕੀਤਾ? ਨਹੀਂ ਕੀਤਾ। ਆਪਣੇ ਦਿਮਾਗ ਦੇ ਵਿੱਚ ਨਰਵਸ ਨਰਵਸ ਹੁੰਦੀਆਂ, ਜਿਹੜਾ ਨਰਵਸ ਸਿਸਟਮ ਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਜੀ। ਛਿਪਕਲੀ ਦੀ ਜਿਹੜੀ ਪੂਛ ਹੁੰਦੀ ਹੈ, ਸਪਾਈਨਲ ਕੋਰਡ ਉਹਦੀ ਪੂਛ ਤੱਕ ਜਾਂਦੀ, ਉਸ ਤੋਂ ਬਾਅਦ ਉਹਦੀਆਂ ਨਰਵਸ ਹੁੰਦੀਆਂ ਉਸ ਦੇ ਵਿੱਚ ਫੈਲੀਆਂ। ਨਰਵਸ ਦੇ ਵਿੱਚ ਜਦੋਂ ਅਸੀਂ ਕਿਸੇ ਜਾਨਵਰ ਨੂੰ ਮਾਰ ਦਿੰਦੇ ਹਾਂ ਜਾਂ ਕੋਈ ਚੀਜ਼ ਤੋੜ ਦਿੰਦੇ ਹਾਂ, ਤਾਂ ਨਰਵਸ ਦੇ ਵਿੱਚ ਥੋੜ੍ਹੀ ਜਿਹੀ ਇਲੈਕਟ੍ਰੋਮੈਗਨੈਟਿਕ ਜਿਹੜੀ ਪਾਵਰ ਹੁੰਦੀ ਉਹ ਰਹਿ ਜਾਂਦੀ। ਉਹ ਜਿੰਨੀ ਦੇਰ ਉਹ ਪਾਵਰ ਰਹਿੰਦੀ ਉੰਨੀ ਦੇਰ ਉਹ ਚੀਜ਼ ਹਿਲਦੀ ਰਹਿੰਦੀ, 10-15 ਮਿੰਟ ਉਹ ਹਿਲਦੀ ਹੈ, ਉਸ ਤੋਂ ਬਾਅਦ ਠੰਡੀ ਹੋ ਜਾਂਦੀ, ਸ਼ਾਂਤ ਹੋ ਜਾਂਦੀ ਹੈ, ਕਿਉਂਕਿ ਉਹ ਨਰਵਸ ਦੇ ਅੰਦਰੋਂ ਜਿਹੜੀ ਤਾਕਤ ਸੀਗੀ ਉਹ ਖਤਮ ਹੋ ਜਾਂਦੀ, ਉਹਦੇ ਹਿੱਲਣ ਦਾ ਜਿਹੜਾ ਉਹ ਮੋਟਿਵ ਹੈਗਾ ਜਾਂ ਉਹਦੇ ਪਿੱਛੇ ਜਿਹੜਾ ਪਰਪਜ਼ ਹੋ ਗਿਆ, ਉਵੇਂ ਸੱਪ ਦਾ ਹੁੰਦਾ ਹੈਗਾ। ਸੱਪ ਠੰਡੇ ਖੂਨ ਦਾ ਹੁੰਦਾ। ਅਸੀਂ ਕਈ ਵਾਰੀ ਇਹ ਸੁਣਿਆ ਹੋਊਗਾ ਵੀ ਇੱਕ ਉਹ ਨੂੰ ਵੀ ਮਾਰਦੇ ਜਾਂ ਇੱਕ ਸਾਂਢੇ ਨਾਮ ਦਾ ਜਾਨਵਰ ਇੱਥੇ ਆਪਣੇ ਕਚਹਿਰੀਆਂ 'ਚ ਜਾਨਵਰ ਲੈ ਕੇ ਬੈਠੇ ਹੁੰਦੇ, ਛਿਪਕਲੀ ਜੀ ਹੁੰਦੀ ਹੈ ਵੱਡੀ ਸਾਰੀ, ਉਹ ਜਿਉਂਦੀ ਬੈਠੀ ਹੁੰਦੀ ਹੈ, ਉਹਨੂੰ ਕੁਛ ਕੁ ਹਿੱਸਾ ਵੱਢ ਲੈਂਦੇ ਆ ਤਵੇ ਉੱਤੇ ਪਕਾਉਂਦੇ ਨੇ, ਅਗੇ ਪਕਾ ਕੇ ਉਹ ਜੋ ਤੇਲ ਬਣਦਾ ਤਾਂ ਸਾਨੂੰ ਦੇ ਦਿੰਦੇ। ਦੇਖਿਆ ਜੀ, ਬਹੁਤ ਸਾਰੇ ਲੋਕ ਇਕੱਠੇ ਹੋਏ ਹੋਏ, ਉਹਨੂੰ ਕਹਿੰਦੇ ਨੇ ਜੀ ਇਹ ਕਿ ਬੜੀ ਵਧੀਆ ਇਹ ਗਰਮ ਹੁੰਦਾ ਤੇਲ ਹੱਡਾਂ ਵਾਸਤੇ ਜਾਂ ਹੋਰ ਵਧੀਆ ਹੁੰਦਾ ਸੱਤਾਂ ਵਾਸਤੇ। ਉਹ ਕਿਉਂ ਹੁੰਦਾ ਇੱਦਾਂ? ਕੋਲਡ ਬਲੱਡਡ ਹੋਣ ਕਰਕੇ ਉਸ ਜਾਨਵਰ ਨੂੰ ਦਰਦ ਨਹੀਂ ਹੁੰਦਾ। ਹੁਣ ਅਗਰ ਇਹ ਸੱਪ ਦੇ ਵੀ ਅਗਰ ਸੱਟ ਲੱਗਦੀ ਹੈ ਕੋਈ, ਤਾਂ ਇਹਨੂੰ ਦਰਦ ਨਹੀਂ ਹੋਊਗਾ, ਸਿਰਫ ਇੱਕ ਫੀਲ ਆਊਗੀ ਵੀ ਇਹਦੇ ਸਰੀਰ ਦੇ ਨਾਲ ਕੋਈ ਹਲਚਲ ਹੋ ਰਹੀ ਹੈ, ਕੁਛ ਟੱਚ ਹੋ ਰਿਹਾ, ਸਿਰਫ ਫੀਲ ਆ, ਹੋਰ ਇਸ ਤੋਂ ਬਿਨਾਂ ਨੂੰ ਕੁਛ ਨਹੀਂ ਪਤਾ। ਦੇਖੋ ਕਿੱਡਾ ਵਧੀਆ ਮੂੰਹ ਹੈ, ਸੋਹਣਾ ਜਿਹਾ। ਅਸੀਂ ਲੋਕ ਦੇਖਦੇ ਹਾਂ ਵੀ ਸੱਪ ਹੈ ਇਹਨੂੰ ਮਾਰ। ਸੋ ਜਿੰਨੀ ਦੇਰ ਤੁਸੀਂ ਜਾਨਵਰ ਨਾਲ ਪਿਆਰ ਨਹੀਂ ਕਰੋਗੇ ਉੰਨੀ ਦੇਰ ਇਹ ਮਰ ਜਾਵੇ। ਕਿਹੜਾ ਸੱਪ ਹੈ ਜੀ? ਰੈਡ ਸਨੇਕ ਹੀ ਹੈ, ਤਾਮਰ। ਇਹ ਵੀ ਕੁਛ ਨਹੀਂ ਕਹਿੰਦਾ, ਸੇਮ ਉਹੀ ਪ੍ਰੋਸੈਸ ਹੈ ਇਹਦਾ ਵੀ, ਬਿਲਕੁਲ।
कोल्ड ब्लडेड है, हाथ लगा के देख सकते हो ठंडा है सब। यह सप की पहचान की है कि खासियत की है मुँह से बाइक कर, जो इन किसी ने फट लिया हूँ मैं फट रखेगा यह मेरे मुँह से हमला करूँगा। दूजा की है जो इसमें फटते हैं अभी तो यह अपनी बॉडी के कैमिकल रिलीज करता है जिसके एक बहुत गंदी स्मैल है, स्मैल छड़ जो इसको अभी टच करा या कोई भी जानवर इसको फट लिया उसने मुँह ना फट लिया तो उपर वो उपर स्मैल छड़ स्मैल ना की होंगे है वो जो उसको गंदी स्मैल आऊगी तो जानवर उसको छड़ के भाग, पर मैं छड़ नहीं सकता फिर तुम भागोगे ना। तो यह भी रेड स्नेक है, यहाँ फेवरेट खाना है चूहे टट्टू छिपकलियाँ तोतिया के बच्चे छोटी छोटी चिड़िया के बच्चे उन्होंने अंडे वो सारा कुछ जोड़े लंबे उच्चे दरख्त होंगे ने उन्होंने यह ज़्यादा पाया जाता है। दरख्तों उपर बड़ी तेजी चढ़ता है, भजन च बहुत तेज होंगे बहुत फास्ट होंगे दरख्तों के उपर चढ़ता है तोतिया के बच्चों खाना। हूँ इस वक्त मैं इसको फड़िया होगा तो मैं एक वाइब्रेशन पैदा हो रही है बॉडी के अंदरों, उस वाइब्रेशन तो पता लग रहा है भी यह हल्का हल्का गुस्से जा रहा है गुरगुर की आवाज कट गया। ठीक है जी, एयर एस हूँ आ जाते हैं कोबरे, आ कोबरे देख रहे जी सारे दिख रहे जी सारे आटे का इन्हें फंड चुकया होगा। फंड चकन का मतलब की हैगा डेंजर है, इनू यह लग रहा है कि सामने वाला इंसान या सामने कोई चीज़ हिल रही है, जो कोई भी चीज़ हिलूगी तो यह फंड चक हूँ। कोबरा सप है जरा जितने भी सप अपने इंडिया के हो सब तो सियाण है, वो किमें है यदि सियाणता दसदा क्यों सियाण है। कोबरिया के सब तो सियाणा सप है ज सब तो व्डा सप है किंग कोबरा जो 15 तो 20 फुट का होगा 5 फुट का वो सप सब तो सियाणा सप है कोबरिया के उदू हल हौली हौली डाउन प्रजाति आ जाते हैं थोड़े थोड़े सियाणा पैदा ही घटते। तो हम सियाने किमें है जी मान लें भी सप साढ़े को इतने बैठे साढ़े तो 5 फुट की दूरी उत्ते बैठा जा एक सप बैठा से असी उसको देख लिया उसको देख के असी 5 फुट की दूरी से खड़ गए देखने वास्ते उसू जी उसू डरा के साढ़े एरिए बाहर कटने तो सप ने सू 5 फुट की एरिए तो दूरी को देख लिया। तो सप सब तो पहली हरकत ही करेगा जो वो देखेगा भी कोई हलचल हो रही है, जो असी चलते हैं धरती कंबदी है सप्पा लिए धरती कंबदी है वैसे तो सप जी जीभ कढ़ता बजाता बाहर आ धामन भी कढ़ रहे इसका यह आपका एरिया देख रहे थे कि किन्ना मैं सेफ है मैंने कोई डरता नहीं है किसी को सू मारता नहीं। तो असी हूँ जो कोबरा है कोबरे के असं नेड़े जावे तो यह आपकी जीभ बाहर कटूगा डिटेक्ट करूंगा भी की हो रहा है कहो जी हलचल। असी नेड़े चले गए थोड़ा जहा हिलडुल किया तो सब को पता लग गया कि कोई मेरे चीज़ नेड़े है कोई जानवर है जा कोई इंसान है जो मैं मार सकता। तो सब तो पहला स्टैप सप आपका फुट चक लूगा एक फिर भी असं नहीं हटते फिर असी एक फुट होर उसके नेड़े चले होर नेड़े होवे तो सप सीटी मारन की आवाज़ कटनी शुरू कर दूंगा हिस्सा आवाज़ कटता होगा जब मेरे को मोबाइल के वीडियोज़ है मैं तुम्हें सुना दूंगा उदा की आवाज़ कटनी शुरू कर जेकर साडा कुकर सीटी मारता है उदा दिन आवाज़ उस सैकेंड है जी प्रेजेंस है ये आपकी प्रेजेंस शो करता सूँ भी मैं बैठा है मेरे वाल ना असी फिर भी नहीं हटते फिर असी होर नेड़े हो जाते हैं फिर यह सूँ ड्राई बाइट शुरू ड्राई बाइट का मतलब की होंगे फुट चक्या होया धरती के उपर इदा फण मारूगा आपका तो वापस चला गया वो ड्राई बाइट होंगी ये सानू डरा रहा है भी मैं दंदी बढ़ सकता फिर भी असं नहीं बढ़ते असं बहुत नेड़े हो जाते गल से हाथ पाने जाते हैं उस वक्त साढ़े ने फाइट कर तो सप कि सियाणा है सानू उन्हें प्रेजेंस शो की भी मेरे वाल ना आओ पर असं नहीं हटते असं सोचते भी नहीं यार सप है कहूँ इतों कट के असं बाहर छड़ या मार कोई भी इंसान है कोई भी जानवर है जो उसको लगेगा कि वो जान को खतरा है वो उदों अटैक करूंगा सर ठीक है जी। जो सप ने देखा भी इंसान मेरे बहुत ज़्यादा जो जानवर मेरे बहुत ज़्यादा नेड़े आ चुके हैं हूँ मेरे से ही अटैक कर दूंगा तो उदू पहला सप अटैक सप को देखता की है जिमें असी एक दूजे देख रहे हैं सानू रंग बिरंगे कपड़े बैठे हुए देख रहे हैं सप को इदा नहीं देखता सर सप को देखता सिर्फ अल्ट्रा वर्ल्ड जू बी जिन्होंने कह दें जरा जामनी या लाल या संतरी रंग के खून दौड़ता हुआ देख रहे
ਹੁਣ ਇੱਕ ਨੋਰਮਲ ਇਨਸਾਨ ਹੈਗਾ ਜਿਹਦਾ ਬੀ ਪੀ ਨੋਰਮਲ ਹੈ, ਉਹ ਸੱਪ ਦੇ ਸਾਹਮਣੇ ਖੜਾ ਹੈਗਾ, ਸੱਪ ਨੂੰ ਪਤਾ ਹੈਗਾ ਵੀ ਉਹਦਾ ਨੋਰਮਲ ਟੈਂਪਰੇਚਰ ਹੈ, ਖੂਨ ਦਾ ਬਲੱਡ ਦਾ ਸਰਕੂਲੇਸ਼ਨ ਨੋਰਮਲ ਹੈ, ਉਸਨੂੰ ਨੋਰਮਲ ਹੈ। ਜਦੋਂ ਉਸਨੇ ਦੇਖਿਆ ਵੀ ਉਸਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਨੋਰਮਲ ਤੋਂ ਹੌਲੀ ਹੌਲੀ ਵੱਧਣਾ ਸ਼ੁਰੂ ਹੋ ਗਿਆ, ਵੱਧਦਾ ਸਾਡਾ ਟੈਂਪਰੇਚਰ ਕਦੋਂ ਹੋਏਗਾ, ਬਲੱਡ ਸਰਕੂਲੇਸ਼ਨ ਕਦੋਂ ਵੱਧਦਾ, ਜਦੋਂ ਅਸੀਂ ਡਰ ਜਾਂਦੇ, ਅਸੀਂ ਡਰਦੇ ਮਾਰੇ ਆਪਦਾ ਬਲੱਡ ਸਰਕੂਲੇਸ਼ਨ ਵਧਾ ਲੈਂਦੇ, ਬੀ ਪੀ ਵੱਧ ਜਾਂਦਾ। ਹੁਣ ਸੱਪ ਨੇ ਸਾਨੂੰ ਦੇਖ ਲਿਆ ਵੀ ਇਹਦਾ ਖੂਨ ਵੱਧਣਾ ਸ਼ੁਰੂ ਹੋ ਗਿਆ, ਤਾਂ ਉਸ ਵਕਤ ਸੱਪ ਨੂੰ ਕੀ ਅਜ਼ੂਮ ਹੁੰਦਾ ਹੈਗਾ, ਸੱਪ ਨੂੰ ਇਹ ਲੱਗਦਾ ਹੈਗਾ ਵੀ ਇਸ ਬੰਦਾ ਜਾਂ ਜਾਨਵਰ ਡਰਿਆ ਹੋਇਆ ਮੇਰੇ 'ਤੇ ਅਟੈਕ ਕਰੂਗਾ, ਮੈਨੂੰ ਮਾਰੂਗਾ, ਕਿਉਂਕਿ ਮੇਰੇ ਤੋਂ ਡਰਿਆ ਹੈਗਾ ਤਾਂ ਮੇਰੇ ਉੱਪਰ ਅਟੈਕ ਕਰੂਗਾ। ਉਹ ਹੋਰ ਜ਼ਿਆਦਾ ਬੀ ਪੀ ਵੱਧ ਜਾਂਦਾ ਹੈਗਾ, ਕਿਉਂਕਿ ਜਿਵੇਂ ਜਿਵੇਂ ਸੱਪ ਨੇ ਫਣ ਚੱਕ ਲਿਆ, ਫਿਰ ਸੀਟੀ ਕੱਢਣੀ ਸ਼ੁਰੂ ਕਰਤੀ, ਫਿਰ ਉਹਨੇ ਟਰਾਈ ਬਾਈ ਦਿੱਤੀ, ਤਾਂ ਹੋਰ ਇਨਸਾਨ ਜ਼ਿਆਦਾ ਡਰ ਗਿਆ। ਲਾਸਟਲੀ ਜਦੋਂ ਸੱਪ ਦੇਖਦਾ ਹੈਗਾ ਵੀ ਇਹਦਾ ਹੁਣ ਬੀ ਪੀ ਬਹੁਤ ਜ਼ਿਆਦਾ ਵੱਧ ਚੁੱਕਿਆ, ਇਸ ਤੋਂ ਬਾਅਦ ਇਹ ਮੇਰੇ 'ਤੇ ਹਮਲਾ ਕਰੂਗਾ, ਉਸ ਤੋਂ ਪਹਿਲਾਂ ਉਹ ਸਾਡੇ ਉੱਤੇ ਹਮਲਾ ਕਰਕੇ ਸਾਨੂੰ ਮਾਰ, ਠੀਕ ਹੈ ਜੀ। ਤਾਂ ਕਦੇ ਵੀ ਸੱਪ ਦੇ ਇੰਨੀ ਨੇੜੇ ਨਹੀਂ ਹੋਣਾ ਕਿ ਸੱਪ ਨੂੰ ਇਹ ਲੱਗੇ ਵੀ ਉਸਨੂੰ ਖਤਰਾ ਹੈ। ਪੁਰਾਣੇ ਟਾਈਮਾਂ ਦੇ ਵਿੱਚ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਸੱਪ ਦਿਖ ਜੇ ਤਾਂ ਇੱਦਾਂ ਬਿਲਕੁਲ ਸਟੇਬਲ ਹੋ ਕੇ ਖੜ੍ਹ ਜਾਓ, ਸਾਵਧਾਨ ਹੋ ਕੇ ਹੱਥ ਜੋੜ ਲਓ, ਆਪਦੇ ਰੱਬ ਨੂੰ ਯਾਦ ਕਰਨਾ ਸ਼ੁਰੂ ਕਰ। ਉਹ ਕਿਉਂ ਕਹਿੰਦੇ ਸੀਗੇ ਰੱਬ ਨੂੰ? ਤਾਂ ਹੁਣ ਚਲੋ ਹੈ ਜੀ, ਨੋਰਮਲਾਈਜ਼ ਆਪਦੀ ਉਹ ਬੀ ਪੀ ਨੂੰ ਨੋਰਮਲਾਈਜ਼ ਕਰਦੇ ਸੀਗੇ। ਜੋ ਸੱਪ ਨੂੰ ਦੇਖ ਕੇ ਉਹਨਾਂ ਦੇ ਮਨ 'ਚ ਜਿਹੜਾ ਡਰ ਪੈਦਾ ਹੋ ਗਿਆ, ਉਹ ਅੱਖਾਂ ਮੀਚ ਕੇ ਹੱਥ ਜੋੜ ਕੇ ਖੜ੍ਹ ਜਾਂਦੇ ਸੀਗੇ, ਕੋਈ ਹਲਚਲ ਨਹੀਂ ਕਰਦੇ ਸੀਗੇ। ਉਹਦੇ ਪਿੱਛੇ ਦੋ ਰੀਜ਼ਨ ਸੀਗੇ। ਸੱਪ ਨੂੰ ਇਹ ਲੱਗਦਾ ਸੀਗਾ ਕਿ ਕੋਈ ਹਲਚਲ ਨਹੀਂ ਹੋ ਰਹੀ, ਤਾਂ ਉਹਦੇ ਵਾਸਤੇ ਉਹ ਪੱਥਰ ਹੈ, ਉਹ ਸਾਡੇ ਪੈਰਾਂ ਦੇ ਉੱਤੋਂ ਦੀ ਹੋ ਕੇ ਲੱਗ ਜੂਗਾ। ਜਦੋਂ ਅਸੀਂ ਮਾੜੀ ਜਿਹੀ ਹਲਚਲ ਕੀਤੀ, ਪੈਰ ਨੂੰ ਚੱਕਿਆ, ਉਹਦੇ ਨਾਲ ਦੀ ਨਾਲ ਬੈਠ ਕਰੀ, ਤਾਂ ਅਸੀਂ ਚੁੱਪ ਕਰਕੇ ਹੱਥ ਜੋੜ ਕੇ ਖੜ੍ਹ ਕੇ ਸਟੇਬਲ ਹੋ ਗਏ, ਤਾਂ ਉਹਨੂੰ ਲੱਗੂਗਾ ਕਿ ਇਹ ਕੋਈ ਖੰਭਾ ਜਾਂ ਕੋਈ ਪੱਥਰ ਪਿਆ ਜਾਂ ਕੋਈ ਮਤਲਬ ਬੇਜਾਣ ਵਾਲੀ ਚੀਜ਼ ਹੈ, ਤਾਂ ਉਹ ਸਾਡੇ ਪੈਰਾਂ ਉੱਤੋਂ ਦੀ ਹੋ ਕੇ ਜਾਂ ਪੈਰਾਂ ਦੇ ਬਚਾਲ ਦੀ ਹੋ ਕੇ ਉਹ ਆਪਦੇ ਰਾਹੇ ਪੈ। ਦੂਜਾ ਕੀ ਹੁੰਦਾ ਸੀਗਾ ਸਾਡੇ ਵਾਸਤੇ, ਕੀ ਹੁੰਦਾ ਸੀਗਾ, ਅਸੀਂ ਆਪਦੇ ਅੱਖਾਂ ਬੰਦ ਕਰ ਲੈਂਦੇ ਸੀ ਤਾਂ ਅਸੀਂ ਰੱਬ ਨੂੰ ਯਾਦ ਕਰਦੇ ਸੀ। ਰੱਬ ਨੂੰ ਯਾਦ ਕਰਨ ਦਾ ਮਤਲਬ ਹੈ ਵੀ ਰੱਬ ਨਾਲ ਸਤੁਤੀ ਜੋੜ ਲੈਂਦੇ ਸੀ, ਅਸੀਂ ਇਹ ਭੁੱਲ ਜਾਂਦੇ ਸੀ ਵੀ ਅਸੀਂ ਕਿੱਥੇ ਖੜ੍ਹੇ ਹਾਂ ਜਾਂ ਸਾਡੇ ਕੋਲ ਕੋਈ ਖਤਰਨਾਕ ਜਾਨਵਰ ਵੀ ਹੈ, ਤਾਂ ਅਸੀਂ ਭੁੱਲ ਕੇ ਰੱਬ ਨਾਲ ਜੁੜ ਜਾਂਦੇ ਸੀਗੇ, ਅੱਖਾਂ ਬੰਦ ਹੁੰਦੀਆਂ, ਸਾਡਾ ਜਿਹੜਾ ਬੀ ਪੀ ਹੁੰਦਾ ਸੀ ਉਹ ਨੋਰਮਲ ਹੁੰਦਾ ਸੀ। ਇਸ ਕਰਕੇ ਉਹਨਾਂ ਨੇ ਇਹ ਗੱਲਾਂ ਬਣਾਈਆਂ ਸੀਗੀਆਂ। ਅੱਜ ਦੀ ਡੇਟ 'ਚ ਵੀ ਇਹੋ ਜਿਹੇ ਲੋਕ ਮਿਲਦੇ ਆ ਜਿਹੜੇ ਕਹਿੰਦੇ ਆ ਵੀ ਰੱਬ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ, ਉਹ ਰੱਬ ਨੂੰ ਫਿਰ ਯਾਦ ਕਰਨ ਵਾਸਤੇ ਫਿਰ ਉਹ ਮੰਤਰ ਪੜ੍ਹਨੇ ਸ਼ੁਰੂ ਕਰ ਦਿੰਦੇ, ਉਹ ਅੱਡ ਅੱਡ ਤਰ੍ਹਾਂ ਦੀਆਂ ਕਹਾਣੀਆਂ ਕਰਦੇ, ਉਹ ਇਹਦੇ ਪਿੱਛੇ ਕੋਈ ਲੱਗਦੀ। ਤਾਂ ਇਹ ਹੈ ਜੀ ਕੋਬਰਾ, ਇਹਦੇ ਜਿਹੜਾ ਬੁੱਢ ਹੈਗਾ ਇਹਨੂੰ ਮੈਂ ਬਾਹਰ ਤਾਂ ਨਹੀਂ ਕੱਢਦਾ ਕਿਉਂਕਿ ਇਹਨੂੰ ਬਾਹਰ ਕੱਢਣ ਨਾਲ ਆਪਾਂ ਨੂੰ ਨੁਕਸਾਨ ਹੋ ਸਕਦਾ, ਕਿਉਂਕਿ ਇਹਨੂੰ ਜਦੋਂ ਵੀ ਬਾਹਰ ਕੱਢਾਂਗੇ ਇਹਨੇ ਬਾਈਟ ਕਰਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਕਿ ਮੈਂ ਬਾਈਟ ਕਰਕੇ ਭੱਜ ਜਾਵਾਂ। ਮੈਂ ਆਪਦੇ ਨਾਲ ਗਲਵਸ ਲੈ ਕੇ ਆਇਆ ਹੈਗਾ, ਗਲਵਸ ਪਾ ਕੇ ਇਹਨੂੰ ਚੱਕੂੰਗਾ, ਪਰ ਫਿਰ ਵੀ ਮੇਰੇ ਜਿਹੜਾ 3 ਵਾਰੀ ਬਾਈਟ ਹੋਈ ਆ ਉਹ ਗਲਵਸ ਦੇ ਵਿੱਚ ਦੀ ਹੋਈ, ਮੇਰੇ ਗਲਵਸ ਪਾਇਆ ਹੋਇਆ ਸੀ, ਫਿਰ ਵੀ ਉਹਦੇ ਅੰਦਰ ਦੀ ਉਸਨੇ ਸੱਪ ਨੇ ਦੰਦ ਮਾਰ ਦਿੱਤਾ, ਜ਼ਹਿਰ ਅੰਦਰ ਚਲੀ ਗਈ, 10 ਇੰਜੈਕਸ਼ਨ ਲੱਗੇ, ਹੁਣ ਵੀ ਹਰ 6 ਮਹੀਨਿਆਂ ਬਾਅਦ ਇੰਜੈਕਸ਼ਨ ਲੱਗੇ। ਪਰ ਇੱਕ ਕੀੜਾ ਹੈਗਾ ਇੱਕ ਮਨ ਦੇ ਅੰਦਰ ਦਿਮਾਗ 'ਚ ਫਸਿਆ ਹੋਇਆ ਵੀ ਚਾਹੇ ਮੈਨੂੰ ਮਾਰ ਦੇਣ ਪਰ ਮੈਂ ਇਹਨਾਂ ਨੂੰ ਬਚਾਉਣਾ, ਤਾਂ ਇਹਨੂੰ ਆਪਾਂ ਇੱਦਾਂ ਹੀ ਦੇਖ ਲੈਂਦੇ ਹਾਂ। ਆਹ ਜਿਹੜਾ ਵੱਡਾ ਡੱਬਾ ਹੈਗਾ ਇਹਦੇ ਵਿੱਚ ਵੀ ਸੱਪ ਹੈਗਾ ਕੋਬਰਾ, ਇਹ ਮੈਂ ਰਾਤ ਖੜਿਆ ਹੈਗਾ, ਸਾਡੇ ਬਠਿੰਡੇ ਐਗਰੀਕਲਚਰ ਡਿਪਾਰਟਮੈਂਟ ਹੈਗਾ ਉਹਦੇ ਵਿੱਚ ਜਿਹੜੇ ਉਹਨਾਂ ਦੇ ਔਫਿਸਰ ਨੇਗੇ ਉਹਨਾਂ ਦੇ ਰੂਮ ਦੇ ਵਿੱਚ ਨਾਲ ਹੀ ਵਾਸ਼ਰੂਮ ਹੁੰਦਾ ਜਿਹੜਾ, ਉੱਥੇ ਵਾਸ਼ਰੂਮ ਦੇ ਵਿੱਚ ਬੈਠਾ ਸੀ। ਉਹ ਤਾਂ ਚਲੋ ਮੁੰਡਾ ਆਇਆ, ਉਹਨੇ ਰਾਤ ਨੂੰ ਆਪਦੇ ਭਾਂਡੇ ਧੋਤੇ ਸੀਗੇ, ਧੋ ਕੇ ਉਹ ਜਦੋਂ ਜਾਣ ਲੱਗਿਆ ਤਾਂ ਵਾਸ਼ ਬੇਸਿਨ ਦੇ ਬਿਲਕੁਲ ਨੀਚੇ ਬੈਠਾ ਸੀਗਾ, ਉਹ ਡਰ ਕੇ ਦੂਰ ਭੱਜਿਆ ਸੱਪ, ਉਹ ਤੋਂ ਡਰ ਕੇ ਦੂਰ ਭੱਜਿਆ ਅਤੇ ਉਹ ਨਾਲ ਹੀ ਵਾਸ਼ਰੂਮ ਸੀਗਾ ਉਹਦੇ ਪਿੱਛੇ। ਜੇ ਬਾਈ ਚਾਂਸ ਉਹਦੀ ਨਿਗਾਹ 'ਚ ਨਹੀਂ ਆਉਂਦਾ ਜਾਂ ਉਹ ਇਗਨੋਰ ਕਰ ਦਿੰਦਾ ਵੀ ਛੱਡ ਆਪਾਂ ਕੀ ਲੈਣਾ, ਆਪੇ ਰਾਤ ਨੂੰ ਭੱਜੂਗਾ, ਤਾਂ ਕੀ ਹੋਣਾ ਸੀਗਾ, ਉਹਨੇ ਹੌਲੀ ਹੌਲੀ ਖਿਸਕਦੇ ਹੋਏ ਔਫਿਸ 'ਚ ਆ ਜਾਣਾ ਸੀਗਾ, ਕੁਰਸੀ ਥੱਲੇ ਬਹਿਣਾ ਸੀ ਜਾਂ ਟੇਬਲ ਥੱਲੇ ਬੈਠਣਾ ਸੀਗਾ, ਸਵੇਰੇ ਔਫਿਸਰ ਆਉਂਦੇ ਉਹਨਾਂ ਨੇ ਵੀ ਮਾੜਾ ਮੋਟਾ ਪੈਰ ਫਲਾਉਣਾ ਸੀਗਾ, ਜੇ ਉਹਦੇ ਲੱਗ ਜਾਂਦਾ ਤਾਂ ਉਹਨੇ ਨਾਲ ਦੀ ਨਾਲ ਬਾਈਟ ਕਰ ਲੈਣਾ ਸੀ ਅਤੇ ਔਫਿਸਰ ਦੀ ਪ੍ਰੋਬਲਮ, ਤਾਂ ਉਹਨੇ ਇਗਨੋਰ ਨਹੀਂ ਕੀਤਾ, ਉਹਨੇ ਨਾਲ ਦੀ ਨਾਲ ਰਾਤ ਨੂੰ ਮੈਨੂੰ ਤਕਰੀਬਨ 10:30 ਕਾਲ ਆਈ ਹੈਗੀ, ਤਾਂ ਮੈਂ ਉਸੇ ਵਕਤ ਜਾ ਕੇ ਇਸਨੂੰ ਕੋਬਰੇ ਨੂੰ ਰੈਸਕਿਊ ਕੀਤਾ। ਬੜਾ ਗੁੱਸੇ 'ਚ ਸੀਗਾ ਇਹ, ਤਕਰੀਬਨ ਇੰਨੀ ਕੁ ਲੰਬਾਈ ਹੈ ਇਹਦੀ, ਇੰਨਾ ਮੋਟਾ ਹੈਗਾ, ਫੜ ਚੱਕ ਕੇ ਬੈਠਾ ਰਿਹਾ ਜਿੰਨੀ ਦੇਰ ਬੈਠਾ ਰਿਹਾ। ਤਾਂ ਦੂਜੀ ਗੱਲ, ਜਿੰਨੇ ਵੀ ਇਹ ਡੱਬਿਆਂ ਦੇ ਵਿੱਚ ਸੱਪ ਨੇਗੇ ਸਾਰਿਆਂ ਦੇ ਵਿੱਚ ਮੋਰੀਆਂ ਨੇਗੀਆਂ, ਕਈ ਵਾਰੀ ਲੋਕਾਂ ਨੂੰ ਇਹ ਪਤਾ ਹੋ ਜਾਂਦਾ ਹੈ ਵੀ ਪਤਾ ਨਹੀਂ ਸੱਪ ਦੇ ਵਿੱਚ ਜਿਉਂਦੇ ਕਿਵੇਂ ਰਹਿੰਦੇ ਆ, ਉੱਪਰ ਮੋਰੀਆਂ ਕੀਤੀਆਂ ਹੋਈਆਂ ਇਸ ਡੱਬੇ ਦੇ ਵਿੱਚ, ਆ ਸਾਈਡਾਂ ਉੱਤੇ ਮੋਰੀਆਂ ਨੇ ਸਾਰਿਆਂ ਦੇ ਵਿੱਚ, ਇਹਨਾਂ 'ਚ ਵੀ ਮੋਰੀਆਂ ਨੇ, ਇਹਦੇ ਇੱਦਾਂ ਕੀਤੀ ਹੋਈ ਹੈ, ਤਾਂ ਉਹਦੇ ਵਿੱਚ ਦੀ ਇਹਨਾਂ ਨੂੰ ਸਾਹ ਆਉਂਦਾ ਦਿੱਤਾ, ਆਹ ਸਾਈਡਾਂ 'ਤੇ ਮੋਰੀਆਂ ਇਹਨਾਂ ਨੂੰ। ਆ ਦੇਖੋ ਹੁਣ ਇਹਨੂੰ ਇਹ ਲੱਗ ਰਿਹਾ ਹੈਗਾ, ਦੇਖੋ ਸੱਪ ਤੁਸੀਂ ਕਹਿੰਦੇ ਸੀ ਵੀ ਬੀਨ ਦੇ ਉੱਪਰ ਨੱਚਦਾ ਹੈਗਾ, ਬਸ ਆਹ ਪੋਜੀਸ਼ਨ ਹੈ ਨੱਚੋ।
जिन्ना इनू छेड़ांगे उन्ना ही गुस्से चाहता रहूँगा, गुस्से चाहिए उन्ना फाड़ूगा और ज़्यादा उपर चक लूँगा और बाइट करने की कोशिश करूँगा। उन्हें बाइट करने की कोशिश कर रहा है पर डब्बा बच्चे आ जाता ता ही अपने उत्ते कोई नुकसान नहीं। क्लीयर है सारा? उस तो बाद आ जाता है लास्ट है जरा आ मेरा चैनल है जी सनी जोड़ा इतने हूँ अजकल मैं स्नेक लिख लिया पहला ही 42-55 लिखा हुआ जो मैंने यूट्यूब ने नाम दिता स इस चैनल में भी तुम सबसक्राइब कर सकते हो यूट्यूब के उपर बोलता है सनी जोड़ा भी लिख दूंगे उसे उत्थे भी ता भी आ जाए सबसक्राइब करके वीडियोज़ देख सकते हो जिन्हें भी सप मैं फटता है वो सारे की एक वीडियो बना के इस चैनल पर पाँदा है प्लस सारा कुछ दसता है कि सप है जहर वाला है या बिना जहर वाला है तो ये कि तरह के जहर। उस बाद मान लो थोड़ा किसी नंबर चाहिए है मेरा वैसे ठीक है मैं फोटो भी ले सकते हो इसकी। उस तो बाद गूगल के जाने आप गूगल की सर्च बार होंगी है ना सा गूगल की एक लाइन होंगी थे सर्च करने की जाके अं स्नेक बठिंडा लिख देंगे तो सब तो पहले नंबर पर मेरा नाम आऊगा सनी जोड़ा स्नेक कैचर नाल ही फोन नंबर वाला जो आईफोन होंगे है फोन वाला वो बनी हुई है कॉल वाला जो होंगे वह क्लिक करा तो थोड़े न्यूमेरिक कीपैड के मेरा कॉन्टैक्ट नंबर तुम उस उतों देख के भी मैं कॉल कर सकते हूँ। आ जाता है खर्चे की गल बठिंडा शहर के मैं फ्री ऑफ कॉस्ट सप फटता है रामपुरे जो मैं आना होंगे तो मैं तेल का खर्चा बहुत पैदा है क्योंकि कार से आना पैदा है या बाइक से आना तो दोनों में मैं तेल का खर्चा काफ़ी ज़्यादा पैदा है तो मैं सिर्फ तेल का खर्चा ही लेता है और कुछ नहीं लगता वो भी अगले की मर्जी होंगी अगले उत्ते छड़ दिंदा मैं मंग के कुछ नहीं लगता अगले उत्ते छड़ दिंदा जो थोड़ा ठीक लगता वो दे दो मेरी आपका कुछ नहीं तो उन्ना करके तो स्नेक सेफली रेस्क्यू करके जिन्हें घर बैठा होंगे उन्होंने उसके बारे सारा कुछ दस के सैटिस्फाई करके उन्होंने उस तो बाद मैं उतों चला जाता है और जाते हुए रस्ते मैं सप्पा छड़ लिया खेत हूँ भी मेरे को चार सप्प ने इन्हों चार मैं जाते हुए रस्ते छड़ मैम के घरों भी सप्प फड़िया इन्होंने नवी नवी कोठी ली सी उस नाली के तकरीबन 6 फुट लंबा सप्प सीगा काफ़ी मशक्कत की तो पट्टी नाली वो थलों कटिया धामन सगा इंडियन डेट्स ने पहचान होगी बड़ी जी। उस तो बाद मैम की दोबारा कॉल आई सी घर गो आ गई सी बट सप जा गो जिनी देर वो आले दुआले कोई हलचल हो रही आप तुरे फिर उन्नी देर वो बैठे रहने उस तो बाद वो जो असं उन्होंने खाली छड़ता 15-20 मिनटा लिए खाली छड़ दो बिल्कुल वो अपने आप उत्तर चले जाए क्योंकि जिमें सूँ उन्होंने आने का नहीं पता लग्या उन्हें जाने का भी सू नहीं पता लग जो असं उन्होंने कले तो रामपुरे की मैं थोड़ी गल सुना लग्या साढ़े बठिंडे तो सहारा वाले ने सुनया होगा सारा संस्था है उन्होंने कोई बंदा सगा जी नवा नवा रेस्क्यू बनिया जो शौक उठ गया जो साढ़े वर्गियों देख के वीडियो देख के कई लोगों की इच्छा उठती है मन च भी यार उन्हें सप्प फड़ लिया से असं भी फड़ लीए तुम बिल्कुल भी कॉपी नहीं करना ट्राई नहीं करना अगर थोड़े सप्प लड़ जाता है तो कोई भी नुकसान हो सकता है ना भी डरे बीपी बढ़ सकता है बीपी नहीं बढ़ता तो वह हो सकता वो सप्प जहर वाला हो नहीं पहचान आई आप फड़ लिया तो उस बंद ने सप्प फड़न की कोशिश की इतने रामपुरे के उन्होंने कॉल आई सी रात को तकरीबन 1 बजा हुआ कोबरा सप्प से जद ही उसने उसू कोबरे को फड़न की कोशिश की तो कोबरे गुस्से उसने वो दोनों पहलिया उंगलों के उपर बाइट कर दी। इस वक्त वो बंदा एमरजेंसी के बठिंडा हॉस्पिटल पे है जिंदगी के मौत के लड़ रहा है यही नहीं पता बचूगा या नहीं तो जो नवे रेस्क्यूअर होंगे है सानू देख के जो रेस्क्यू कर लग जाते हैं गे उन्होंने माड़ा ही हाल क्योंकि बिना ट्रेनिंग तो आप कोई यह गलत स्टैप नहीं चक सकते मैनू तकरीबन 4-4.5 साल हो गए सप्प फटते हुए जहर वाले सप्प 3 लड़ चुके हैं बिना जहर वाले सप्प तो मेरे ख्याल से 40-50 लड़ चुके हैं गए तो उन्होंने बाइट्स खा खा के सहन करके मैं पता लग चुका भी कितना की बाइट होंगी है कि उन्हें सिमटम्स ने गए तो किमें बच करता तो मैं बच रहा पर जे नवा बंदा यह काम करूँगा विदाउट ट्रेनिंग तो वह लक्षण है जोड़े वो मरने वाले हो जाए सो तुम मैं कॉपी ना करो तो ना ही आपके घर जाके आपके आप कोई देखने की कोशिश करो भी मान लो तुम देख रहे हो रैड स्नेक हैगा तुझे उन्होंने फड़न की कोशिश करो इदा भी नहीं करो रैड स्नेक भी होंगे है रैड स्नेक भी गुस्से चल जाएगा हूँ आपको पता किमें लगता है सप गुस्से चल रहा तुम कहीं देखा होगा आप जो जब अपने बच्चे ज असी जो बच्चे होंगे जो असं रेस भजना होंगे तो एक स्टैप पिछे करते हैं जी करते ना सारे जने एक स्टैप पिछे कर देते हैं फिर असं भजते हैं जी वो एक स्टैप पिछे चक्कर का मतलब की होंगे असं अपनी पावर न अगे बढ़ते हैं उमें ही जानवर करते हैं शेर ने जो किसी जानवर के उत्ते हमला करना है तो वो एक स्टैप पिछे जाऊगा उस तो बाद हमला वीडियोज़ देखते देखते कदम जानवरों परखे हो हरेक जानवर हरेक
ਜਿਹੜਾ ਲਿਵਿੰਗ ਥਿੰਗ ਹੈ ਉਹ ਇੱਕ ਸਟੈਪ ਪਿੱਛੇ ਜਾਊਗਾ ਅਗਲੇ ਉੱਤੇ ਹਮਲਾ ਕਰਨ ਵਾਸਤੇ। ਤਾਂ ਸੱਪ ਪਿੱਛੇ ਕਿਵੇਂ ਜਾਂਦਾ, ਪੈਰ ਤਾਂ ਹੁੰਦੇ ਨਹੀਂ, ਉਹ ਆਪਦੀ ਸ਼ੇਪ ਨੂੰ ਐਸ ਬਣਾ ਲੈਂਦਾ, ਐਸ ਬਣਾ ਕੇ ਇੱਕ ਸਟੈਪ ਪਿੱਛੇ ਚਲਾ ਜਾਂਦਾ, ਪਿੱਛੇ ਜਾ ਕੇ ਇੱਦਾਂ ਐਸ ਬਣ ਜਾਂਦੀ ਜੀ, ਇੱਦਾਂ ਮੂੰਹ ਬਿਲਕੁਲ ਐਕਟਿਵ ਹੋ ਜਾਊਗਾ, ਇੱਕੋ ਦਮ ਅਟੈਕ ਕਰ। ਜਦੋਂ ਸੱਪ ਨੇ ਐਸ ਬਣਾ ਲਈ ਤਾਂ ਸਮਝ ਲਓ ਵੀ ਉਹ ਗੁੱਸੇ 'ਚ ਆ ਗਿਆ, ਉਹ ਅਟੈਕ ਕਰੂਗਾ ਸਾਡੇ 'ਤੇ ਉਸ ਵਕਤ ਪਿੱਛੇ। ਠੀਕ ਹੈ ਜੀ। ਅੱਛਾ, ਹੁਣ ਸਾਡੇ ਘਰ ਧਾਮਣ ਆਇਆ ਸੀਗਾ, ਸਾਨੂੰ ਪਤਾ ਕਿ ਬਿਨਾਂ ਜ਼ਹਿਰ ਤੋਂ ਅਸੀਂ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਕਈ ਵਾਰੀ ਹੁਣ ਗੁੱਸੇ ਦੇ ਵਿੱਚ ਆ ਗਿਆ, ਉਹਨੇ ਸਾਡੇ ਬਾਈਟ ਕਰਤੀ। ਹੁਣ ਉਸ ਬਾਈਟ ਤੋਂ ਬਾਅਦ ਸਾਨੂੰ ਨਹੀਂ ਪਤਾ ਵੀ ਅਸੀਂ ਕੀ ਕਰਨਾ ਹੈਗਾ, ਜਾਂ ਅਸੀਂ ਇਹ ਸੁਣ ਲਿਆ ਵੀ ਇੱਕ ਟੈਟਨਸ ਦਾ ਟੀਕਾ ਲੱਗਦਾ, ਹੋਰ ਕੁਛ ਨਹੀਂ ਹੈਗਾ। ਅਸੀਂ ਟੈਟਨਸ ਦਾ ਟੀਕਾ ਲਵਾਉਣ ਲਈ ਜਾਂਦੇ ਹੈਗੇ, ਅਗਲਾ ਕਹਿੰਦਾ ਕੀ ਹੋ ਗਿਆ ਜਿਸ ਦਾ ਸਹੀ ਸੱਪ ਲੜ ਗਿਆ ਸੀਗਾ, ਅਗਲਾ ਸਾਨੂੰ ਹੋਰ ਤਰ੍ਹਾਂ ਦੇ ਵਹਿਮ ਪਾ ਦਿੰਦੇ, ਕਿਉਂਕਿ ਡਾਕਟਰਸ ਨੂੰ ਜ਼ਿਆਦਾਤਰ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ MBBS ਅਤੇ MD ਹੁੰਦੇ ਨੇ ਉਹਨਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਸੱਪਾਂ ਬਾਰੇ। ਤਾਂ ਉਹ ਕਿਤਾਬਾਂ ਕਿਤਾਬੀ ਦੇ ਵਿੱਚ ਜੋ ਕਿਤਾਬ ਦੇ ਬੁੱਕਸ ਦੇ ਵਿੱਚ ਪੜ੍ਹਿਆ ਹੁੰਦਾ ਉਹ ਵੀ ਉਹਨਾਂ ਨੂੰ ਪਤਾ ਹੁੰਦਾ, ਤਾਂ ਉਹ ਸਾਨੂੰ ਕਹਿ ਦਿੰਦੇ ਵੀ ਫਲਾਨਾ ਚੀਜ਼ ਹੋ ਸਕਦੀ ਹੈ, ਇਹਦਾ ਇਲਾਜ ਹੋ ਸਕਦਾ ਹੈ, ਬਿਮਾਰੀ ਹੋ ਸਕਦੀ ਹੈ। ਠੀਕ ਹੈ, ਬਿਮਾਰੀ ਹੋ ਸਕਦੀ ਹੈ। ਇੱਕ ਤੁਸੀਂ ਸੁਣਿਆ ਹੋਊਗਾ ਕਿ ਸੱਪ ਛੂਹ ਗਿਆ ਜਾਂ ਕੀੜਾ ਛੂਹ ਗਿਆ, ਪਿੰਡਾਂ ਦੇ ਵਿੱਚ ਜ਼ਿਆਦਾਤਰ ਇਹ ਹੁੰਦੀ ਹੈ, ਕੀੜਾ ਛੂਹ ਜਾਂਦਾ ਹੈਗਾ, ਉਹਦੇ ਨਾਲ ਕੀ ਹੁੰਦਾ ਸਾਡੇ ਜ਼ਖਮ ਹੋ ਜਾਂਦਾ ਬੋਡੀ ਉੱਪਰ ਕਿਤੇ ਵੀ, ਉਹ ਹਰ ਬਰਸਾਤੀ ਸੀਜ਼ਨ ਦੇ ਵਿੱਚ ਉੱਠ ਖੜਦਾ ਹੈਗਾ, ਉੱਠਣ ਤੋਂ ਬਾਅਦ ਸਾਡੀ ਬੋਡੀ ਉੱਤੇ ਛਾਲੇ ਹੋ ਜਾਂਦੇ, ਵੱਡੇ ਵੱਡੇ ਛਾਲੇ ਹੋ ਕੇ ਪੀਕ ਭਰ ਜਾਂਦੀ ਹੈ, ਫੁੱਟ ਜਾਂਦਾ ਛਾਲਾ, ਔਰ ਉਸ ਥਾਂ ਦੇ ਉੱਤੇ ਜ਼ਖਮ ਹੋ ਜਾਂਦਾ, ਦੈਨ ਜਿਹੜਾ ਮਾਸ ਉੱਥੇ ਆਉਂਦਾ ਉਹ ਗਲ ਜਾਂਦਾ, ਗਲਣ ਤੋਂ ਬਾਅਦ ਦੁਬਾਰਾ ਮਾਸ ਨਹੀਂ ਆਉਂਦਾ, ਕਈਆਂ ਨਾਲ ਹੋਇਆ, ਔਰ ਕਈਆਂ ਦੇ ਉਸ ਵਕਤ ਮੌਕੇ 'ਤੇ ਨਹੀਂ ਹੁੰਦਾ, 10 ਸਾਲਾਂ ਬਾਅਦ ਉੱਠ ਖੜਦਾ, ਜਾਂ ਮੌਕੇ 'ਤੇ ਹੋ ਜਾਂਦਾ 10 ਸਾਲ ਰੈਗੂਲਰਲੀ ਚੱਲਦਾ, ਜਾਂ 20 ਸਾਲ ਰੈਗੂਲਰਲੀ ਚੱਲਦਾ, ਹਰ ਬਰਸਾਤੀ ਸੀਜ਼ਨ ਦੇ ਵਿੱਚ ਉਹਨਾਂ ਦੇ ਜ਼ਖਮ ਹੋ ਜਾਂਦੇ। ਉਹ ਐਕਚੁਅਲ 'ਚ ਹੁੰਦਾ ਕੀ ਹੈਗਾ, ਇੱਕ ਦਮੂਹੀ ਜਿਹੜਾ ਮੈਂ ਤੁਹਾਨੂੰ ਜਾਨਵਰ ਦੱਸਿਆ, ਸੱਪ ਦੱਸਿਆ ਸੀ, ਉਹ ਦਮੂਹੀ ਜਦੋਂ ਬਾਈਟ ਕਰਦੀ ਹੈ ਉਹਦੇ ਅੰਦਰ ਜਿਹੜਾ ਬੈਕਟੀਰੀਆ ਹੁੰਦਾ ਬਹੁਤ ਗੰਦਾ ਹੁੰਦਾ, ਰੈਡ ਸਨੇਕ ਦੇ ਅੰਦਰ ਵੀ ਉਹ ਬੈਕਟੀਰੀਆ ਹੋ ਸਕਦਾ, ਅਗਰ ਇਸ ਨੇ ਚੂਹੇ ਡੱਡੂ ਛਿਪਲੀਆਂ ਖਾਧੀਆਂ ਹੋਈਆਂ ਨੇ, ਖਾਣ ਪੀਣ ਤੋਂ ਬਾਅਦ ਅਗਰ ਸਾਡੇ ਬਾਈਟ ਕਰਦਾ ਜਾਂ ਇਹਦੇ ਸਲਾਈਵਾ ਦੇ ਵਿੱਚੋਂ ਬੈਕਟੀਰੀਆ ਆ ਗਿਆ, ਇਹਨੇ ਸਾਡੇ ਬਾਈਟ ਕੀਤੀ, ਸਾਡਾ ਖੂਨ ਨਿਕਲਿਆ, ਖੂਨ ਦੇ ਵਿੱਚ ਉਹ ਇਹਦਾ ਸਲਾਈਵਾ ਰਲ ਗਿਆ, ਰਲਣ ਤੋਂ ਬਾਅਦ ਸਾਡਾ ਉਹਦਾ ਬੈਕਟੀਰੀਆ ਸਾਡੇ ਅੰਦਰ ਚਲਾ, ਹੁਣ ਇਹ ਜਿਹੜਾ ਬੈਕਟੀਰੀਆ ਹੁੰਦਾ ਸੱਪ ਦਾ ਉਹ ਆਪਣੇ ਆਪ ਨੂੰ ਰੈਪਲੀਕੇਟ ਕਰਦਾ, ਸਾਡੀ ਬੋਡੀ ਦੇ ਅੰਦਰ ਰਹਿ ਕੇ ਆਪਦੇ ਆਪ ਨੂੰ ਜਿਉਂਦਾ ਰੱਖਦਾ, ਖੂਨ ਪੀਂਦਾ ਰਹਿੰਦਾ, ਔਰ ਰੈਪਲੀਕੇਟ ਕਰਦਾ, ਡਬਲ ਹੋਣਾ ਸ਼ੁਰੂ ਹੋ ਜਾਂਦਾ ਹੈਗਾ, ਅੰਡੇ ਦੇ ਅੰਦਰ ਬੱਚੇ ਦੇ ਅੰਦਰ ਵਧਣਾ ਸ਼ੁਰੂ ਹੋ ਜਾਂਦਾ, ਜਦੋਂ ਉਸਨੂੰ ਲੱਗਦਾ ਵੀ ਉਹਦੀ ਤਾਦਾਦ ਕਾਫੀ ਹੋ ਚੁੱਕੀ ਹੈ, ਹੁਣ ਮੈਂ ਹਮਲਾ ਕਰ ਸਕਦਾ, ਉਹ ਸਾਡੀ ਬੋਡੀ ਉੱਤੇ ਅਟੈਕ ਕਰਦਾ। ਤਾਂ ਸਾਡੀ ਬੋਡੀ ਦੇ ਉੱਤੇ ਜ਼ਰੂਰੀ ਨਹੀਂ ਹੈ ਵੀ ਹੱਥ ਦੇ ਉੱਪਰ ਸੱਪ ਲੜਿਆ ਸੀ ਜਾਂ ਪੈਰ 'ਤੇ ਲੜਿਆ ਸੀ ਤਾਂ ਪੈਰ ਦੇ ਉੱਤੇ ਉੱਠੂਗਾ, ਬੋਡੀ ਦੇ ਕਿਸੇ ਵੀ ਹਿੱਸੇ ਦੇ ਉੱਤੇ ਜ਼ਖਮ ਉੱਠ ਸਕਦੇ, ਇੱਕ ਨਹੀਂ ਹੁੰਦਾ ਬਹੁਤ ਸਾਰੇ ਛਾਲੇ ਹੋਏ। ਬਠਿੰਡੇ ਦੇ ਵਿੱਚ ਕਈ ਇਹੋ ਜਿਹੇ ਮੇਰੇ ਮਿੱਤਰ ਨੇ ਜਿਨ੍ਹਾਂ ਦੇ, ਇੱਕ ਸਾਡੇ ਜਿੰਮ ਵਾਲਾ ਮੁੰਡਾ ਹੈਗਾ, ਉਹਦੀਆਂ ਬਾਹਾਂ ਉੱਤੇ ਹਮੇਸ਼ਾ ਤੁਸੀਂ ਪ੍ਰਮੋਦ ਝਾਂਗੀ ਦੇਖਿਆ ਹੋਊਗਾ, 6 ਨੰਬਰ ਗਲੀ ਦੇ ਵਿੱਚ ਹੈ, ਉਹਦੀਆਂ ਬਾਹਾਂ ਉੱਤੇ ਹਮੇਸ਼ਾ ਮਾਸਕ ਚੜਿਆ ਹੋਇਆ ਹੁੰਦਾ ਦੋਨਾਂ ਬਾਹਾਂ। ਕਿਸੇ ਕਦੇ ਕਿਸੇ ਨੇ ਪੁੱਛਿਆ ਨਹੀਂ ਸੀਗਾ, ਮੈਂ ਉਹਨੂੰ ਜਾ ਕੇ ਪੁੱਛ ਰਿਹਾ ਵੀ ਬਾਈ ਕੀ ਹੋਇਆ, ਤਾਂ ਉਹਨੇ ਮੈਨੂੰ ਬਾਹਾਂ ਤੋਂ ਮਾਸਕ ਉਤਾਰ ਕੇ ਦਿਖਾਇਆ, ਉਹਦੀਆਂ ਬਾਹਾਂ ਦੀਆਂ ਹੱਡੀਆਂ ਬਾਹਰ ਆਈਆਂ ਪਈਆਂ, ਮਾਸਕ ਸਾਰਾ ਗਲਿਆ ਹੋਇਆ ਟੋਟਲੀ, ਉਹਦੇ ਉਹ ਸੱਪ ਜਾਂ ਕੀੜਾ ਜੋ ਵੀ ਤੁਸੀਂ ਕਹਿੰਦੇ ਉਹ ਲੜਿਆ, ਦਮੂਹੀ ਲੜੀ ਪਈ। ਉਹ ਕਹਿੰਦਾ ਮੈਂ ਖੇਚ ਤੁਰਿਆ ਜਾਂਦਾ ਸੀਗਾ, ਮੇਰਾ ਪੈਰ ਆ ਗਿਆ ਬਾਈ ਚਾਂਸ, ਮੈਨੂੰ ਪਤਾ ਨਹੀਂ ਲੱਗਿਆ, ਉਹਨੇ ਨਾਲ ਦੀ ਨਾਲ ਬਾਈਟ ਕਰ, ਬਾਈਟ ਕਰਨ ਤੋਂ ਬਾਅਦ ਉਹਦੀਆਂ ਦੋਵੇਂ ਬਾਹਾਂ ਕਰ, ਹੁਣ ਉਹਦੇ ਹਮੇਸ਼ਾ ਮਾਸਕ। ਤੀਜੀ ਐਗਜ਼ਾਮਪਲ ਹੈ ਕਿ ਆਪਣੇ ਇੱਥੇ ਪਿੰਡ ਹੈ ਫੁੱਲੋ ਮਿੱਟੀ, ਸਾਡੇ ਬਠਿੰਡੇ ਕੋਲ ਸੰਗਤ ਸਾਈਡ 'ਤੇ ਹੈ, ਫੁੱਲੋ ਮਿੱਟੀ ਦੇ ਵਿੱਚ ਇੱਕ ਬੰਦਾ ਸੱਥ ਦੇ ਵਿੱਚ ਬੈਠਾ ਸੀ ਆਪਣੇ, ਤਾਂ ਨੀਚੋਂ ਕੁੱਟ ਦੇ ਵਿੱਚੋਂ ਸੱਪ ਨਿਕਲਿਆ, ਆਉਂਦੇ ਸਾਰ ਉਹਨੇ ਗਿੱਟੇ ਦੇ ਉੱਪਰ ਬਾਈਟ ਕੀਤਾ ਔਰ ਵਾਪਸ ਹੋ ਗਿਆ, ਉਹਨੇ ਸੱਪ ਨਹੀਂ ਦੇਖਿਆ, ਉਹਨੂੰ ਨਹੀਂ ਪਤਾ ਸੱਪ ਕਿਹੜਾ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਉਹਦੇ ਟੱਬਰ ਨੂੰ ਦੱਸਿਆ ਵੀ ਮੇਰੇ ਸੱਪ ਲੜ ਗਿਆ, ਉਹਨਾਂ ਕੋਲ ਨੇ ਚੱਕ ਕੇ ਉਹਨੂੰ ਮਲਕਾਣੇ ਵਾਲੇ ਜੋਗੀ ਕੋਲ, ਸੁਣਿਆ ਹੋਊਗਾ ਮਲਕਾਣੇ ਵਾਲਾ ਜੋਗੀ ਬੜਾ ਮਸ਼ਹੂਰ ਹੈ, ਤਾਂ ਮਲਕਾਣੇ ਵਾਲੇ ਜੋਗੀ ਕੋਲ ਲੈ ਗਏ, ਉਹਨੇ ਕੁਛ ਕੁ ਜ਼ਹਿਰ ਚੂਸਤੀ ਜੀਭ ਨਾਲ, ਕੁਛ ਕੁ ਉੱਤੇ ਦਵਾਈ ਬੂਟੀ ਲਗਾ ਕੇ ਕਹਿੰਦਾ ਜੀ ਲੈ ਜਾਓ ਠੀਕ ਹੈ। ਤਾਂ 2-3 ਘੰਟੇ ਉਹਦੇ ਕੋਲ ਲਗਾਏ, ਉਦੋਂ ਬਾਅਦ ਉਹ ਆਪਦੇ ਪਿੰਡ ਆ ਗਏ ਵਾਪਸ, ਆ ਕੇ 1 ਘੰਟੇ ਬਾਅਦ ਦੁਬਾਰਾ ਸਿਮਟਮਸ ਆਉਣੇ ਸਟਾਰਟ ਹੋ ਗਏ, ਅਤੇ 5 ਘੰਟੇ ਬਾਅਦ ਉਹਦੀ ਮੌਤ, ਸਾਰਾ 20-22 ਸਾਲ ਦਾ ਮੁੰਡਾ ਸੀ, 5 ਘੰਟੇ ਸੀ ਉਹਦੇ ਕੋਲ ਬਚਣ ਵਾਸਤੇ, ਬਚ ਸਕਦਾ ਸੀ, ਪਰ ਅਸੀਂ ਜੋਗੀਆਂ ਦੇ ਚੱਕਰ ਲੱਗੇ। ਹੁਣ ਜੋਗੀਆਂ ਨੇ, ਉਹਨਾਂ ਨੇ ਦੱਸਿਆ ਵੀ ਜੋਗੀ ਨੇ ਚੂਸ ਕੇ ਜ਼ਹਿਰ ਕੱਢਤੀ। ਆਪਾਂ ਸਾਰਿਆਂ ਨੇ ਸਾਇੰਸ ਦੇ ਵਿੱਚ ਪੜ੍ਹਿਆ ਹੈਗਾ ਕਿ ਸਾਡੀ ਜਿਹੜੀ ਜੀਵ ਹੁੰਦੀ ਉਹਦੇ ਉੱਤੇ ਬੜੇ ਛੋਟੇ ਛੋਟੇ ਮੋਡਿਊਲਸ ਹੁੰਦੇ ਨੇ, ਬੜੇ ਛੋਟੇ ਛੋਟੇ ਪੋਰਸ ਹੁੰਦੇ, ਅਸੀਂ ਜੀਵ ਦੇ ਉੱਤੇ ਜਦੋਂ ਦਵਾਈ ਰੱਖਦੇ ਹੈਗੇ ਉਹ ਸਾਡੀ ਜੀਭ ਕਿਵੇਂ ਦੱਸ ਦਿੰਦੀ ਹੈ ਵੀ ਉਹ ਕੌੜੀ ਹੈ ਜਾਂ ਖੱਟੀ ਹੈ ਜਾਂ ਮਿੱਠੀ ਹੈ, ਕਿਉਂਕਿ ਉਸਦਾ ਜਿਹੜਾ ਟੇਸਟ ਹੁੰਦਾ ਹੈਗਾ ਉਸ ਲਾਈਵਾ ਨਾਲ ਰਲ ਕੇ ਸਾਡੀ ਜੀਭ ਰਾਹੀਂ ਸਾਡੇ ਅੰਦਰ ਚਲਾ ਜਾਂਦਾ, ਖੂਨ 'ਚ ਰਲ ਜਾਂਦਾ, ਸਾਡੇ ਬ੍ਰੇਨ ਨੂੰ ਡਾਇਰੈਕਸ਼ਨ ਦਿੰਦਾ ਵੀ ਇਹ ਕਿਹੜੀ ਕਿਹੋ ਜਿਹੀ ਚੀਜ਼, ਉਹ ਸਾਨੂੰ ਪਤਾ ਲੱਗਦਾ ਬਚਾ ਦੇਣਾ ਬਣ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਜਦੋਂ ਹੁਣ ਜੋਗੀ ਹੈਗੇ, ਜੋਗੀਆਂ ਨੇ ਖੂਨ ਜਾਂ ਜ਼ਹਿਰ ਚੂਸ ਲਈ, ਇੱਥੇ ਸਾਡੇ ਮੇਰੇ ਸੱਪ ਲੜ ਗਿਆ ਸੀ, ਉਹਨੇ ਇੱਥੋਂ ਚੂਸ ਲਿਆ, ਉਹ ਚੂਸੂਗਾ ਤਾਂ ਜੀਭ ਦੇ ਨਾਲ ਰਲੂਗਾ, ਜੀਭ ਦੇ ਉਸ ਪੋਰਸ ਦੇ ਰਾਹੀਂ ਉਹਦੇ ਅੰਦਰ ਜ਼ਹਿਰ ਚਲੀ ਜਾਊਗੀ, ਤਾਂ ਉਹ ਖੁਦ ਵੀ ਮਰ ਸਕਦਾ, ਫਿਰ ਉਹਨੇ ਜ਼ਹਿਰ ਕਿਉਂ ਚੂਸਿਆ।
ਕੀ ਰੀਜ਼ਨ ਹੋ ਸਕਦਾ ਹੈ ਕਿਉਂਕਿ ਉਹਨੂੰ ਪਤਾ ਹੈ ਵੀ ਉਹ ਮਰ ਸਕਦਾ ਆਈ ਹੁੰਦਾ ਨਾ ਜੀ ਮਰ ਸਕਦਾ ਤਾਂ ਉਹ ਕੀ ਕਰਦੇ ਨੇ ਕਿ ਉਹ ਸੱਪ ਦੀ ਬਾਈਟ ਦੀ ਪਹਿਚਾਣ ਕਰਦੇ ਅਗਰ ਇੱਕ ਨਿਸ਼ਾਨ ਹੈ ਦੋ ਨਿਸ਼ਾਨ ਹੈ ਜਾਂ ਤਿੰਨ ਨਿਸ਼ਾਨ ਇੱਦਾਂ ਦੇ ਨਿਸ਼ਾਨ ਸੂਈ ਵਰਗੇ ਦੇਖੇ ਉਹਦੇ ਉੱਪਰੋਂ ਹਲਕਾ ਹਲਕਾ ਖੂਨ ਨਿਕਲ ਕੇ ਜੰਮ ਗਿਆ ਉਸ ਤਰ੍ਹਾਂ ਤਾਂ ਉਹ ਕੋਬਰੇ ਦਾ ਨਿਸ਼ਾਨ ਉਸ ਨੂੰ ਉਹ ਬਿਲਕੁਲ ਹੱਥ ਨਹੀਂ ਉਸ ਕੇਸ ਦੇ ਵਿੱਚ ਕੀ ਕਰਦੇ ਆ ਉਹ ਚੂਸ ਕੇ ਨਹੀਂ ਜ਼ਹਿਰ ਕੱਢਦੇ ਅਗਲੇ ਨੂੰ ਕਹਿ ਦਿੰਦੇ ਅਸੀਂ ਕੱਟ ਲਗਾਉਂਦੇ ਉਹ ਦਸ ਦੇ ਉੱਪਰ ਕੱਟ ਲਗਾਉਂਦੇ ਆ ਉਦੋਂ ਬਾਅਦ ਉੱਥੇ ਦੇਖਦੇ ਉਹ ਕਹਿੰਦੇ ਪਾਣੀ ਬਣ ਗਿਆ ਜੀ ਇੱਥੋਂ ਦਾ ਫਿਰ ਅਗਲੇ ਥਾਂ 'ਤੇ ਕੱਟ ਲਾਉਂਦੇ ਆ ਫਿਰ ਨਹੀਂ ਮਿਲਦਾ ਫਿਰ ਅੱਗੇ ਲਾਉਂਦੇ ਆ ਲਾਉਂਦੇ ਤੁਰੇ ਗੋਡੇ ਤੱਕ ਤਾਂ ਕੱਟ ਲਗਾਉਣ ਨਾਲ ਕੀ ਹੁੰਦਾ ਹੈਗਾ ਮੰਨ ਲਓ ਸੱਪ ਲੜਿਆ ਸੀ ਬਿਨਾਂ ਜ਼ਹਿਰ ਵਾਲਾ ਅਸੀਂ ਕੱਟ ਲਵਾ ਲਿਆ ਜਾਂ ਜੋਗੀ ਵੀ ਅਣਜਾਣ ਸੀਗਾ ਉਹਨੇ ਨਹੀਂ ਦੇਖਿਆ ਉਹਨੇ ਕੱਟ ਲਗਾਤਾ ਖੂਨ ਦੀ ਕਮੀ ਕਰਕੇ ਜਾਂ ਨਸ ਕੋਈ ਇਹੋ ਜਿਹੀ ਵੱਡੀ ਗਈ ਜਿੱਥੋਂ ਸਾਡੀ ਬਲੀਡਿੰਗ ਹੈ ਉਹ ਰੁਕੀ ਨਹੀਂ ਹੈਗੀ ਤਾਂ ਖੂਨ ਦੀ ਕਮੀ ਨਾਲ ਮੌਤ ਦੂਜਾ ਵੀ ਕਰਦੇ ਨੇਗੇ ਵੱਢਦੇ ਤੁਰੇ ਗਏ ਪਿੱਛੋਂ ਤੱਕ ਉਹਨਾਂ ਨੇ ਕਹਿਤਾ ਜੀ ਪਾਣੀ ਬਣ ਗਿਆ ਜੀ ਲੈ ਕਿਉਂਕਿ ਉਸਨੇ ਦੇਖ ਲਿਆ ਸੀ ਜਿਹੜਾ ਇਸ ਥਾਂ ਦੇ ਨਿਸ਼ਾਨ ਸੀ ਉਹ ਕੋਬਰੇ ਦਾ ਸੀ ਦੂਜਾ ਜਿਵੇਂ ਸਾਡਾ ਜੌ ਹੁੰਦਾ ਹੈਗਾ ਪੂਰੇ ਪੂਰਾ ਜਵਾੜਾ ਬਣਿਆ ਹੁੰਦਾ ਪਿੱਛੋਂ ਤੱਕ ਯੂ ਸ਼ੇਪ 'ਚ ਜਿਹੜੇ ਬਿਨਾਂ ਜ਼ਹਿਰ ਵਾਲੇ ਸੱਪ ਹੁੰਦੇ ਆ ਸਾਰੇ ਇਹਨਾਂ ਦੇ ਜਵਾੜਾ ਬਣੇ ਹੋਏ ਹੁੰਦੇ ਇਹਨਾਂ ਦੇ ਫੈਂਗਸ ਨਹੀਂ ਹੁੰਦੇ ਜਦੋਂ ਇਹ ਸਾਡੇ ਬਾਈਟ ਕਰਦੇ ਤਾਂ ਪੂਰੇ ਮੂੰਹ ਨਾਲ ਦੱਬ ਲੈਂਦੇ ਜਦੋਂ ਅਸੀਂ ਇਹਤੋਂ ਛੁਡਾਵਾਂਗੇ ਜਿੱਥੇ ਉੱਥੋਂ ਖੂਨ ਨਿਕਲੂ ਸਾਨੂੰ ਪਤਾ ਲੱਗ ਜੂਗਾ ਜਵਾੜਾ ਬਣਿਆ ਹੋਇਆ ਇਹਦਾ ਮਤਲਬ ਬਿਨਾਂ ਜ਼ਹਿਰ ਜੋਗੀਆਂ ਨੇ ਦੇਖ ਲਿਆ ਵੀ ਬਿਨਾਂ ਜ਼ਹਿਰ ਤੋਂ ਸੱਪ ਲੜਿਆ ਹੋਇਆ ਬਿਨਾਂ ਪੂਰਾ ਪੂਰਾ ਚੌ ਬਣਿਆ ਹੋਇਆ ਉਹ ਉਹਨੂੰ ਕਹਿਣਗੇ ਜੀ ਅਸੀਂ ਇਹਨੂੰ ਚੂਸ ਕੇ ਜਾਂ ਮਣਕਾ ਲਗਾ ਕੇ ਜਾਂ ਕੁਛ ਵੀ ਕਰਕੇ ਜੀ ਆਦੋ ਜ਼ਹਿਰ ਕੱਢਤੀ ਹੁਣ ਤੁਸੀਂ ਲੈ ਜਾਓ ਸੇਫ ਉਹ ਪਹਿਲਾਂ ਹੀ ਸੇਫ ਉਹਨਾਂ ਨੇ ਸਿਰਫ ਆਪਦੀ ਰੋਜ਼ੀ ਰੋਟੀ ਦਾ ਆਪਦੇ ਦਾ ਹੱਲ ਕੀਤਾ ਸਿਰਫ ਠੀਕ ਹੈ ਜੀ ਇਹ ਚੀਜ਼ਾਂ ਅਸੀਂ ਘਰੇ ਵੀ ਦੇਖ ਸਕਦੇ ਹਾਂ ਅਗਰ ਸਾਡੇ ਬਾਈਟ ਹੁੰਦੀ ਹੈ ਇੱਕ ਹੁੰਦਾ ਦੋ ਹੁੰਦਾ ਜਦੋਂ ਕੋਬਰਾ ਲੜਦਾ ਵਿਦਿਨ 10 ਮਿੰਟਸ ਦੇ ਵਿੱਚ ਹੀ ਜਿੱਥੇ ਲੜੂਗਾ ਉਹ ਏਰੀਆ ਸੁੱਜਣਾ ਸ਼ੁਰੂ ਹੋ ਜੂਗਾ ਲਾਲ ਹੋ ਜੂਗਾ ਲਾਲੀ ਆ ਜੂਗੀ ਕਾਲਾ ਹੋਣਾ ਸ਼ੁਰੂ ਹੋ ਜੂਗਾ ਜਿੱਥੇ ਉਹਨੇ ਬਾਈਟ ਕੀਤਾ ਸੀ ਉਹ ਏਰੀਆ ਕਾਲਾ ਹੋ ਜੂਗਾ ਬਾਕੀ ਦਾ ਸਾਰਾ ਏਰੀਆ ਸੁੱਜ ਕੇ ਲਾਲ ਹੋ ਜੂਗਾ ਔਰ ਸੁੱਜ ਕੇ ਐਡਾ ਹੋ ਜੂਗਾ ਉਹ ਕੋਬਰਾ ਹੈਗਾ ਹੌਲੀ ਹੌਲੀ ਉਹ ਮਾਸ ਉੱਥੋਂ ਪਾੜਨਾ ਸ਼ੁਰੂ ਹੋ ਜੂਗਾ ਪਾੜ ਕੇ ਹੱਡੀਆਂ ਤੱਕ ਬਾਹਰ ਆ ਜੂਗਾ ਸਾਰੀਆਂ ਜਿੰਨੀਆਂ ਲੇਅਰਸ ਹੁੰਦੀਆਂ ਸਾਰੀਆਂ ਪਾੜ ਅਗਰ ਬਿਨਾਂ ਜ਼ਹਿਰ ਤੋਂ ਸੱਪ ਲੜੂਗਾ ਜਿਵੇਂ ਮੇਰੇ ਇੱਥੇ ਲੜਿਆ ਸੀਗਾ ਤਾਂ ਉਸਨੇ ਕੀ ਕੀਤਾ ਇੱਥੋਂ ਜਦੋਂ ਮੈਂ ਉਸਨੂੰ ਮੂੰਹ ਤੋਂ ਫੜਨ ਲੱਗਿਆ ਤਾਂ ਉਹਨੇ ਮੇਰੇ ਇੱਥੇ ਬਾਈਟ ਕਰ ਲਈ ਥੋੜ੍ਹਾ ਜਿਹਾ ਬਲੱਡ ਨਿਕਲਿਆ ਉਹਨੂੰ ਮੈਂ ਸਾਬਣ ਨਾਲ 2-3 ਵਾਰੀ ਧੋ ਲਿਆ ਉਸ ਤੋਂ ਬਾਅਦ ਲਿਆ ਕੇ ਕੈਟਨਸ ਦਾ ਇੰਜੈਕਸ਼ਨ ਠੀਕ ਹੈ ਜੀ ਤਾਂ ਇਹ ਕੁਛ ਸਿਮਟਮਸ ਨੇਗੇ ਤਾਂ ਸੱਪ ਦੁੱਧ ਨਹੀਂ ਪੀਂਦਾ ਸੱਪ ਫੋਟੋ ਨਹੀਂ ਖਿੱਚਦਾ ਸੱਪ ਦੇ ਕੰਨ ਨਹੀਂ ਹੁੰਦੇ ਜਿਵੇਂ ਉੱਥੇ ਦਿਖਾਇਆ ਸੀ ਅਮਰੀਸ਼ ਪੁਰੀ ਨੇ ਕਹਿਤਾ ਵੀ ਜਾ ਭਾਈ ਉਹ ਜਿਹੜਾ ਦੂਜਾ ਆਇਆ ਸੀ ਉਹ ਤੋਂ ਬਾਅਦ ਉਹਦਾ ਦੇਖਦਾ ਹੈ ਨਾ ਵੀ ਉਹ ਜਾ ਕੇ ਉਹ ਵੀ ਫਲਾਨੇ ਬੰਦੇ ਲੜ ਜਾ ਤਾਂ ਉਹਨੂੰ ਕੁਛ ਨਹੀਂ ਪਤਾ ਹੁੰਦਾ ਸੱਪ ਦੇ ਕੰਨ ਨਹੀਂ ਹੁੰਦੇ ਇੱਕ ਲੋਕ ਪਿੰਡਾਂ 'ਚ ਕਹਿੰਦੇ ਵੀ ਜਿਹੜਾ ਸੱਪ ਰੇਗ ਕੇ ਚੱਲਦਾ ਉਹਨੂੰ ਮਾਰ ਦਿਓ ਵੀ ਇਹਨੇ ਜੂਨ ਕੱਟੀ ਜਾਊਗੀ ਜਿਸ ਜਾਨਵਰ ਨੂੰ ਅਸੀਂ ਹੁਣ ਸੱਪ ਰੱਬ ਤੋਂ ਸਿਆਣੇ ਤਾਂ ਹੋ ਨਹੀਂ ਸਕਦੇ ਹੈਗੇ ਰੱਬ ਵੀ ਬਹੁਤ ਸਿਆਣਾ ਹੈਗਾ ਰੱਬ ਨੇ ਸੋਚ ਸਮਝ ਕੇ ਇੱਕ ਜਾਨਵਰ ਨੂੰ ਬਣਾਇਆ ਜਿਹੜਾ ਰੇਗ ਕੇ ਚੱਲਦਾ ਹੈਗਾ ਅਸੀਂ ਉਹ ਤੋਂ ਸਿਆਣੇ ਨਹੀਂ ਹੋ ਸਕਦੇ ਅਸੀਂ ਕਹਿ ਦਿੰਦੇ ਹਾਂ ਵੀ ਰੇਂਗ ਕੇ ਚੱਲਦਾ ਜੀ ਇਹਦੀ ਜੂਨ ਕੱਟ ਦਿਓ ਜਿਹਨੂੰ ਬਣਾਈ ਰੇਂਗਣ ਵਾਸਤੇ ਹੈ ਜਾਂ ਹੁਣ ਅਸੀਂ ਜਿਹੜੇ ਇਨਸਾਨ ਨੇ ਜਿਹੜੇ ਹੈਂਡੀਕੈਪ ਹੋ ਜਾਂਦੇ ਲੱਤਾਂ ਟੁੱਟ ਜਾਂਦੀਆਂ ਅਸੀਂ ਉਹਨਾਂ ਨੂੰ ਨਹੀਂ ਮਾਰਦੇ ਉਹ ਵੀ ਤਾਂ ਰੇਂਗ ਕੇ ਚੱਲਦੇ ਨੇ ਕਿੰਨੇ ਤੰਗ ਹੁੰਦੇ ਆ ਉੱਥੇ ਅਸੀਂ ਕਹਿ ਦਿੰਦੇ ਨਹੀਂ ਜੀ ਇਨਸਾਨ ਤਾਂ ਇੱਦਾਂ ਦੇ ਵਹਿਮ ਭਰਮ ਨਹੀਂ ਹੋਏ ਠੀਕ ਹੈ ਜੀ ਤਾਂ ਕਿਸੇ ਨੇ ਕੋਈ ਕੁਐਸਚਨ ਪੁੱਟ ਕਰਨਾ ਤਾਂ ਮੈਨੂੰ ਦੱਸ ਮੈਂ ਤਾਂ ਜਵਾਬ ਦੂੰਗਾ ਹਾਂਜੀ ਕੱਚੀ ਲੱਸੀ ਤਾਂ ਛਿੜਕਦੀ ਹੈ ਜੀ ਕੱਚੀ ਲੱਸੀ ਜਿਹੜੀ ਹੁੰਦੀ ਉਹ ਖੱਟੀ ਹੁੰਦੀ ਹੈ ਖੱਟੀ ਚੀਜ਼ ਦੇ ਉੱਪਰ ਸੱਪ ਜਦੋਂ ਉਸਨੂੰ ਟੇਸਟ ਕਰਦਾ ਖੱਟੀ ਚੀਜ਼ ਨੂੰ ਤਾਂ ਉਹਦੇ ਅੰਦਰ ਖਟਾਸ ਜਾਂਦੀ ਹੈ ਤਾਂ ਉਹ ਤੋਂ ਦੂਰ ਭੱਜ ਜਾਏਗਾ ਹੋਰ ਖੱਟੀ ਲੱਸੀ ਦਾ ਕੋਈ ਸਿਸਟਮ ਨਹੀਂ ਕਈ ਲੋਕਾਂ ਦੇ ਘਰਾਂ 'ਚ ਮੈਂ ਸੱਪ ਫੜਨ ਜਾਂਦਾ ਤਾਂ ਉਹ ਕਹਿੰਦੇ ਜੀ ਸੱਪ ਤੁਸੀਂ ਵੀ ਅਸੀਂ ਤਾਂ ਕੱਚੀ ਖੱਟੀ ਲੱਸੀ ਦਾ ਵੀ ਛਿੱਟਾ ਦੇ ਦਿੱਤਾ ਸੀਗਾ ਹੁਣ ਸੱਪ ਸਾਡੇ ਘਰੇ ਕਦੇ ਨਹੀਂ ਆਊਗਾ ਇੱਦਾਂ ਨਹੀਂ ਖੱਟੀ ਲੱਸੀ ਦਾ ਕੋਈ ਸਿਸਟਮ ਨਹੀਂ ਕਲੀ ਪਾਉਂਦੇ ਜਿਹੜੀ ਕਲੀ ਪਾਉਣ ਦੇ ਪਿੱਛੇ ਰੀਜ਼ਨ ਇਹ ਹੁੰਦਾ ਹੈਗਾ ਮੰਨ ਲਓ ਸਾਡੇ ਇਸ ਰੂਮ ਦੇ ਵਿੱਚ ਇੱਥੇ ਇੱਕ ਰੂਮ ਹੈਗਾ ਰੂਮ 'ਚ ਸੱਪ ਆ ਗਿਆ ਹੁਣ ਸਾਨੂੰ ਨਹੀਂ ਪਤਾ ਵੀ ਇਸ ਰੂਮ 'ਚੋਂ ਨਿਕਲ ਕੇ ਅਸੀਂ ਕਿਉਂਕਿ ਅਸੀਂ ਡਰਦੇ ਹਾਂ ਸੱਪ ਤੋਂ ਅਸੀਂ ਸਾਰੇ ਘਰ ਆਪਦਾ ਘਰ ਪਰਿਵਾਰ ਛੱਡ ਕੇ ਆਪਦਾ ਗਲੀ 'ਚ ਖੜ ਕੇ ਜਾਂਦੇ ਠੀਕ ਹੈ ਜੀ ਹੁਣ ਸੱਪ ਇਸ ਕਮਰੇ ਦੇ ਵਿੱਚੋਂ ਨਿਕਲ ਕੇ ਕਿਹੜੇ ਕਮਰੇ 'ਚ ਹੋਰ ਵੜ ਜੂਗਾ ਸਾਨੂੰ ਨਹੀਂ ਪਤਾ ਤਾਂ ਅਸੀਂ ਉਹਦੇ ਲਾਮੇ ਇੱਕ ਕਲੀ ਦਾ ਘੇਰਾ ਬਣਾ ਦਿੰਦੇ ਹਾਂ ਜਾਂ ਕੱਚੀ ਮਿੱਟੀ ਹੁੰਦੀ ਜਿਹੜੀ ਕੱਕਾ ਰੇਤਾ ਹੁੰਦਾ ਉਹਦਾ ਘੇਰਾ ਬਣਾ ਦਿੰਦੇ ਹਾਂ ਕਿ ਘੇਰਾ ਕਿਉਂ ਬਣਾਉਂਦੇ ਉਹਦੇ ਵਿੱਚ ਦੀ ਸੱਪ ਜੋ ਲੰਘ ਕੇ ਜਾਊਗਾ ਤਾਂ ਉਹਦੀ ਪੈੜ ਬਣ ਜੂਗੀ ਉਹਦੇ ਵਿੱਚ ਉਹ ਕਿੱਧਰ ਨੂੰ ਗਿਆ ਸਿਰਫ ਦੇਖ ਹੋਰ ਜੀ ਇੱਕ ਸਰ ਕਹਿੰਦੇ ਆ ਵੀ ਜਿਵੇਂ ਘਰ ਦੇ ਵਿੱਚ ਕੋਈ ਵੱਡਾ ਜੀ ਆ ਉਹ ਦੇਖ ਕੇ ਸੱਪ ਨਾ ਹੋਇਆ ਜੇਠੇ ਨੂੰ ਦੇਖ ਕੇ ਹੁੰਦੇ ਹਾਂ ਜੇਠੇ ਵੱਡੇ ਨੂੰ ਨਹੀਂ ਜੇਠੇ ਨੂੰ ਜੇਠੇ ਜੇਠਾ ਸਮਝਦੇ ਹੋ ਸਾਰੇ ਜਣੇ ਹਾਂਜੀ ਜਿਹੜਾ ਆਪਣੇ ਪਰਿਵਾਰ 'ਚ ਜਿਹੜਾ ਬੱਚਾ ਸਭ ਤੋਂ ਵੱਡਾ ਹੁੰਦਾ ਹੈਗਾ ਉਹਨੂੰ ਜੇਠਾ ਕਹਿ ਦਿੰਦੇ ਇਹ ਵਹਿਮ ਹੈ ਜੀ ਇੱਕ ਇਹ ਵੀ ਕਹਿੰਦੇ ਪ੍ਰੈਗਨੈਂਟ ਲੇਡੀ ਨੂੰ ਦੇਖ ਕੇ ਵੀ ਸੱਪ ਅੰਨਾ ਹੋ ਜਾਂਦਾ ਇਹ ਸਭ ਵਹਿਮ ਬਣਾਏ ਹੋਏ ਉਹ ਉਹਨਾਂ ਜੇਠਾ ਜਿਹੜਾ ਬੱਚਾ ਹੁੰਦਾ ਹੈਗਾ ਉਹ ਸਭ ਤੋਂ ਵੱਡਾ ਬੱਚਾ ਹੁੰਦਾ ਪਰਿਵਾਰ ਦਾ ਲਾਡਲਾ ਵੀ ਹੁੰਦਾ ਹੈਗਾ
ਤੇ ਉਹ ਤੋਂ ਬਹੁਤ ਸਾਰੀਆਂ ਸਾਨੂੰ ਉਮੀਦਾਂ ਹੁੰਦੀਆਂ ਨੇ ਵੱਡੇ ਬੱਚੇ ਤੋਂ। ਅਸੀਂ ਤਾਂ ਕਰਕੇ ਸਾਡੇ ਬਜ਼ੁਰਗਾਂ ਨੇ ਉਹ ਗੱਲ ਬਣਾਤੀ ਵੀ ਵੱਡਾ ਤਾਂ ਉਸ ਤੋਂ ਘੱਟੋ ਘੱਟ ਦੂਰ ਰੱਖੀਏ ਸਭ ਤੋਂ, ਵੀ ਵੱਡਾ ਹੋਣ ਕਰਕੇ ਉਹ ਇਹ ਉਹ ਮਤਲਬ ਉਹਨੂੰ ਐਂ ਨਾ ਹੋ ਜਾਵੇ ਮੈਂ ਸਭ ਤੋਂ ਵੱਡਾ ਅਤੇ ਮੈਂ ਜਾ ਕੇ ਉਹਨੂੰ ਕੰਟਰੋਲ ਕਰ ਲਾ ਵੀ ਛੋਟਾ ਨੂੰ ਨੁਕਸਾਨ ਨਾ ਹੋ ਜਾਵੇ। ਤਾਂ ਉਹ ਜੇਠੇ ਨੂੰ ਜਾਂ ਪ੍ਰੈਗਨੈਂਟ ਲੇਡੀ ਜਦੋਂ ਹੁੰਦੀ ਹੈ ਤਾਂ ਉਹਨੇ ਹੁਣ ਕਿਸੇ ਇੱਕ ਲਿਵਿੰਗ ਔਰਗਨਿਜ਼ਮ ਨੂੰ ਅੱਗੇ ਇੱਕ ਆਪਦੀ ਪੁਸ਼ਤ ਵਧਾਉਣੀ ਹੈਗੀ, ਤਾਂ ਉਹ ਇਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਦੂਰ ਰੱਖਦੇ ਤਾਂ ਕਿ ਉਹਨਾਂ ਨੂੰ ਨੁਕਸਾਨ ਨਾ ਹੋਵੇ, ਤਾਂ ਉਹਨਾਂ ਨੇ ਇਹ ਵਹਿਮ ਭਰਮ ਬਣਾਏ ਹੋਏ। ਹੋਰ ਜੀ ਹਾਂਜੀ ਹਾਂਜੀ ਮੈਂ ਦੱਸ ਕੇ ਰੀਜ਼ਨ, ਮੈਂ ਉਹਦਾ ਰੀਜ਼ਨ ਦੱਸਿਆ ਸੀਗਾ ਜਦੋਂ ਅਸੀਂ ਸੱਪ ਨੂੰ ਮਾਰਦੇ ਹੈਗੇ ਤਾਂ ਸੱਪ ਦਾ ਖੂਨ ਡੁੱਲਦਾ, ਉਸ ਖੂਨ ਦੇ ਉੱਤੇ ਦੂਜਾ ਸੱਪ ਆਉਂਦਾ ਮੁਸ਼ਕ ਸੁੰਘ ਕੇ ਉਸਦਾ ਸਮੈਲ ਲੈ ਕੇ, ਠੀਕ ਹੈ ਡਿਟੇਲ 'ਚ ਦੱਸਾਂਗੇ ਸ਼ੋਰਟ ਫੋਰਮ 'ਚ ਦੱਸਾਂਗੇ। ਹਾਂਜੀ ਜਦੋਂ ਅਸੀਂ ਸੱਪ ਨੂੰ ਮਾਰਦੇ ਹਾਂ ਤਾਂ ਸੱਪ ਦੇ ਖੂਨ ਦੇ ਵਿੱਚੋਂ ਸਮੈਲ ਨਿਕਲਦੀ ਹੈ, ਰਿਐਕਸ਼ਨ ਹੁੰਦਾ, ਹਵਾ ਨਾਲ ਘੁਲ ਜਾਂਦੀ ਹੈ, ਉਹ ਘੁਲ ਕੇ ਜਿੰਨੇ ਵੀ ਸੱਪ 1-1.5 ਕਿਲੋਮੀਟਰ ਦੇ ਏਰੀਏ 'ਚ ਬੈਠੇ ਹੋਣਗੇ ਉਹਦੇ ਨਾਲ ਦੇ ਕੋਬਰਾ ਮਾਰਿਆ ਤਾਂ ਕੋਬਰੇ ਨਾਲ ਦੇ ਕੋਬਰੇ ਉਸ ਖੁਸ਼ਬੂ ਨੂੰ ਸੁੰਘਦੇ ਹੋਏ ਉਸ ਖੁਸ਼ਬੂ ਦੇ ਜਿੱਥੋਂ ਖੁਸ਼ਬੂ ਉੱਠ ਰਹੀ ਹੈ ਉੱਥੇ ਪਹੁੰਚਣਗੇ, ਠੀਕ ਹੈ। ਹੁਣ ਦੂਜਾ ਕੇਸ ਆ ਜਾਂਦਾ ਵੀ ਉਸ ਬੰਦੇ ਵੱਲ ਹੀ ਕਿਉਂ ਜਾਂਦਾ ਹੈਗਾ, ਜਦੋਂ ਅਸੀਂ ਸੱਪ ਨੂੰ ਮਾਰਿਆ ਸੀਗਾ ਸੱਪ ਦੇ ਖੂਨ ਦੇ ਵਿੱਚ ਇੱਕ ਤਾਂ ਉਹ ਸਮੈਲ ਸੀਗੀ ਜਿਹਨੇ ਜਿਹਦੇ ਕਰਕੇ ਦੂਜਾ ਸੱਪ ਆ ਗਿਆ, ਇੱਕ ਉਹ ਸਮੈਲ ਸੀਗੀ ਜਿਹੜੇ ਡੰਡੇ ਨਾਲ ਅਸੀਂ ਸੱਪ ਮਾਰਿਆ ਸੀਗਾ, ਲੱਕੜ ਦੀ ਸਮੈਲ ਸੀਗੀ। ਤੁਸੀਂ ਕਦੇ ਤਰਖਾਣਾਂ ਦੇ ਘਰਾਂ 'ਚ ਜਾਓਗੇ ਜਾਂ ਮਿਸਤਰੀਆਂ ਦੇ ਘਰਾਂ 'ਚ ਜਾਓਗੇ ਨਾ, ਅਸੀਂ ਕੋਈ ਚੀਜ਼ ਲੈਣ ਜਾਂਦੇ ਹਾਂ ਤਾਂ ਲੱਕੜ ਦਾ ਮੰਨ ਲਓ ਅਸੀਂ ਉਹਨਾਂ ਤੋਂ ਉਹਨਾਂ ਨੂੰ ਕਹਿਤਾ ਵੀ ਸਾਨੂੰ ਜੀ ਕੋਈ ਲੱਕੜ ਦਾ ਘੋਟ ਨਾ ਦੇ ਦਿਓ ਚਟਨੀ ਕੁੱਟਣ ਵਾਸਤੇ, ਤਾਂ ਉਹ ਸਾਨੂੰ ਲੱਕੜ ਨੂੰ ਉਹ ਸੁੰਘਣਗੇ, ਸੁੰਘ ਕੇ ਸਾਨੂੰ ਦੇਣਗੇ ਵੀ ਆਹ ਫਲਾਨੀ ਲੱਕੜ ਹੈਗੀ ਆ ਫਲਾਨੀ ਹੈ। ਦੇਖਿਆ ਜੀ ਕਦੇ ਲੱਕੜ 'ਚ ਸਮੈਲ ਹੁੰਦੀ, ਤਾਂ ਉਹ ਸੱਪ ਕੀ ਕਰਦਾ ਹੈਗਾ ਸੱਪ ਦੇ ਸੈਂਸਿਟਿਵ ਹੋਣ ਕਰਕੇ ਜਾਂ ਲੱਕ ਬਹੁਤ ਤੇਜ਼ ਹੋਣ ਕਰਕੇ ਉਸ ਨੂੰ ਸੁੰਘਦਾ ਹੈਗਾ, ਉਹ ਲੱਕੜ ਦੀ ਸਮੈਲ ਆ ਜਾਂਦੀ ਵੀ ਇਸ ਲੱਕੜ ਦੇ ਨਾਲ ਮੇਰੇ ਨਾਲ ਦਾ ਮਾਰਿਆ ਗਿਆ ਸੀ। ਉਸ ਲੱਕੜ ਦੇ ਵਿੱਚੋਂ ਇਨਸਾਨ ਦੇ ਪਸੀਨੇ ਦੀ ਸਮੈਲ ਆਉਂਦੀ, ਜਿਹੜੇ ਨਾਲ ਉਹਨੇ ਫੜਿਆ ਸੀ ਕਿਉਂਕਿ ਉਹ ਡਰਿਆ ਹੋਇਆ ਸੀ, ਉਹਨੂੰ ਪਸੀਨਾ ਆ ਰਿਹਾ ਸੀ, ਉਹਦੇ ਨਾਲ ਉਹਨੇ ਸੱਪ ਨੂੰ ਮਾਰਿਆ ਸੀ, ਉਹ 'ਚ ਉਹਨੂੰ ਪਸੀਨੇ ਸਮੈਲ ਆਉਂਦੀ ਹੈ, ਉਹ ਪਸੀਨੇ ਨੂੰ ਸੁੰਘਦਾ ਹੋਇਆ ਉਸ ਇਨਸਾਨ ਤੱਕ ਪਹੁੰਚ ਜਾਂਦਾ ਜਿਹਨੇ ਸੱਪ ਮਾਰਿਆ ਸੀ। ਸੱਪ ਨਾ ਮਾਰੋ ਜੀ, ਕਿਉਂ ਮਾਰਦੇ ਹੋ, ਕੋਈ ਇੱਕ ਰੀਜ਼ਨ ਕਿਉਂ ਮਾਰਦੇ ਹੋ? ਹੈ ਜੀ ਵੱਡਾ ਨਹੀਂ ਜੀ, ਅਸੀਂ ਡਰਦੇ ਮਾਰੇ ਮਾਰਦੇ, ਸਾਨੂੰ ਡਰ ਲੱਗਦਾ। ਜਿਹੜਾ 15 ਫੁੱਟ ਦਾ ਜਿਹੜਾ ਤੁਸੀਂ ਸੱਪ ਮਾਰਿਆ ਸੀ ਉਹ ਕੋਬਰਾ ਨਹੀਂ ਸੀਗਾ, ਮੈਂ ਲਿਖ ਕੇ ਦਿੰਦਾ। ਸਾਡੇ ਪੰਜਾਬ ਦੇ ਵਿੱਚ ਕੋਬਰੇ ਵੱਧ ਤੋਂ ਵੱਧ 5.5 ਫੁੱਟ ਜਾਂ 6 ਫੁੱਟ ਦੇ ਇਹ ਤੋਂ ਲੰਬਾ ਸੱਪ ਹੈ ਨਹੀਂ, ਇਹ ਧਾਮਣ ਸੀਗਾ ਜੀ, ਧਾਮਣ ਸੱਪ ਲੰਬੇ ਹੁੰਦੇ, ਮੈਂ ਖੁਦ 8-8 ਫੁੱਟ ਦੇ ਸੱਪ ਫੜੇ ਹੋਏ ਆ ਬਠਿੰਡਾ ਕੈਂਟ ਦੇ ਵਿੱਚ। ਜਿਵੇਂ ਜਿਵੇਂ ਅਸੀਂ ਪਾਣੀ ਦੇ ਸਾਊਥ ਵੱਲ ਨੂੰ ਜਾਵਾਂਗੇ ਉਵੇਂ ਉਵੇਂ ਸੱਪ ਲੰਬੇ ਹੋਣਗੇ। ਰਾਜਸਥਾਨ ਦੇ ਵਿੱਚ 6-6.5-7 ਫੁੱਟ ਦਾ ਕੋਬਰਾ ਹੁੰਦਾ, ਸਾਊਥ ਦੇ ਵਿੱਚ ਚੇਨਈ ਤਾਮਿਲਨਾਡੂ ਜਾਵਾਂਗੇ ਇਹੀ ਕੋਬਰਾ ਸਾਨੂੰ ਕਿੰਗ ਕੋਬਰੇ ਦੇ ਰੂਪ 'ਚ ਮਿਲਦਾ ਜਿਹੜਾ 20-22 ਫੁੱਟ ਦਾ ਹੋ ਜਾਂਦਾ। ਸਾਡੇ ਇੱਥੇ ਦਮੂਹੀਆਂ ਪਾਈਆਂ ਜਾਂਦੀਆਂ ਜਿਹੜੀਆਂ ਵੱਧ ਤੋਂ ਵੱਧ ਲੰਬਾਈ 4 ਫੁੱਟ ਹੋ ਜਾਂਦੀ ਹੈ, ਇੰਨੀਆਂ ਮੋਟੀਆਂ ਹੋ ਜਾਂਦੀਆਂ। ਇਹੀ ਦਮੂਹੀਆਂ ਜਿਵੇਂ ਜਿਵੇਂ ਥੱਲੇ ਤੁਰਦੇ ਜਾਵਾਂਗੇ ਸਾਊਥ ਵੱਲ ਨੂੰ ਲੰਬੀਆਂ ਹੁੰਦੀਆਂ ਜਾਣਗੀਆਂ, ਸਾਊਥ ਦੇ ਵਿੱਚ ਬਿਲਕੁਲ ਪਾਣੀ ਦੇ ਨੇੜੇ ਜਾ ਕੇ ਇਹਨਾਂ ਨੂੰ ਅਸੀਂ ਅਜਗਰ ਕਹਿਣ ਲੱਗ ਜਾਂਦੇ ਹਾਂ। ਫੈਮਿਲੀ ਇੱਕੋ ਹੀ ਹੈਗੀ, ਅਸੀਂ ਨਾਮ ਪੜਿਆ ਸੀ ਇੱਥੇ ਸੈਂਟ ਗੋਆ, ਗੋਆ ਜਿਹੜੀ ਇਹ ਫੈਮਿਲੀ ਹੈ ਸੱਪਾਂ ਦੀ, ਗੋਆ ਜਿਹੜਾ ਅਜਗਰ ਹੁੰਦਾ ਉਸ ਨੂੰ ਵੀ ਗੋਆ ਕਹਿੰਦੇ ਆ, ਉਹ ਪਾਈਥਨ ਹੁੰਦਾ ਹੈਗਾ ਇੰਡੀਅਨ ਰੌਕ ਪਾਈਥਨ, ਇਹ ਸੈਂਟ ਗੋਆ ਹੈਗਾ, ਗੋਆ ਫੈਮਿਲੀ ਦੇ ਵਿੱਚੋਂ ਹੀ ਆਉਂਦੇ ਆ। ਸਾਡੇ ਕੋਲ ਛੋਟੇ ਆ ਤਾਂ ਅਸੀਂ ਉਹਨਾਂ ਨੂੰ ਸੈਂਟ ਗੋਆ ਜਾਂ ਮਿੱਟੀ ਖਾਣੀ ਕਹਿ ਦਿੰਦੇ ਹਾਂ, ਪਾਣੀ ਦੇ ਨੇੜੇ ਜਾ ਕੇ ਅਸੀਂ ਸੱਪ ਦੇਖ ਲਈਏ ਵੱਡਾ ਲੰਬਾ ਚੌੜਾ ਉਹਨੂੰ ਅਸੀਂ ਕਹਿੰਦੇ ਹਾਂ ਅਜਗਰ ਹੈ। ਕੋਈ ਹੱਲ ਦੱਸਤਾ ਜੀ ਹੈ ਜੀ ਕੀ ਕਰਦਾ, ਸੋਰੀ ਮੱਕੀ ਦੇ ਵਿੱਚ ਇਸ ਵਕਤ ਸੱਪ ਤਾਂ ਰਹਿ ਰਹੇ ਨੇਗੇ ਕਿਉਂਕਿ ਬਾਹਰ ਗਰਮੀ ਬਹੁਤ ਹੈ, ਜਿੰਨੀ ਗਰਮੀ ਇਸ ਵਕਤ ਪੈ ਰਹੀ ਹੈ ਇਹ ਸੱਪ ਲਈ ਨੁਕਸਾਨਦਾਈ ਹੈ, ਇਹਦੇ ਵਿੱਚ ਸੱਪ ਮਰ ਜੂਗਾ। ਤਾਂ ਮੱਕੀ ਸੰਘਣੀ ਹੁੰਦੀ ਹੈਗੀ, ਥੱਲੇ ਅਸੀਂ ਪਾਣੀ ਲਾਇਆ ਹੁੰਦਾ ਨਮੀ ਹੁੰਦੀ ਹੈ ਤਾਂ ਉੱਥੇ ਜਾ ਕੇ ਤਾਂ ਸੱਪ ਬੈਠਦੇ ਹੈਗਾ। ਤਾਂ ਜਦੋਂ ਅਸੀਂ ਹੁਣ ਚੱਲ ਰਹੇ ਹੈਗੇ, ਜਦੋਂ ਅਸੀਂ ਮੱਕੀ ਦੇ ਵਿੱਚ ਐਂਟਰ ਕਰ ਗਏ ਜਾਂ ਫਸਲ 'ਚ ਐਂਟਰ ਕਰ ਗਏ, ਤਾਂ ਅਗਰ ਸੱਪ ਅੱਗੇ ਬੈਠਾ ਹੈਗਾ ਉਹ ਸਾਡੇ ਚੱਲਣ ਦੇ ਨਾਲ ਜਿਹੜੀਆਂ ਵਾਈਬ੍ਰੇਸ਼ਨਸ ਪੈਦਾ ਹੋਣਗੀਆਂ ਉਹਨਾਂ ਨੂੰ ਦੇਖ ਕੇ ਉਹ ਸਮਝ ਜੂਗਾ ਵੀ ਕੋਈ ਚੀਜ਼ ਜਾਂ ਕੋਈ ਜਾਨਵਰ ਮੇਰੇ ਵੱਲ ਵੱਧ ਰਿਹਾ। ਸਭ ਤੋਂ ਪਹਿਲਾ ਸਟੈਪ ਸੱਪ ਆਪਦਾ ਰਸਤਾ ਬਦਲ ਦੂਗਾ, ਸਾਨੂੰ ਦੇਖ ਉੱਥੋਂ ਨਿਕਲ ਜੂਗਾ। ਫਿਰ ਵੀ ਅਸੀਂ ਉਹਦੇ ਮਗਰ ਜਾਂਦੇ ਹਾਂ, ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਉਹ ਸਾਡੇ ਪੈ। ਦੇਖੋ ਜਿਹੜੀ ਬਚਨ ਦਾ ਜਿਹੜਾ ਰਾਹ ਹੈਗਾ ਉਹ ਇਹੀ ਹੈ ਵੀ ਜਦੋਂ ਵੀ ਅਸੀਂ ਇੱਦਾਂ ਦੀ ਸੰਘਣੀ ਥਾਂ ਦੇ ਉੱਤੇ ਜਾਂਦੇ ਹੈਗੇ ਤਾਂ ਸ਼ੂਜ਼ ਪਾ ਕੇ ਜਾਣਾ,
ਵਿਦਆਊਟ ਸ਼ੂਜ਼ ਨਹੀਂ ਜਾਣਾ, ਕੋਸ਼ਿਸ਼ ਕਰੋ ਜਿਹੜੇ ਹਾਈ ਨੈਕ ਸ਼ੂਜ਼ ਹੁੰਦੇ ਹੈਗੇ ਉੱਦਾਂ ਦੇ ਯੂਜ਼ ਕਰੋ ਉੱਥੇ ਜਾਣ ਵਾਸਤੇ। ਸਪੈਸ਼ਲੀ ਤੌਰ 'ਤੇ ਜਿਹੜੇ ਲੁੱਕ ਪਾਉਂਦੇ ਨੇ ਜਿਹੜੇ ਉਹਨਾਂ ਕੋਲ ਰਬੜ ਦੇ ਸ਼ੂਜ਼ ਹੁੰਦੇ ਜਿਹੜੇ ਤਕਰੀਬਨ ਗੋਡੇ ਤੱਕ ਆ ਜਾਂਦੇ, ਤਾਂ ਉੱਦਾਂ ਦੇ ਸ਼ੂਜ਼ ਯੂਜ਼ ਕਰੋ ਖੇਤਾਂ ਦੇ ਵਿੱਚ ਜਾਣ ਵਾਸਤੇ। ਸੱਪ ਨੂੰ ਮਾਰੋ, ਅਗਰ ਇਹਨਾਂ ਨੂੰ ਅਸੀਂ ਮਾਰ ਦਾਂਗੇ ਸਾਡੀ ਫੂਡ ਚੇਨ ਟੁੱਟ ਜੂਗੀ, ਡੱਡੂ ਜਾਂ ਚੂਹੇ ਇੰਨੇ ਕੁ ਜ਼ਿਆਦਾ ਹੋ ਜਾਣਗੇ ਵੀ ਉਹ ਕੰਟਰੋਲ ਨਹੀਂ ਹੋਣੇ, ਸਾਡੀਆਂ ਫਸਲਾਂ ਖਰਾਬ ਕਰ ਦੇਣਗੇ, ਅਸੀਂ ਭੁੱਖੇ ਮਰ ਜਾਂਗੇ। ਠੀਕ ਹੈ ਜੀ। ਕਈ ਲੋਕ ਕਹਿ ਦਿੰਦੇ ਹੈਗੇ ਵੀ ਮੈਂ ਪੜ੍ਹਿਆ ਸੀ ਜਿਵੇਂ, ਤਾਂ ਮੈਂ ਇਸ ਚੀਜ਼ ਉੱਤੇ ਰਿਸਰਚ ਕੀਤੀ ਸੀ ਵੀ ਸੱਪ ਸਾਡੇ ਘਰ ਨਾ ਆਵੇ, ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ, ਕਿਉਂਕਿ ਮੇਰਾ ਟਾਰਗੇਟ ਹੈ ਜਾਨਵਰ ਨੂੰ ਬਚਾਉਣਾ। ਤਾਂ ਮੈਂ ਲੋਕਾਂ ਨੂੰ ਉਹ ਗੱਲਾਂ ਦੱਸਣਾ ਚਾਹੁੰਦਾ ਸੀਗਾ ਵੀ ਆਹ ਫਸਲਾਂ ਉਗਾ ਲਓ ਤਾਂ ਉਹਦੇ ਨਾਲ ਸੱਪ ਤੁਹਾਡੇ ਘਰ ਨਹੀਂ ਆਊਗਾ, ਉਹਦੇ ਨਾਲ ਜਾਨਵਰ ਵੀ ਬਚ ਜੂਗਾ, ਇਨਸਾਨ ਵੀ ਬਚ ਜੂਗਾ। ਜਦੋਂ ਮੈਂ ਉਹ ਚੀਜ਼ਾਂ ਉੱਤੇ ਸਰਚ ਕੀਤੀ ਤਾਂ ਉਹਨਾਂ ਦੇ ਵਿੱਚ ਆਇਆ ਜਿਵੇਂ ਆਪਾਂ ਗੰਢਿਆਂ ਦੀ ਪਨੀਰੀ ਲਾ ਲੈਂਦੇ ਹਾਂ ਘਰੇ, ਜਾਂ ਖੇਤਾਂ ਸਾਡੇ ਪਨੀਰੀ ਲੱਗੀ ਹੁੰਦੀ ਹੈ, ਜਾਂ ਗਾਰਲਿਕ ਦੀ ਲਸਣ ਦੀ ਲਾ ਲੈਂਦੇ ਹਾਂ, ਉਹਦੀ ਸਮੈਲ ਦੇ ਵਿੱਚ ਬੜਾ ਸੋਰੀ ਉਹਦੀ ਰੂਟ ਦੇ ਵਿੱਚ ਜੜ ਹੁੰਦੀ ਹੈ ਜਿਹੜੀ ਉਸਦੀ, ਉਹਦੇ ਵਿੱਚ ਬਹੁਤ ਤੇਜ਼ ਸਮੈਲ ਹੁੰਦੀ ਹੈ, ਤੇਜ਼ ਸਮੈਲ ਵਾਲੇ ਪਾਸੇ ਸੱਪ ਨਹੀਂ ਜਾਂਦੇ। ਇਹ ਬੁੱਕਸ ਦੇ ਵਿੱਚ ਜਾਂ ਇੰਟਰਨੈਟ ਦੇ ਉੱਤੇ ਲਿਖਿਆ ਹੋਇਆ ਹੈਗਾ, ਬਟ ਮੈਂ ਜਿੰਨੇ ਸੱਪ ਜ਼ਿਆਦਾ ਕੇਸਿਸ ਦੇ ਵਿੱਚ ਜਿਹੜੇ ਫੜੇ ਆ ਉਹ ਗੰਢਿਆਂ ਦੇ ਵਿੱਚੋਂ ਫੜੇ, ਤਾਂ ਉੱਥੇ ਇਹ ਚੀਜ਼ ਜਿਹੜੀ ਉਹ ਫੇਲ ਹੋਊ। ਪਿਆਜ਼ ਦੇ ਵਿੱਚ ਬੈਠਾ ਸੱਪ ਨੂੰ ਬਹੁਤ ਵਾਰੀ ਸਬਜ਼ੀਆਂ ਦੇ ਵਿੱਚੋਂ ਫੜੇ ਆ। ਦੂਜਾ ਆ ਜਾਂਦਾ ਹੈਗਾ ਇੱਕ ਸਨੇਕ ਪਲਾਂਟ ਆਉਂਦਾ ਹੈਗਾ ਜਿਹਦੇ ਪੱਤੇ ਇੱਦਾਂ ਸੱਪ ਵਾਂਗੂ ਘੁੰਮਦੇ ਹੋਏ ਉੱਪਰ ਨੂੰ ਜਾਂਦੇ, ਉਹ ਕਹਿੰਦੇ ਵੀ ਉਹ ਗਮਲਿਆਂ ਦੇ ਵਿੱਚ ਲਗਾ ਲਓ, ਉਹਦੇ ਨਾਲ ਸੱਪ ਨਹੀਂ ਆਉਂਦਾ। ਉਹਦੇ ਪਿੱਛੇ ਰੀਜ਼ਨ ਇਹ ਹੈ ਵੀ ਉਹ ਜਿਹੜਾ ਪੱਤਾ ਹੁੰਦਾ ਉਹ ਸਾਈਡਾਂ ਤੋਂ ਤਿੱਖਾ ਹੁੰਦਾ ਹੈਗਾ, ਜਦੋਂ ਸੱਪ ਉਹਦੇ ਵਿੱਚ ਦੀ ਹੋ ਕੇ ਲੰਘਦਾ ਉਹਦੇ ਚੁੱਭ ਜਾਂਦਾ ਤਾਂ ਉਹ ਤੋਂ ਪਰੇ ਭੱਜਦਾ ਹੈਗਾ। ਪਰ ਆਪਾਂ ਕੀ ਕਰਦੇ ਹਾਂ ਕਿ ਜਦੋਂ ਪਲਾਂਟ ਲਗਾ ਲੈਂਦੇ ਹਾਂ ਜ਼ਿਆਦਾਤਰ ਸਾਡੇ ਘਰਾਂ ਦੇ ਵਿੱਚ ਅਸੀਂ ਗਮਲੇ 'ਚ ਲਾਉਂਦੇ, ਗਮਲਿਆਂ 'ਚੋਂ ਪਲਾਂਟ ਚੱਲਦੇ ਹੀ ਨਹੀਂ ਹੈਗੇ, ਤਾਂ ਉਹਦੇ ਕਰਕੇ ਸਾਨੂੰ ਉਹਦਾ ਫਾਇਦਾ ਨਹੀਂ। ਥਰਡ ਆ ਜਾਂਦਾ ਹੈਗਾ ਜਿਹੜਾ ਉਹ ਹੈਗਾ ਤੰਬਾਕੂ, ਟਬੈਕੂ। ਤੰਬਾਕੂ ਦਾ ਜਿਹੜਾ ਪਲਾਂਟ ਹੁੰਦਾ ਹੈਗਾ, ਪੱਤੇ ਹੁੰਦੇ ਆ, ਉਹਨਾਂ ਨੂੰ ਪੀਸ ਕੇ ਉਹਨਾਂ ਚੂੜਾ ਕਰਕੇ ਜਾਂ ਇੱਥੋਂ ਅਸੀਂ ਜਿਹੜਾ ਤੰਬਾਕੂ ਮਾਰਕੀਟ ਦੇ ਵਿੱਚੋਂ ਮਿਲ ਜਾਏਗਾ, ਉਸਨੂੰ ਕੰਜ਼ਿਊਮ ਨਾ ਕਰਦੇ ਹੋਏ ਉਹਨੂੰ ਅਗਰ ਅਸੀਂ ਹੋਰ ਚੀਜ਼ਾਂ ਲਈ ਯੂਜ਼ ਕਰੀਏ ਤਾਂ ਬੜੇ ਫਾਇਦੇਮੰਦ ਹੈ। ਤਾਂ ਉਸਨੂੰ ਅਗਰ ਅਸੀਂ ਆਪਦੇ ਏਰੀਏ ਜਾਂ ਆਪਦੇ ਘਰ ਦੇ ਲਾਂਬੇ ਚਾਰੋਂ ਪਾਸੇ ਉਸਦਾ ਛਿੜਕਾਅ ਕਰ ਦਿੰਦੇ ਹਾਂ ਪਾਣੀ 'ਚ ਭਿਓ ਕੇ ਜਾਂ ਕਿਵੇਂ ਵੀ, ਤਾਂ ਹੋ ਸਕਦਾ ਹੈਗਾ ਵੀ ਉਸ ਥਾਂ 'ਤੇ ਸੱਪ ਨਾ, ਬਟ ਮੈਂ ਟਰਾਈ ਨਹੀਂ ਕੀਤਾ। ਹਾਂਜੀ, ਚਾਂਦੀ ਦਾ ਚੜ੍ਹਾ ਦਿੰਦੇ ਆ ਜੀ, ਬਿੱਲੀਆਂ ਵੀ ਚੜ੍ਹਾਉਂਦੇ ਆ ਚਾਂਦੀ ਦੀਆਂ। ਉਹ ਸਾਡੇ ਬਜ਼ੁਰਗਾਂ ਨੇ ਇਹੀ ਕਿਹਾ ਸੀਗਾ, ਉਦੋਂ ਤੋਂ ਇਹ ਗੱਲਾਂ ਚੱਲਦੀਆਂ ਆ ਰਹੀਆਂ ਵੀ ਜਾਨਵਰ ਨਾ ਮਾਰੋ। ਤਾਂ ਜਾਨਵਰ ਨੂੰ ਜਦੋਂ ਅਸੀਂ ਮਾਰ ਦਿੰਦੇ ਹਾਂ, ਜਦੋਂ ਚਾਂਦੀ ਦੀ ਬਿੱਲੀ ਜਾਂ ਚਾਂਦੀ ਦਾ ਸੱਪ ਚੜ੍ਹਾਉਣਾ ਪੈਂਦਾ ਤਾਂ ਪੈਸੇ ਬਹੁਤ ਲੱਗੇ ਹੁੰਦੇ ਆ, ਉਸ ਡਰ ਦੇ ਮਾਰੇ ਫਿਰ ਇੱਕ ਵਾਰੀ ਤਾਂ ਅਸੀਂ ਚੜ੍ਹਾ ਦਿੰਦੇ ਹਾਂ, ਅਗਲੀ ਵਾਰੀ ਪਰਹੇਜ਼ ਕਰਦੇ ਵੀ ਨਾ ਮਾਰੋ ਯਾਰ, ਫਿਰ ਪੈਸੇ ਲੱਗਣਗੇ। ਤਾਂ ਉਹ ਤਰੀਕਾ ਹੈਗਾ। ਅੱਜ ਕੱਲ੍ਹ ਜਿਵੇਂ ਅਸੀਂ ਦਰਖਤ ਬਚਾਉਣ ਵਾਸਤੇ, ਮੈਂ ਪਲਾਂਟੇਸ਼ਨ ਵੀ ਬਹੁਤ ਜ਼ਿਆਦਾ ਕਰਦਾ ਹੈਗਾ, ਤਾਂ ਅਸੀਂ ਇੱਕ ਸਿਸਟਮ ਕੱਢਿਆ ਕਿ ਦਰਖਤਾਂ ਨੂੰ ਕਿਵੇਂ ਬਚਾਇਆ ਜਾਵੇ। ਜਿਵੇਂ ਪੁਰਾਣੇ ਦਰਖਤ ਨੇਗੇ, ਜੰਡ ਦਾ ਹੋ ਗਿਆ ਜਾਂ ਆਪਣੇ ਨਿੰਮ ਹੋ ਗਏ, ਕਿੱਕਰਾਂ ਹੋ ਗਈ, ਇਹਨਾਂ ਨੂੰ ਬਚਾਇਆ ਕਿਵੇਂ ਜਾਵੇ, ਲੋਕ ਮਾਰ ਇਹਨਾਂ ਨੂੰ ਵੱਢ ਦਿੰਦੇ ਨੇ। ਤਾਂ ਅਸੀਂ ਸਿਸਟਮ ਕੀ ਚਲਾਇਆ, ਉਹਦੇ ਉੱਪਰ ਲਾਲ ਰੰਗ ਦੀ ਚੁੰਨੀ ਬੰਨ ਦਿੰਦੇ ਹਾਂ, ਕੁਝ ਖੰਭੜੀਆਂ ਲੈ ਕੇ ਖੰਭੜੀਆਂ ਬੰਨ ਦਿੰਦੇ ਹਾਂ, ਥੱਲੇ ਥੋੜ੍ਹੀ ਜਗ੍ਹਾ ਬਣਾ ਕੇ ਕੋਈ ਕਟੋਰੀ ਰੱਖ ਕੇ ਉਹਦੇ 'ਚ ਤੇਲ ਪਾ ਦਿੰਦੇ ਹਾਂ, ਇੱਕ ਦੀਵਾ ਜਗਾ ਜਾਂਦਾ, ਉਹਦੇ ਨਾਲ ਕੀ ਹੋ ਜਾਂਦਾ ਹੈਗਾ, ਉਹ ਰੱਬ ਬਣ ਜਾਂਦਾ ਦਰਖਤ, ਉੱਥੇ ਮੰਨਤਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਉਹ ਦਰਖਤ ਬਚ ਜਾਂਦਾ। ਉਸੇ ਤਰੀਕੇ ਨਾਲ ਇਹਨਾਂ ਜਾਨਵਰਾਂ ਨੂੰ ਬਚਾਉਣ ਵਾਸਤੇ ਵੀ ਜੇ ਅਜੇ ਵੀ ਅਸੀਂ ਨਾ ਹੱਟੇ ਮਾਰ ਲਓ ਤਾਂ ਸਾਨੂੰ ਇਹਨਾਂ ਨੂੰ ਵੀ ਰੱਬ ਬਣਾਉਣਾ ਪਊਗਾ। ਇਸੇ ਕਰਕੇ ਅਸੀਂ ਅੱਜ ਦੀ ਡੇਟ 'ਚ ਵੀ ਭੋਲੇਨਾਥ ਦੇ ਗੱਲ ਸੱਪ ਦੇਖਦੇ। ਵੈਸੇ ਭੋਲੇਨਾਥ ਦਾ ਵਿਚਾਰਿਆਂ ਦਾ ਉਹਨਾਂ ਦਾ ਵੀ ਕੋਈ ਰੋਲ ਨਹੀਂ ਹੈ ਸੱਪਾਂ ਨਾਲ, ਆਪਾਂ ਐਵੇਂ ਇੰਨਾ ਚਾਹੀਦਾ ਸੱਪ ਉਹਨਾਂ ਗੱਲ ਕਰਾਈ ਬੈਠੇ ਹੈ। ਉਹ ਸਿਰਫ ਇੱਕ ਠੀਕ ਹੈ ਕਹਾਣੀ ਬਣੀ ਸੀ ਕਿ ਉਹਨਾਂ ਨੇ ਮੰਥਨ ਕੀਤਾ ਸੀ, ਉਹਦੇ ਵਿੱਚੋਂ ਥੱਲੋਂ ਜ਼ਹਿਰ ਨਿਕਲੀ, ਉਹਨਾਂ ਨੇ ਪੀੜੀ, ਉਹਨਾਂ ਦਾ ਗਲਾ ਪੀਲਾ ਹੋ ਗਿਆ ਜਾਂ ਕਾਲਾ। ਉਹਨਾਂ ਨੇ ਇਨਸਾਨੀਅਤ ਨੂੰ ਬਚਾਉਣ ਵਾਸਤੇ ਉਸ ਜ਼ਹਿਰ ਨੂੰ ਪੀਤਾ, ਅਸੀਂ ਸੱਪ ਵੀ ਲਮਕਾ ਦਿੱਤਾ ਉਹਨਾਂ ਗੱਲ 'ਚ। ਫਿਰ ਅਸੀਂ ਕਹਿ ਦਿੰਦੇ ਹਾਂ ਵੀ ਸ਼ਿਵਲਿੰਗ ਦੇ ਉੱਤੇ ਸੱਪ ਆਏ, ਬੈਠ ਜਾਂਦਾ ਆ ਕੇ ਫਣ ਚੱਕ ਕੇ, ਜਿਹੜੀ ਮਰਜ਼ੀ ਗੋਲ ਚੀਜ਼, ਜਿਹੜੀ ਮਰਜ਼ੀ ਚੌਰਸ ਚੀਜ਼ ਸੱਪ ਦੇ ਨੇੜੇ ਕਰ ਦਿਓ, ਸੱਪ ਉਹਦੇ ਉੱਤੇ ਗੋਲ ਕੁੰਡਲੀ ਬਣਾ ਕੇ ਬੈਠ ਜੂਗਾ, ਕਿਉਂਕਿ ਉਹਨੂੰ ਲੱਗਦਾ ਹੈ ਵੀ ਇਸ ਚੀਜ਼ ਨੂੰ ਜੇ ਮੈਂ ਕੁੰਡਲੀ ਬਣਾ ਕੇ ਫੜ ਲੂੰਗਾ ਤਾਂ ਮੇਰੀ ਪਕੜ ਬਣ ਜੂਗੀ, ਜੇ ਦੂਜਾ ਜਿਹੜਾ ਜਾਨਵਰ ਮੈਨੂੰ ਫੜ ਕੇ ਖਿੱਚ ਕੇ ਲੈ ਕੇ ਜਾ ਰਿਹਾ ਹੈਗਾ ਉਹਦੇ ਤੋਂ ਮੈਨੂੰ ਬਚਾਵ, ਉਹ ਹਰੇਕ ਚੀਜ਼ ਨੂੰ ਘੇਰਾ ਪਾਊਗਾ। ਮੈਂ ਧਾਵਣ ਕੱਢ ਲੈਂਦਾ ਹੈਗਾ ਆਪਣੇ ਕੋਲ, ਇਹ ਪਾਵਾ ਹੈਗਾ ਟੇਬਲ ਦਾ, ਇਹਦੇ ਲਾਂਭੇ ਕੋਲ ਢੋਲ ਢੋਲ। ਇਹ ਸਾਰੀਆਂ ਗੱਲਾਂ ਮਿੱਥ ਨੇਗੇ, ਜਾਨਵਰਾਂ ਨੂੰ ਬਚਾਉਣ ਵਾਸਤੇ ਕੁਛ ਚੀਜ਼ਾਂ ਸਾਡੇ ਬਜ਼ੁਰਗਾਂ ਨੇ ਮਿੱਥ ਬਣਾਈਆਂ ਸੀ, ਗੱਲਾਂ ਬਣਾਈਆਂ ਸੀ, ਉਹਨੂੰ ਅਸੀਂ ਅੱਜ ਦੀ ਡੇਟ ਦੇ ਵਿੱਚ ਵਹਿਮਾਂ ਭਰਮਾਂ ਲਾ ਲਓ। ਹੋਰ ਜੀ ਕੁਛ ਵਹਿਮ ਨਾ ਰੱਖਿਓ ਜੀ, ਕੋਈ ਵੀ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੁਸ਼ਚਨ ਹੈਗਾ ਪੁੱਟ ਕਰ ਸਕਦੇ ਹੋਗੇ, ਅਗਰ ਮੇਰੇ ਕੋਲ ਜਵਾਬ ਹੋਇਆ ਮੈਂ ਤੁਹਾਨੂੰ ਜਵਾਬ ਦੇਊਂਗਾ ਉਸਦਾ।
कई लोगों के घर न्योड़े आ जाते हैं आने न्योले न्योले तो डरने की जरूरत नहीं है कि न्योला हमेशा फैमिली के रहता है मतलब न्योला न्योले की वाइफ न्योले के बच्चे वो सारी फैमिली इकट्ठी रहती है हमेशा उन्होंने कदम भी एक न्योला नहीं दिखूगा जो एक दिख रहा है तो वह मतलब वो आपका रोटी पानी का इंतजाम करने वास्ते बाहर आया है रोटी पानी ले जाके अपने जवाकों को जाओ न्योले को दो चीज़ा होंगे एक वो नौंदर दूजे उसके दंद न्योले का मूह किसी किसी ने देखे बड़े नेड़े होके नहीं देखे जी मैं देखा हुआ मैं न्योला पड़िया दंद ए लगा लो भी जिम्मे कुत्ते चेहरे जरा हल्के हुआ कुत्ता होंगे बड़े तेज तिखे दंद होंगे उन्होंने न्योले और न्योले की गर्दन च बड़ी जान होती है जब उन्होंने गर्दन दबी तो उन्हें बहुत ज़्यादा कोशिश की छुड़ाने दूजिया वो चीज़ होंगी नौंदर नौंदर जो अगर वो साढ़े मारते तो उस नौंदर के कोई बीमारी लगी हुई है तो वह बीमारी साढ़े अंदर चली वो पैरालाइज हो सकता है और डैथ भी हो सकती है सेम प्रोसैस गोह नगा गोह में असं अगर फटते हैं वो साढ़े नौंदर मार जाती है जाइट कर देती है क्योंकि उन्हें गले साढ़े मास खाता है वो साढ़े खून च रल जूगा वो भी पैरालाइज हो पर डरते मर जैब नहीं होगी ठीक है जी और जी मगर पैदा न्योला दुनिया के कोई भी जानवर हैगा उस जानवर जो थोड़े तो खतरा महसूस होगा उदो थोड़े मगर पाऊंगा उन्ना चर पैदा तुम जेडे मर्जी जानवर के कोले चले जाओ थोड़े तो दूर भजो ट्राई करके देखो तुम देखो कदम न्योले के नेे जाए जो बहुत नेड़े बग गए उदो सू बाइट करूंगा उन्नी देर साढ़े बाइट नहीं करता सा दूर भजूगा ये सारे जानवर लुके हुए क्यों रेंदे है लुके क्यों रेंदे जे इन्ना ही इन्हों हो मगर ही पैना हो फिर साढ़े विचार रहना इतने कुर्सिया से बह जाए कर पर यह लुके रेंदे है सबू देखने वास्ते न्योलियां जंगलों से या चिड़ियाघर क्यों जाना पैदा है ठीक है जी क्लीयर है थैंक यू।